Our program today is part of Health Information Series, co-sponsored by Irving K. Barber Learning Centre and UBC Woodward Library. We appreciate their partnership. It is my pleasure to introduce Dr. John Oliffe and his team. Dr. John Oliffe is an associate professor at School of Nursing, University of British Columbia. He studied a wide variety of health issues, and he will be speaking about some relevant today. This is a live webcast. As you can see, there's cameras and all that set up. And we welcome our online audience. At the end of the session, you have an opportunity to ask questions via keyboard. The question and answer period will be both in English and Punjabi. ਸਤਿ ਸ਼੍ਰੀ ਅਕਾਲ ਤੁਹਾਡਾ ਸਾਰਿਆਂ ਦਾ ਪਹਿਲਾਂ ਤਾਂ ਮੈਂ ਸਰੀ ਪਬਲਿਕ ਲਾਇਬ੍ਰੇਰੀ ਵੱਲੋਂ ਇੱਥੇ ਆਉਣ ਲਈ ਧੰਨਵਾਦ ਕਰਦਾ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਾਡੇ ਨਾਲ ਅੱਜ ਡਾਕਟਰ ਜੌਨ ਆਲਿਫ ਜਿਹੜੇ ਕਿ UBC ਦੇ ਸਕੂਲ ਆਫ ਨਰਸਿੰਗ ਦੇ ਵਿੱਚ ਐਸੋਸੀਏਟ ਪ੍ਰੋਫੈਸਰ ਨੇ। ਇਹ ਅੱਜ ਹੈਲਥ ਦੇ ਕੁਝ ਟੌਪਿਕਸ ਦੇ ਉੱਤੇ ਸਪੈਸ਼ਲੀ ਹਾਰਟ ਦੇ ਰਿਲੇਟਡ ਸਾਨੂੰ ਕੁਝ ਜਾਣਕਾਰੀ ਦੇਣਗੇ। ਸੋ ਮੈਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਡਾਕਟਰ ਜੌਨ ਆਲਿਫ ਤੇ ਮੇਰੀ ਟੀਮ ਨੂੰ ਗੁਜ਼ਾਰਿਸ਼ ਕਰਾਂਗਾ ਉਸ ਪ੍ਰੋਗਰਾਮ ਦੀ ਸ਼ੁਰੂਆਤ ਕਰਨ। ਸੋ ਪਲੀਜ਼ ਜੁਆਇਨ ਮੀ ਇਨ ਵੈਲਕਮਿੰਗ ਡਾਕਟਰ ਜੌਨ ਆਲਿਫ ਐਂਡ ਹਿਸ ਟੀਮ। ਥੈਂਕ ਯੂ। ਥੈਂਕ ਯੂ ਫॉर दैट इंट्रोडक्शन। जिस तरह मैं कह रही सी कि अज का जोड़ा प्रोग्राम है आप दिल दी बीमारियों पर करना है। सो दिस टुडेज टॉक इज catered towards the South Asians and their risk towards heart diseases. मेरा नाम है सुखदेव गरेवाल, मेरे फ्रेंड्स मैनू सुखी कहते हैं। तो जी मेरी बैकग्राउंड आ कि मैं नर्सिंग इंस्ट्रक्टर लगी हुई हाँ इस वेले लंगारा कॉलेज के विच। ते मेरा बैकग्राउंड मटरनल चाइल्ड ਤੇ ਕਮਿਊਨਿਟੀ ਹੈਲਥ ਨਰਸਿੰਗ ਆ। ਮੈਂ ਕਾਫੀ ਦੇਰ ਕਮਿਊਨਿਟੀ ਪਬਲਿਕ ਹੈਲਥ ਨਰਸਿੰਗ ਕਰਦੀ ਰਹੀ ਹਾਂ ਤੇ ਨਾਲ ਨਾਲ ਮੈਂ ਕਾਫੀ ਰਿਸਰਚ ਵੀ ਕਰਦੀ ਰਹੀ ਹਾਂ ਜਿਹੜੀ ਕਿ UBC ਸਕੂਲ ਆਫ ਨਰਸਿੰਗ ਦੇ ਨਾਲ ਪਹਿਲਾਂ ਅਸੀਂ ਸ਼ੁਰੂ ਕੀਤਾ ਸੀ ਲੁਕਿੰਗ ਐਟ ਹੈਲਥ ਸੀਕਿੰਗ ਬਿਹੇਵੀਅਰਸ ਆਫ ਸਾਊਥ ਏਸ਼ੀਅਨ ਵੂਮਨ ਕਿ ਆਪਣੀਆਂ ਜਿਹੜੀਆਂ ਔਰਤਾਂ ਕਿਸ ਤਰ੍ਹਾਂ ਆਪਣੀ ਸਿਹਤ ਦੀ ਦੇਖਭਾਲ ਕਰਦੀਆਂ ਨੇ, ਬ੍ਰੈਸਟ ਹੈਲਥ ਪ੍ਰੈਕਟਿਸਿਸ, ਪ੍ਰੀਨੇਟਲ ਐਂਡ ਪੋਸਟਨੇਟਲ ਬਲੀਫਸ। तो फिर मैं जदों मेरी वो फ्रेंड चले गई मैं डॉक्टर जॉन ऑलिफ दे नाल रिसर्च करनी शुरू की तो इन्हां दे नाल भी असी 2 रिसर्च प्रोजेक्ट कर चुके हैं। सो ਉਹਦੇ ਵਿੱਚੋਂ ਇਹ ਅੱਜ ਅਸੀਂ ਪ੍ਰੈਜ਼ੈਂਟ ਕਰ ਰਹੇ ਹਾਂ। ਜਿਹੜਾ ਥਰਡ ਟੀਮ ਮੈਂਬਰ ਆ ਉਹ ਬਿੰਦੀ ਕੰਗ ਜਦੋਂ ਇਹ ਸ਼ੁਰੂ ਕਰਨਗੇ ਉਦੋਂ ਇਹ ਆਪਣੇ ਬਾਰੇ ਵੀ ਸਭ ਕੁਝ ਦੱਸ ਦੇਣਗੇ। ਸੋ ਇਹ ਸਾਡੀ ਟੀਮ ਆ ਜਿਹੜੀ ਕਿ ਕਰ ਰਹੀ ਆ। ਤੇ ਅੱਜ ਆਪਾਂ ਹਾਰਟ ਡਿਜ਼ੀਜ਼ ਬਾਰੇ ਗੱਲ ਕਰਨੀ ਆ। ਮੇਰਾ ਖਿਆਲ ਤੁਸੀਂ ਸਾਰੇ ਜਾਣੇ ਇਹਦੇ ਬਾਰੇ ਜਾਣਦੇ ਆ ਨਾ। ਦਿਲ ਦੀ ਬਿਮਾਰੀ ਕੀ ਹੁੰਦੀ ਆ ਤੇ ਕਾਹਤੇ ਹੁੰਦੀ ਆ ਤੇ ਕਿਉਂ ਹੁੰਦੀ ਆ ਤੇ ਇਹ ਸਾਰਾ ਕੁਝ ਆਪਾਂ ਅੱਜ ਡਿਸਕਸ ਕਰਨਾ। ਜਿਹੜੀਆਂ ਦਿਲ ਦੀਆਂ ਬਿਮਾਰੀਆਂ ਇਹ ਇਸ ਵੇਲੇ ਨੰਬਰ 1 ਕਿਲਰ ਬਣ ਗਈਆਂ ਆ, ਸਪੈਸ਼ਲੀ ਆਪਣੇ ਲਈ ਜਿਹੜੀ ਸਾਊਥ ਏਸ਼ੀਆ ਦੇ ਵਿੱਚ ਇਹ ਨੰਬਰ 1 ਕਿਲਰ ਆ। ਬਹੁਤ ਫਿਕਰ ਵਾਲੀ ਗੱਲ ਆ, ਰਾਈਟ। ਜਿਹੜੇ ਹਾਰਟ ਅਟੈਕ ਸਾਡੀ ਕਮਿਊਨਿਟੀ ਦੇ ਵਿੱਚ ਬਹੁਤ ਜਲਦੀ ਹੋਣੇ ਸ਼ੁਰੂ ਹੋ ਜਾਂਦੇ ਆ, ਅਰਲੀਅਰ ਏਜਸ then the rest of the world। ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ ਆ ਉਹਨਾਂ ਨੇ ਇੱਕ ਰਿਸਰਚ ਕੀਤੀ ਸੀ ਤਾਂ ਉਹ ਤੋਂ ਪਤਾ ਲੱਗਾ ਕਿ ਜਿਹੜੇ ਸਾਊਥ ਏਸ਼ੀਅਨ ਆ ਉਹਨਾਂ ਨੂੰ ਦਿਲ ਦੀ ਬਿਮਾਰੀ ਜਲਦੀ ਲੱਗ ਜਾਂਦੀ ਆ। ਜਿਹੜੀ ਕਿ ਆਪਣੇ ਜਿਹੜੇ ਲੋਕ ਬੰਗਲਾਦੇਸ਼, ਇੰਡੀਆ, ਨੇਪਾਲ, ਪਾਕਿਸਤਾਨ, ਸ਼੍ਰੀਲੰਕਾ ਦੇ ਵਿੱਚ ਆ ਉਹਨਾਂ ਸਾਰਿਆਂ ਨੂੰ ਇਹ ਬਿਮਾਰੀ 53 ਈਅਰ ਏਜ ਕਿੰਨੀ ਬਣ ਗਏ 53 ਸਾਲ ਦਿਆਂ ਨੂੰ ਲੱਗ ਜਾਂਦੀ, ਜਿੱਥੇ ਕਿ ਬਾਕੀ ਦੀ ਦੁਨੀਆ ਦੇ ਵਿੱਚ 60 ਸਾਲ ਦਿਆਂ ਨੂੰ ਲੱਗਦੀ ਆ 59 ਨੂੰ। ਸੋ ਦੇਖ ਲਓ ਕਾਫੀ ਫਰਕ ਪੈ ਜਾਂਦਾ। ਸੌਰੀ ਮੇਰੇ ਨੰਬਰ ਨੇ, ਮੇਰੀ ਪੰਜਾਬੀ ਬੜੀ ਗੁੱਡ ਆ ਪਰ ਆਈ ਐਮ ਵੈਰੀ ਗੁੱਡ ਇਨ ਪੰਜਾਬੀ। ਸੋ ਇਹ ਬਹੁਤ ਫਿਕਰ ਵਾਲੀ ਗੱਲ ਆ ਤੇ ਇਹ ਬਿਮਾਰੀ ਕਿਉਂ ਲੱਗਦੀ, ਕਾਹਤੇ ਲੱਗਦੀ ਹੈ, ਬਹੁਤ ਜ਼ਿਆਦਾ ਆਪਾਂ ਨੂੰ ਨਾ ਫਿਕਰ ਕਰਨ ਦੀ ਲੋੜ ਆ। ਸੋ ਇਹ ਜਿਹੜਾ ਪ੍ਰੋਬਲਮ ਆ ਦਿਲ ਦੀ ਬਿਮਾਰੀ ਦਾ ਪ੍ਰੋਬਲਮ ਜਿਹੜੀ ਵੈਸਟਰਨ ਕੰਟਰੀ ਜਿੱਦਾਂ ਕਿ UK, ਕੈਨੇਡਾ, ਅਮਰੀਕਾ ਦੇ ਵਿੱਚ ਇਹ ਬਹੁਤ ਪਹਿਲਾਂ ਸੋਚਿਆ ਜਾਂਦਾ ਸੀ ਕਿ ਇਹਨਾਂ ਲੋਕਾਂ ਨੂੰ ਜ਼ਿਆਦਾ ਹੁੰਦੀ ਕਿਉਂਕਿ ਇਹਨਾਂ ਕੰਟਰੀਆਂ ਦੇ ਵਿੱਚ ਜ਼ਿਆਦਾ ਫੈਟੀ ਸ਼ੂਗਰੀ ਡਾਇਟ ਜਿਹੜਾ ਸੀਗਾ ਤੇ ਲੈਕ ਆਫ ਐਕਸਰਸਾਈਜ਼ ਦੇ ਨਾਲ ਜਾ ਰਿਹਾ ਸੀ। ਤੇ ਇਹ ਉਹਨਾਂ ਦਿਨਾਂ ਦੇ ਵਿੱਚ ਇਹ ਲੀਡਿੰਗ ਕਿਲਰ ਸੀਗਾ। ਔਰਤਾਂ ਤੇ ਮਰਦਾਂ ਦੀ ਜਿਹੜੀ ਮੌਤ ਹੁੰਦੀ ਸੀਗੀ ਉਹਦੇ ਵਿੱਚ ਹਾਰਟ ਅਟੈਕ ਦੇ ਨਾਲ ਹੁੰਦੀ ਸੀਗੀ। ਕਿ ਪਤਾ ਲੱਗਦਾ ਕਿ ਆਮ ਇੱਕ ਬੰਦਾ ਹਾਰਟ ਅਟੈਕ ਦੇ ਨਾਲ ਮਰਦਾ 1 ਮਿੰਟ ਦੁਨੀਆ ਦੇ ਵਿੱਚ ਜੇ ਦੇਖਿਆ ਜਾਵੇ ਐਵਰੀ ਮਿੰਟ। ਤੇ ਕੈਨੇਡਾ ਦੇ ਵਿੱਚ ਐਸਟੀਮੇਟ ਕੀਤਾ ਜਾਂਦਾ 70,000 ਲੋਕਾਂ ਨੂੰ
ਹਾਰਟ ਅਟੈਕ ਹੁੰਦਾ ਆ। ਕਾਫੀ ਵੱਡੀ ਹੈ ਨਾ ਫਿਗਰ ਆ। ਇਹ ਇੱਕ ਹਾਰਟ ਅਟੈਕ 7 ਮਿੰਟਾਂ ਬਾਅਦ ਹੁੰਦਾ ਆ। ਹੁਣ ਤੁਸੀਂ ਜਿੰਨੇ ਵੀ ਬੈਠੇ ਤੋਂ ਨਾ ਤੁਹਾਡੇ ਵੀ ਕਾਫੀ ਲੋਕਾਂ ਨੂੰ ਤੁਸੀਂ ਜਾਣਦੇ ਹੋਵੋਗੇ ਜਿਨ੍ਹਾਂ ਨੂੰ ਹਾਰਟ ਅਟੈਕ ਹੁੰਦੇ ਰਹਿੰਦੇ ਆ। Over 16,000 Canadians die each year as a result of heart attack. So 16,000 Canadian ਦਿਲ ਦੇ ਦੌਰੇ ਦੇ ਨਾਲ ਖਤਮ ਹੁੰਦੇ ਨੇ। Are we okay? ਠੀਕ ਹੈ? Are you okay with that? You understand me? Okay. ਸਾਊਥ ਏਸ਼ੀਅਨ ਜਿਹੜੇ ਕੈਨੇਡਾ ਦੇ ਵਿੱਚ ਰਹਿੰਦੇ ਨੇ ਲੋਕ, ਉਹਨਾਂ ਨੂੰ ਇਹ ਹਾਰਟ ਅਟੈਕ ਕਾਫੀ ਹੋ ਰਿਹਾ ਆ। ਜਦੋਂ ਆਪਾਂ ਇੱਕ ਸਟੱਡੀ ਹੋਈ ਸੀ ਉਹ ਤੋਂ ਪਤਾ ਲੱਗਦਾ ਕਿ 11% ਲੋਕ ਜਿਹੜੇ ਕਿ ਸਾਊਥ ਏਸ਼ੀਅਨ ਆ ਉਹਨਾਂ ਨੂੰ ਹਾਰਟ ਡਿਜ਼ੀਜ਼ਸ ਲੱਗਦੇ ਨੇ, ਜਿਹੜੇ ਜਾਨੀ ਜਿੱਥੇ ਕਿ 5% ਜਿਹੜੇ ਕੋਕੇਸ਼ੀਅਨ ਵਾਈਟ ਲੋਕ ਉਹਨਾਂ ਨੂੰ, ਜਿਹੜੇ ਚਾਈਨੀਜ਼ ਲੋਕ ਨੇ at 2%. So when you look at these figures, 11% compared to whites at 5% and Chinese at low risk at 2%. So ਜੇ ਸੋਚਿਆ ਜਾਵੇ in another word, ਜਿਹੜੇ ਇੰਡੀਅਨ ਲੋਕ ਆ ਆਪਾਂ, ਇਹ ਸਾਨੂੰ ਡਬਲ ਰੇਟ ਤੇ ਹੁੰਦੇ ਆ ਹਾਰਟ ਅਟੈਕ ਜਾਂ ਹਾਰਟ ਡਿਜ਼ੀਜ਼ਸ। ਜਨਰਲੀ ਜਿਹੜਾ ਹਾਰਟ ਡਿਜ਼ੀਜ਼ ਆ ਇਹ ਬਾਕੀ ਜਿਹੜੀ ਵੈਸਟਰਨ ਕੰਟਰੀ ਇਨ ਕੈਨੇਡਾ ਦੇ ਵਿੱਚ ਜਿਹੜੇ ਪਾਸ 20 ਸਾਲਾਂ ਦੇ ਵਿੱਚ ਕਾਫੀ ਥੱਲੇ ਨੂੰ ਆਉਣਾ ਸ਼ੁਰੂ ਹੋ ਗਿਆ ਆ। This percentage is within Canada? This is within Canada. Within Canada. ਹਾਂਜੀ। People immigrant over here, their percentage. ਹਾਂਜੀ, ਇਹ ਕੈਨੇਡਾ ਤੇ ਸਪੈਸ਼ਲੀ ਕੀਤੀ ਸੀ ਸਟੱਡੀ। But ਤੇ not ਜਿਹੜੇ on the ਨੰਬਰ whole- Not on the whole, like in the whole in the South. Not all in the whole world, no. This was done by, I think it was a UK study and it was on South Asian. ਜਿਹੜਾ ਕਿ ਆਮ ਜਿਹੜੀਆਂ USA ਜਾਂ UK ਦੇ ਵਿੱਚ 200 ਸਾਲ ਲੱਗਾ ਸੀਗਾ ਇਸ ਬਿਮਾਰੀ ਨੂੰ ਉਸ ਸਟੇਜ ਤੇ ਪਹੁੰਚਣੇ ਨੂੰ, ਉਹ ਆਪਾਂ ਜਿਹੜੇ ਸਾਊਥ ਏਸ਼ੀਅਨ ਇੰਡੀਅਨ ਆ ਉਹ 40-50 ਸਾਲਾਂ 'ਚ ਪਹੁੰਚ ਰਹੇ ਆ। So what it took 200 years for US and the UK to reach the state of cardiac disease, in 200 years, the South Asians have reached that stage in 40 to 50 years. ਇਹ ਕਾਤੇ ਹੋ ਰਿਹਾ ਆ? What is it due to? It's due to the rapid economic transition that's occurring and all the other changes that are happening within one's lifespan. So ਇਹ ਕਾਤੇ ਹੋ ਰਿਹਾ ਆ? ਕਿਉਂਕਿ ਜਿਹੜੀ ਇਕਨੋਮਿਕ ਜਿਹੜੀਆਂ ਚੇਂਜਸ ਆ ਰਹੀਆਂ ਨੇ ਜਾਂ ਜਿਹੜੀਆਂ ਚੇਂਜਸ ਆਉਂਦੀਆਂ ਜਦੋਂ ਆਪਾਂ ਦੂਸਰੇ ਦੇਸ਼ਾਂ ਦੇ ਵਿੱਚ ਆ ਜਾਂਦੇ, ਉਹਦੇ ਕਰਕੇ ਇਹ ਹੋ ਰਿਹਾ ਆ। ਆਪਣੀ ਲਾਈਫ ਦੇ ਵਿੱਚ ਜਿਹੜੀਆਂ ਚੇਂਜਸ ਆ ਜਾਂਦੀਆਂ, ਆਪਾਂ ਜਿਹੜੇ ਜਿਨ੍ਹਾਂ ਨੂੰ ਸਾਊਥ ਏਸ਼ੀਅਨ ਕਿਹਾ ਜਾਂਦਾ ਹੈ, ਸਾਊਥ ਏਸ਼ੀਅਨ ਦੇ ਵਿੱਚ ਆਪਾਂ ਇਕੱਲੇ ਪੰਜਾਬੀ ਨਹੀਂ ਹੈਗੇ, ਜਿਹੜੇ ਪੀਪਲ ਫਰੋਮ ਬੰਗਲਾਦੇਸ਼, ਪਾਕਿਸਤਾਨ, ਸ਼੍ਰੀ ਲੰਕਾ, ਸਾਰਿਆਂ ਨੂੰ ਕਾਊਂਟ ਕੀਤਾ ਜਾਂਦਾ। ਇਹ ਆਪਾਂ ਬਹੁਤ ਜ਼ਿਆਦਾ ਐਟ ਰਿਸਕ ਆ ਕਿਉਂਕਿ ਜਦੋਂ ਕੰਬਾਈਨ ਕੀਤਾ ਜਾਂਦਾ ਜੈਨੇਟਿਕ, ਕਲਚਰ ਐਂਡ ਲਾਈਫ ਸਟਾਈਲ ਫੈਕਟਰ। ਸੋ ਜਿਹੜੇ ਆਪਾਂ ਜਿਹੜੇ ਆਪਣੇ ਕੀ ਕਹਿੰਦੇ ਜੱਦੀ ਜੈਨੇਟਿਕਸ ਹੁੰਦੇ ਨੇ, ਨਾਲ ਆਪਣੇ ਜਿਹੜੇ ਕਲਚਰ ਪ੍ਰੈਕਟਿਸਿਸ ਨੇ, ਤੇ ਨਾਲ ਜਿਹੜਾ ਆਪਣਾ ਲਾਈਫ ਸਟਾਈਲ ਚੇਂਜਸ ਆ ਉਹਦੇ ਕਰਕੇ ਹੁੰਦੇ ਨੇ। ਆਪਾਂ ਜਿਹੜੇ ਸਾਊਥ ਏਸ਼ੀਅਨ ਲੋਕ ਆ ਆਪਣੀ ਬਾਡੀ ਦੇ ਇੱਥੇ ਜਰਾ ਜ਼ਿਆਦਾ ਐਕਸਟਰਾ ਫੈਟ ਹੁੰਦਾ ਆ, ਆਪਾਂ ਕੁਦਰਤੀ ਇੱਥੇ ਜ਼ਿਆਦਾ ਹੁੰਦਾ ਐਕਸਟਰਾ ਫੈਟ, ਇਹਦੇ ਨਾਲ ਵੀ ਆਪਾਂ ਨੂੰ ਜਰਾ ਜ਼ਿਆਦਾ ਹਾਈ ਰਿਸਕ ਹੋ ਜਾਂਦੇ ਆ। ਜਿਹੜੇ ਰਿਸਰਚ ਕਰ ਚੁੱਕੇ ਨੇ ਉਹ ਬਲੀਵ ਕਰਦੇ ਆ ਕਿ ਇਹ ਇੱਕ ਟ੍ਰਿਗਰ ਫੈਕਟਰ ਹੁੰਦਾ ਆ ਦਾ ਜਿਹੜਾ ਜੀਨ ਡਿਵੈਲਪ ਕਰਦਾ ਹੈ ਜਰਾ ਜ਼ਿਆਦਾ अर्ਲੀ ਏਜਸ ਤੇ, ਯਾਨੀ ਜਿੱਥੇ 59 ਦੇ ਥਾਂ 53 ਤੇ ਕਰ ਦਿੰਦਾ ਆ। ਜਿਹੜਾ ਆਪਣਾ ਡਾਇਟ ਆ, ਸਾਊਥ ਏਸ਼ੀਅਨ ਡਾਇਟ ਟੈਂਡ ਟੂ ਬੀ ਹਾਈ ਇਨ ਕੈਲੋਰੀਜ਼ ਐਂਡ ਸਟਾਰਚ। ਸੋ ਜਿਹੜਾ ਸਟਾਰਚ ਆਪਾਂ ਜ਼ਿਆਦਾ ਕਣਕ ਵਗੈਰਾ ਖਾਂਦੇ ਉਹਦੇ ਵਿੱਚ ਸਟਾਰਚ ਹੁੰਦਾ ਆ, ਬਾਕੀ ਜਿਹੜੀਆਂ ਚੀਜ਼ਾਂ ਬਹੁਤ ਜ਼ਿਆਦਾ ਸਟਾਰਚ ਵਾਲੀਆਂ ਖਾਂਦੇ ਆ। ਹੋਰ ਆਪਾਂ ਜਦੋਂ ਜਾਈਏ ਆਪਾਂ ਨੂੰ ਪਾਰਟੀਆਂ ਬਹੁਤ ਆਉਂਦੀਆਂ ਨੇ, ਵਿਆਹ ਆਫਟਰ ਵਿਆਹ ਅੱਜ ਕੱਲ੍ਹ ਤਾਂ ਬਹੁਤ ਪਾਰਟੀਆਂ ਆਉਂਦੀਆਂ ਨੇ, ਇਸ ਕਰਕੇ ਓਕੇਜਨਲੀ ਹਾਈ ਕੈਲੋਰੀ ਡਾਇਟ ਖਾਣ ਨਾਲੋਂ ਆਪਾਂ ਲੋਕ ਹਰ ਰੋਜ਼ ਖਾਂਦੇ ਆ। So often we eat high calorie food which is served at parties that we go to. So it's not just one special occasion in our lives. We are going every weekend. We are going to different parties, right, Bindy? Yeah. The other ਕਈ ਵਾਰੀ ਲੋਕ ਕਹਿੰਦੇ ਨੇ ਵੀ ਜਿਹੜੀਆਂ ਜਦੋਂ ਆਪਾਂ ਫੈਟ ਬਾਰੇ ਗੱਲ ਕਰਦੇ ਆ, ਜਿਹੜਾ ਆਪਣਾ ਡਾਇਟ ਅਸੀਂ ਤਾਂ ਵੈਜੀਟੇਰੀਅਨ ਆ, ਅਸੀਂ ਤਾਂ ਫੈਟ ਖਾਂਦੇ ਹੀ ਨਹੀਂ ਹੈਗੇ, ਸਾਨੂੰ ਕਿਉਂ ਇਦਾਂ ਦੀਆਂ ਬਿਮਾਰੀਆਂ ਲੱਗਦੀਆਂ। ਜਿਹੜਾ ਆਪਣਾ ਵੈਜੀਟੇਰੀਅਨ ਡਾਇਟ ਆ ਇਹਦੇ ਵਿੱਚ ਆਪਾਂ ਫਿਸ਼ ਨਹੀਂ ਖਾਂਦੇ ਹੈਗੇ, ਕਿਉਂਕਿ ਜਿਹੜੇ ਗੋਰੇ ਵੈਜੀਟੇਰੀਅਨ ਹੁੰਦੇ ਉਹ ਫਿਸ਼ ਵੀ ਖਾਂਦੇ ਆ।
ਜਿਹੜੀ ਫਿਸ਼ ਆ ਉਹਦੇ ਵਿੱਚ ਓਮੇਗਾ 3 ਜਿਹੜਾ ਉਹ ਬਹੁਤ ਜ਼ਰੂਰੀ ਹੁੰਦਾ ਹੈ ਆਪਾਂ ਨੂੰ ਪ੍ਰੋਟੈਕਸ਼ਨ ਵਾਸਤੇ, ਆਪਣੀ ਹਾਰਟ ਤੇ ਪ੍ਰੋਟੈਕਸ਼ਨ ਬਾਰੇ, ਤੇ ਇਸ ਕਰਕੇ ਇਹ ਲੈਕ ਹੁੰਦੀ ਆ। ਦੂਸਰਾ ਜਿਹੜਾ ਆਪਣਾ ਵੈਜੀਟੇਰੀਅਨ ਡਾਇਟ, ਇਹਦੇ ਵਿੱਚ ਥੋੜਾ ਜਿਹਾ ਫਾਈਬਰ ਵੀ ਘੱਟ ਹੁੰਦਾ, ਜਿਹੜਾ ਉਹ ਵੀ ਬਹੁਤ ਜ਼ਰੂਰੀ ਹੁੰਦਾ ਆ। ਜਿਹੜੀ ਫਿਜ਼ੀਕਲ ਐਕਟੀਵਿਟੀ ਕੀ ਕਸਰਤ ਕਰਨੀ, ਇਹਦੇ ਬਾਰੇ ਆਪਾਂ ਬਹੁਤਾ ਸੋਚਦੇ ਨਹੀਂ ਹੈਗੇ। ਸੈਰ ਕਰਨ ਆਪਾਂ ਜ਼ਰੂਰ ਜਾਂਦੇ ਆ, ਉਹ ਜਿਹੜੀ ਸੈਰ ਉਹ ਹੌਲੀ ਹੌਲੀ ਤੁਰਦੇ ਆ, ਉਹਦੇ ਨਾਲ ਕੀ ਫਰਕ ਪੈਂਦਾ, ਆਪਣੀ ਹਾਰਟ ਬੀਟ ਤਾਂ ਤੇਜ਼ ਹੁੰਦੀ ਨਹੀਂ। ਜਿਹੜੀ ਆ ਫਿਜ਼ੀਕਲ ਐਕਟੀਵਿਟੀ, ਜਦੋਂ ਅਸੀਂ ਕਈਆਂ ਨੂੰ ਪੁੱਛ ਵੀ ਚੁੱਕੇ, ਉਹ ਕਹਿੰਦੇ ਜੀ ਅਸੀਂ ਸਾਰਾ ਦਿਨ ਤਾਂ ਕੰਮ ਕਰਦੇ ਤੁਰੇ ਫਿਰਦੇ, ਫਿਰ ਕਿਉਂ ਐਕਸਰਸਾਈਜ਼ ਕਰੀਏ। ਇਹ ਲੋ ਪ੍ਰਾਇੋਰਟੀ ਆਪਣੇ ਸਾਊਥ ਏਸ਼ੀਅਨ ਦੇ ਜਿਹੜੀ ਲਾਈਫ ਸਟਾਈਲ ਦੇ ਵਿੱਚ। ਦੂਸਰਾ ਜਿਹੜਾ ਆਪਣਾ ਲਾਈਫ ਸਟਾਈਲ, ਕਈ ਆਪਾਂ ਕੰਮ ਇਹੋ ਜਿਹਾ ਕਰਦੇ ਕਿ ਬੈਠਣਾ ਪੈਂਦਾ। ਜੇ ਹੁਣ ਆਪਣੇ ਯੰਗ ਬੱਚਿਆਂ ਵੱਲ ਦੇਖੀਏ, ਕੋਈ ਕੰਪਿਊਟਰ ਤੇ ਬੈਠਾ ਕੰਮ ਕਰਦਾ, ਉਹਦੇ ਨਾਲ ਵੀ ਬਹੁਤੀ ਨਾ ਐਕਸਰਸਾਈਜ਼ ਨਹੀਂ ਹੁੰਦੀ, ਕਰਕੇ ਉਹ ਜਿਹੜਾ ਕੰਪਿਊਟਰ ਵਰਕ ਜਾਂ ਬੈਠ ਕੇ ਕੰਮ ਕਰਨਾ ਜਾਂ ਬੈਠੇ ਟੈਲੀਵਿਜ਼ਨ ਦੇਖੀ ਜਾਣਾ, ਤੇ ਉਹਦੇ ਨਾਲ ਵੀ ਜ਼ਿਆਦਾ ਰਿਸਕ ਬਣ ਜਾਂਦੀ ਆ। ਸਟ੍ਰੈਸ, ਹੁਣ ਆਪਣੀ ਲਾਈਫ ਦਾ ਸਟ੍ਰੈਸ ਬਹੁਤ ਜ਼ਿਆਦਾ ਹੀ ਆ, ਰਾਈਟ? ਆਪਾਂ ਆਪਣਾ ਦੇਸ਼ ਛੱਡ ਕੇ ਆ ਗਏ ਆ। It's a big lecture, huh? Nobody without stress. Everybody got stress. Yeah, but ਜਦੋਂ ਤੁਸੀਂ ਇੱਕ ਆਪਣਾ ਦੇਸ਼ ਛੱਡ ਕੇ ਦੂਸਰੇ ਦੇਸ਼ 'ਚ ਆਉਂਦੇ, ਉਹਦੇ ਨਾਲ ਬਹੁਤ ਜ਼ਿਆਦਾ ਸਟ੍ਰੈਸ ਹੁੰਦਾ। Don't you agree with me? Yeah. ਜਿੱਦਾਂ ਜਿਹੜੇ ਹੁਣ ਬੱਚੇ ਇੱਥੇ ਦੇ ਜੰਮੇ ਪਲੇ ਆ, ਉਹਨਾਂ ਨੂੰ ਤਾਂ ਘੱਟ ਸਟ੍ਰੈਸ ਹੋਏਗਾ ਕਿਉਂਕਿ ਉਹ ਇੱਥੇ ਜਾਣਦੇ ਨੇ। ਜਿਹੜੇ ਮੇਰੇ ਵਰਗੇ ਤਾਂ ਜੌਨ ਵੀ ਆਸਟ੍ਰੇਲੀਆ ਛੱਡ ਕੇ ਆਏ ਨੇ, ਉਹ ਜਦੋਂ ਤੁਸੀਂ ਆਪਣੀ ਫੈਮਿਲੀ ਨੂੰ ਛੱਡ ਕੇ ਆਉਂਦੇ ਪਿੱਛੇ, ਉਹਦੇ ਨਾਲ ਬਹੁਤ ਸਟ੍ਰੈਸ ਹੁੰਦਾ। ਦੂਸਰਾ, ਤੁਸੀਂ ਇਸ ਦੇਸ਼ 'ਚ ਆਉਂਦੇ ਆ, ਤੁਹਾਡੀ ਐਜੂਕੇਸ਼ਨ ਨੂੰ ਰੈਕਗਨਾਈਜ਼ ਨਹੀਂ ਕਰਦੇ, ਜਾਂ ਤੁਹਾਨੂੰ ਜੌਬ ਲੱਭਣੀ ਪੈਂਦੀ ਆ, ਕਲਾਈਮੇਟ ਬਹੁਤ ਡਿਫਰੈਂਟ ਆ, ਖਾਣਾ ਵਗੈਰਾ ਬਹੁਤ ਡਿਫਰੈਂਟ ਆ, ਤੁਸੀਂ ਤੁਰ ਕੇ ਕਿਤੇ ਜਾ ਨਹੀਂ ਸਕਦੇ, ਤੁਹਾਨੂੰ ਕਾਰ 'ਚ ਹੀ ਜਾਣਾ ਪੈਣਾ। ਉਹਦੇ ਨਾਲ ਜਿਹੜਾ ਸਟ੍ਰੈਸ ਹੁੰਦਾ ਆ, ਉਹ ਬਹੁਤ ਡੇਂਜਰਸ ਚੀਜ਼ ਆ। ਹੁਣ ਤਾਂ ਮਾਹੌਲ ਹੈ ਨਾ, ਹੁਣ ਤਾਂ ਸਾਰਾ ਕੁਝ ਆਪਣਾ ਪੰਜਾਬ ਬਣਿਆ ਹੋਇਆ ਇੱਥੇ। ਹਾਂਜੀ, ਸੋ ਜਿਹੜਾ ਡਿਸਕ੍ਰਿਮੀਨੇਸ਼ਨ ਆਪਾਂ ਐਕਸਪੀਰੀਅੰਸ ਕਰਦੇ, ਉਹਦੇ ਨਾਲ ਕਿੰਨਾ ਸਟ੍ਰੈਸ ਆਉਂਦਾ, ਤੁਸੀਂ ਆਪ ਹੀ ਸੋਚੋ। I think we all gone through quite a lot. ਜਿਹੜੇ ਕਲਚਰਲ ਡਿਫਰੈਂਸਿਸ ਹੁੰਦੇ ਆ, ਉਹਦੇ ਨਾਲ ਵੀ, ਕਿਉਂਕਿ ਆਪਾਂ ਕਈ ਵਾਰੀ ਆਪਣੇ ਜਿਹੜੀਆਂ ਰਸਮ ਰਿਵਾਜ ਬੜੇ ਡਿਫਰੈਂਟ ਹੁੰਦੇ ਆ, ਉਹਦੇ ਕਰਕੇ ਵੀ ਆਪਾਂ ਨੂੰ ਸਟ੍ਰੈਸ ਹੋ ਜਾਂਦਾ ਆ। ਫੈਮਿਲੀ ਦੇ ਨਾਲ ਵੀ ਆਪਾਂ ਜਦੋਂ ਫੈਮਿਲੀ ਤੋਂ ਸੈਪਰੇਟ ਹੋ ਜਾਂਦੇ, ਜਾਂ ਕਿ ਜਦੋਂ ਆਪਾਂ ਇੱਥੇ ਆਉਂਦੇ ਔਰਤਾਂ ਨੂੰ ਵੀ ਕੰਮ ਕਰਨਾ ਪੈਂਦਾ, ਉਹਦੇ ਨਾਲ ਵੀ ਕਾਫੀ ਸਟ੍ਰੈਸ ਹੋ ਜਾਂਦਾ ਆ। ਓਵਰਵਰਕਿੰਗ, ਜਿੰਨੇ ਵੀ immigrant, all the immigrants who come into this country end up overworking. ਹੁਣ ਤੁਸੀਂ ਸੋਚਿਆ ਜਾਓ, ਜਦੋਂ ਆਪਾਂ ਆਪਣੇ ਦੇਸ਼ 'ਚ ਹੁੰਦੇ ਆ, ਰਿਟਾਇਰ ਹੋ ਜਾਂਦੇ ਆ, ਕੋਈ ਕੰਮ ਕਰਨ ਦੀ ਲੋੜ, ਇੱਥੇ ਬਜ਼ੁਰਗਾਂ ਨੂੰ ਵੀ ਕੰਮ ਕਰਨਾ ਪੈਂਦਾ, ਜਾ ਕੇ ਕੋਈ ਫਾਰਮਾਂ 'ਤੇ ਜਾਂਦੇ ਨੇ, ਕਈ 2-2, 3-3 ਜੌਬਸ ਕਰਦੇ ਨੇ, ਉਹਦੇ ਨਾਲ ਬਹੁਤ ਜ਼ਿਆਦਾ ਸਿਹਤ 'ਤੇ ਵੀ ਫਰਕ ਪੈਂਦਾ। No. Right? Are you going to talk about this? No. But somebody do manual work. It's not exercise? No, it's not exercise. काम है जरूर, right? para काम है, right? It's not पसीना आਉਂਦਾ ਹੈਗਾ, ਪਰ ਉਹ It's not really exercise ਨਾ ਕਰਕੇ ਉਹ ਜਿਹੜਾ your heartbeat, right? ਉਹ consistently. So you mean the exercise is the only when you go to the gym? Not gym. No, you can go for a walk. Walking is very good. But you just said now walking is not exercise. No, I didn't say that. I said sad. There's a difference between sad and walking. Okay. Sad. ਉਹਦਾ ਸ਼ੁਰੂ ਹੁੰਦੀ ਜਦੋਂ ਆਪਣੀ ਹਾਰਟ ਬੀਟ ਤੇਜ਼ That's ਹੋ right. ਜਾਂਦੀ ਹੈ, ਉਹਦਾ ਆਪਣੀ ਐਕਸਰਸਾਈਜ਼ ਸ਼ੁਰੂ ਹੁੰਦਾ। When we go what we call walk or the sad, which I see a lot of people doing, you're walking nicely, after dinner, just like this. But when you're walking, you're going fast, and your heartbeat goes 10 beats extra. So ਜਦੋਂ ਤੁਸੀਂ exercise ਕਰਨੇ, it should go higher. You should be getting kind of good workout. Okay? So ਇਹ ਨਹੀਂ ਕਿ slowly ਤੁਰਨਾ ਜਿੱਦਾਂ ਇੰਡੀਆ 'ਚ ਤੁਰਦੇ ਹੁੰਦੇ. So that's exercise. You don't have to go to the gym. Walking is very good because when you go for walks, especially in the park, there is a lot of oxygen from the trees. So ਦਰਖਤਾਂ ਤੋਂ ਬੜੀ ਅੱਛੀ ਤੁਹਾਨੂੰ 에ਅਰ ਮਿਲਦੀ ਆ। ਦੂਸਰਾ ਜਦੋਂ ਤੁਸੀਂ ਤੁਰੇ ਜਾਂਦੇ, ਕਿਸੇ ਨੂੰ ਸਮਾਈਲ ਕਰਕੇ ਤੁਸੀਂ ਗੁੱਡ ਮਾਰਨਿੰਗ ਕਹਿੰਦੇ ਜਾਂ ਗੁੱਡ ਈਵਨਿੰਗ ਕਹਿੰਦੇ, ਇਟਸ ਵੈਰੀ ਗੁੱਡ ਫॉर ਯੂ ਫॉर ਡਿਪਰੈਸ਼ਨ। ਸਾਡੇ ਕੁੜੀਆਂ ਦੇ ਸਾਈਕਲ ਕਰ ਗੱਲਾਂ ਕਰਨੀਆਂ, ਉਹ ਚੁਗਲੀਆਂ ਕਰ ਜਾਂਦੀਆਂ, ਆਪਾਂ ਨੂੰ ਪਤਾ ਹੀ ਹੈ, ਆਪਾਂ ਨੂੰ ਪਤਾ ਬੁੜੀਆਂ ਕੀ ਕਰਦੀਆਂ।
ਪਰ ਬੁੜੀਆਂ ਦੇ ਸਦਾ ਆਪਾਂ ਬਲੇਮ ਕਰਦੇ ਨੇ ਐਨੀਵੇ ਸੋ ਦੀ ਅਦਰ ਥਿੰਗ ਇਜ਼ ਜਦੋਂ ਜਿਹੜੀ ਹੈਗੀ ਆ ਜਿਹੜੀ ਸੈਰ ਕਰਨੀ ਹੈ ਨਾ ਹਾਂਜੀ ਉਹ ਵੀ ਕਿਆ ਸਟ੍ਰੈਸਫੁਲ ਨਹੀਂ ਹੁੰਦੀ ਅਗਰ ਜ਼ਿਆਦਾ ਸੈਰ ਕਰੀਏ ਅਸੀਂ ਮਸਲ ਤੇਜ਼ ਤੇ ਚੱਲੀਏ ਪਹਿਲੇ ਅਸੀਂ ਕਿਤਾਬਾਂ 'ਚ ਹੀ ਪੜ੍ਹਿਆ ਸੀ ਭਈ ਲੰਬੇ ਲੰਬੇ ਸਾਹ ਲਓ ਤਾਂ ਕਿ ਆਕਸੀਜਨ ਜ਼ਿਆਦਾ ਅੰਦਰ ਜਾਏ ਹਾਂਜੀ ਉਹਦੇ ਨਾਲ ਮਤਲਬ ਕੋਈ ਬਿਹਤਰ ਹੋ ਜਾਂਦਾ ਹੁਣ ਇਹ ਹੈ ਇੱਥੇ ਆ ਕੇ ਅਸੀਂ ਇਹ ਸੁਣਿਆ ਵੀ ਜ਼ਿਆਦਾ ਚੱਲਦੇ ਰਹੋ ਐਕਸਰਸਾਈਜ਼ ਕਰਦੇ ਰਹੋ ਚੱਲਣ ਦੇ ਨਾਲ ਹੀ ਹੈ ਉਹ ਹੀ ਸਟ੍ਰੈਸ ਕਾਜ਼ ਕਰਦੀ ਹੈ ਸਟ੍ਰੈਸ ਹੀ ਹੁੰਦੀ ਹੈ ਬਾਡੀ 'ਚ ਸਟ੍ਰੈਸ ਨਹੀਂ ਜਿਹੜੀ ਉਹ ਵੀ for example walking for 5 kilometers, let us say 4 kilometers, it will cause stress to the body. ਨਹੀਂ It's going to increase your heart rate. ਤੁਸੀਂ ਐਂਡ ਅਸੀਂ ਮੰਗਦੇ ਆ ਕਿ ਮੈਂ ਵੀ ਸਾਡੀ ਹਾਰਟ ਰੇਟ ਕਿੰਨਾ ਤੁਹਾਡਾ ਹਾਰਟ ਰੇਟ ਹੈ ਇਸ ਦਾ ਮਸਲ ਹੈ ਕੰਮ ਕਰਨਾ ਚਾਹੁੰਦਾ ਇਸ ਜਦ ਅਸੀਂ ਉਦਾਂ ਹੀ ਤੁਹਾਨੂੰ ਕਹਿੰਦੇ ਵੀ ਐਕਸਰਸਾਈਜ਼ ਕਰ ਲਓ ਪਹਿਲਾਂ ਆਪਣੇ ਡਾਕਟਰ ਨਾਲ ਚੈੱਕ ਕਰਕੇ ਕਿ ਸਭ ਕੁਝ ਠੀਕ ਠਾਕ ਆ ਫਿਰ ਕਰੋ ਹੁਣ ਜੇ ਤੁਸੀਂ ਡਾਇਬੈਟਿਕ ਆ ਤਾਂ ਮੈਂ ਤੁਹਾਨੂੰ ਕਹਿੰਦੀ ਜਲਦੀ ਤੋਂ ਜਲਦੀ ਤੁਰਨਾ ਸ਼ੁਰੂ ਕਰ ਦਿਓ 5-6 ਕਿਲੋਮੀਟਰ ਰੋਜ਼ ਤੁਰੋ ਉਹ ਮੇਰੀ ਗਲਤ ਆ ਗੱਲ ਤੁਹਾਨੂੰ ਕਹਿਣ ਨੂੰ ਕਿਉਂਕਿ ਮੈਨੂੰ ਤੁਹਾਨੂੰ ਪਹਿਲਾਂ ਚੈੱਕ ਕਰਨਾ ਚਾਹੀਦਾ ਤੁਹਾਡੀ ਬਲੱਡ ਸ਼ੂਗਰ ਕੀ ਆ ਫਿਰ ਤੁਹਾਨੂੰ ਐਡਵਾਈਸ ਦੇਣੀ ਚਾਹੀਦੀ ਕਿ ਇਕੱਲੇ ਕਦੇ ਨਾ ਤੁਰੋ ਕਿਉਂਕਿ ਜੇ ਤੁਸੀਂ ਤੁਰਨ ਚਲੇ ਗਏ ਆ ਤੇ ਤੁਸੀਂ ਆਪਣੀ ਮੈਡੀਕੇਸ਼ਨ ਲਈ ਆ ਤੇ ਖਾਣਾ ਨਹੀਂ ਖਾਦਾ ਤੇ ਤੁਹਾਡੀ ਬਲੱਡ ਸ਼ੂਗਰ ਨੇ ਥੱਲੇ ਆ ਜਾਣਾ ਉਹਦੇ ਨਾਲ ਤੁਹਾਨੂੰ ਨੁਕਸਾਨ ਹੋਣਾ ਰਾਈਟ ਹਾਂ ਸਹੀ ਉੱਥੇ ਗੱਲ ਸਹੀ ਹੈ ਰਾਈਟ ਜਿਹੜੇ ਬਲੱਡ ਪ੍ਰੈਸ਼ਰ ਵਾਲੇ ਆ ਉਹਨਾਂ ਦਾ ਵੀ ਯੈਸ ਤੁਰੋ ਪਰ ਤੁਰਨੇ ਦਾ ਵੀ ਸਟਾਈਲ ਹੁੰਦਾ ਕਿ ਇਦਾਂ ਨਹੀਂ ਕਿ ਤੁਸੀਂ ਬਹੁਤ ਜ਼ਿਆਦਾ ਤੁਰੋ ਉਹ ਵੀ ਅਗੇਨ ਕਿਸੇ ਨੂੰ ਨਾਲ ਲੈ ਕੇ ਜਾਓ ਤੇ ਤੁਸੀਂ ਆਪਣਾ ਮਿੱਥ ਕੇ ਕਿ ਅੱਜ ਜੇ ਮੈਂ 2 ਕਿਲੋਮੀਟਰ ਤੁਰਿਆ ਕੱਲ ਨੂੰ 3 ਨੂੰ ਹੌਲੀ ਹੌਲੀ ਇਨਕਰੀਜ਼ ਕਰੋ ਕਿਉਂਕਿ ਉਹਦੇ ਨਾਲ ਬਹੁਤ ਫਾਇਦਾ ਹੁੰਦਾ ਆ ਨਹੀਂ ਚੱਲਣਾ ਤਾਂ ਅਸੀਂ ਵੀ started our walking since for 1-2 years but the walking for 3-4 kilometers causes ਮੈਂ 5 ਕਿਲੋਮੀਟਰ ਰੋਜ਼ ਤੁਰ ਲੈਂਦੀ ਆ ਕੁਛ ਵੀ ਨਹੀਂ ਹੈਗਾ ਕੱਲੇ ਟੁਰਨਾ ਜ਼ਰੂਰੀ ਹੈ ਹਾਂਜੀ ਕੱਲੇ ਟੁਰਨਾ ਜ਼ਰੂਰੀ ਹੈ ਕੱਲੇ ਤੁਰ ਸਕਦੇ ਆ ਲੇਕਿਨ ਜੇ ਤੁਹਾਨੂੰ ਕੋਈ ਹੈਗੀ ਬਿਮਾਰੀ ਜਿਸ ਤਰ੍ਹਾਂ ਡਾਇਬੀਟੀਜ਼ ਵਗੈਰਾ ਫਿਰ ਕੱਲੇ ਨਹੀਂ ਜਾਣਾ ਚਾਹੀਦਾ ਨਾਲ ਕਿਸੇ ਨੂੰ ਲੈ ਕੇ ਜਾਣਾ ਚਾਹੀਦਾ ਓਕੇ ਸੋ ਟੂ ਕੈਰੀ ਔਨ ਦੂਸਰਾ ਜਿਹੜਾ ਪ੍ਰੋਬਲਮ ਆ ਜਾਂਦਾ ਕਿ ਆਪਾਂ ਕੋਲ ਕੋਪਿੰਗ ਸਕਿੱਲਸ ਹੈ ਨਹੀਂ ਕਿਉਂਕਿ ਆਪਾਂ ਨੂੰ ਇਹ ਨਹੀਂ ਪਤਾ ਕਿ ਜੇ ਸਾਨੂੰ ਸਟ੍ਰੈਸ ਆ ਅਸੀਂ ਕਿਸ ਤਰ੍ਹਾਂ ਇਹਦੇ ਨਾਲ ਕੋਪ ਕਰਨਾ ਆ ਜਿਹੜੇ ਆਪਣੇ ਮਰਦ ਆ ਉਹ ਕੀ ਕਰਦੇ ਉਹ ਦਾਰੂ ਪੀਣਾ ਸ਼ੁਰੂ ਕਰ ਦਿੰਦੇ ਆ ਰਾਈਟ ਉਹਨਾਂ ਦਾ ਕੋਪਿੰਗ ਸਕਿੱਲ ਆ ਜਿਹੜਾ ਬੰਦੇ ਨੂੰ ਲਰਨ ਕਰਨਾ ਕਿ ਮੈਂ ਕਿਸ ਤਰ੍ਹਾਂ ਆਪਣੇ ਆਪ ਦਾ ਸਟ੍ਰੈਸ ਘਟਾਉਣਾ ਆ ਕਿਸ ਤਰ੍ਹਾਂ ਮੈਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਡੀਪ ਬਰੀਥਿੰਗ ਕਰਕੇ ਆਪਣੇ ਆਪ ਨੂੰ ਕਾਮ ਕਰਨਾ ਜਾਂ ਕਿ ਮੈਂ ਤੁਰਨ ਚੱਲ ਜਾਂ ਕਿ ਮੈਂ ਮੈਡੀਟੇਸ਼ਨ ਕਰ ਲਾਂ ਉਹ ਬੰਦੇ ਭੁੱਲ ਜਾਂਦੇ ਨੇ ਆਪਾਂ ਨੂੰ ਸਪੈਸ਼ਲੀ ਜਿਹੜੇ ਸਾਡੇ ਔਰਤਾਂ ਜਦੋਂ ਆਪਾਂ ਹੱਸਦੇ ਤਾਂ ਹੈ ਕਿ ਆਪਾਂ ਇੱਕ ਦੂਜੇ ਨਾਲ ਗੱਲਾਂ ਕਰਕੇ ਗੌਸਿਪ ਕਰਕੇ ਗੱਲਾਂ ਕਰਕੇ ਰੋ ਲਈਦਾ ਉਹਦੇ ਨਾਲ ਆਪਣਾ ਸਟ੍ਰੈਸ ਜਰਾ ਘਟ ਜਾਂਦਾ ਜਿਹੜੇ ਮਰਦ ਆ ਉਹ ਬੋਟਲ ਅਪ ਕਰਦੇ ਉਹ ਬਹੁਤ ਗੱਲ ਨਹੀਂ ਕਰਦੇ ਇਸ ਕਰਕੇ ਉਹਨਾਂ ਦਾ ਸਟ੍ਰੈਸ ਵੱਧਦਾ ਰਹਿੰਦਾ ਆ ਸੋ ਜਿਹੜੇ ਕੋਪਿੰਗ ਸਕਿੱਲਸ ਆ ਉਹ ਆਪਾਂ ਕੋਲ ਘੱਟ ਆ ਇਸ ਕਰਕੇ ਉਹਦੇ ਨਾਲ ਆਪਣੇ ਘਰਾਂ 'ਚ ਵੀ ਬਹੁਤ ਪ੍ਰੋਬਲਮ ਆ ਜਾਂਦੇ ਨੇ ਹਾਊ ਵੀ ਡੂਇੰਗ ਫॉर ਟਾਈਮ ਗਾਇਸ I think very good. So, questions. yeah, okay. So ਇਹਦੇ ਬਾਰੇ ਆਪਾਂ ਕੀ ਕਰ ਸਕਦੇ ਹਾਂ ਜੇ ਆਪਾਂ ਨੂੰ ਪਤਾ ਕਿ ਆਪਣੀ ਜਿਹੜੀ ਕਮਿਊਨਿਟੀ ਆਪਾਂ ਸਾਰੇ ਜਣ ਬਹੁਤ ਹਾਈ ਐਟ ਰਿਸਕ ਆ for heart diseases what can we do about it so early screening early and often ਹੈ ਆਪਣੇ ਡਾਕਟਰ ਕੋਲ ਜਾਓ ਉਹਨੂੰ ਕਹੋ ਮੇਰਾ ਜਿਹੜੇ ਬਲੱਡ ਟੈਸਟ ਵਗੈਰਾ ਕਰੋ ਮੇਰਾ ਫਿਜ਼ੀਕਲ ਟੈਸਟ ਕਰੋ ਇੱਕ ਵਾਰੀ ਸਾਲ ਦੇ ਵਿੱਚ ਤੁਹਾਡਾ ਫੁੱਲ ਫਿਜ਼ੀਕਲ ਟੈਸਟ ਹੋਣਾ ਚਾਹੀਦਾ ਆ ਇਹ ਵੀ ਤੁਹਾਨੂੰ ਬਹੁਤ ਜ਼ਰੂਰੀ ਕਿ ਤੁਹਾਨੂੰ ਆਪ ਨੂੰ ਵੀ ਪਤਾ ਹੋਣਾ ਚਾਹੀਦਾ ਤੁਹਾਡਾ ਕੋਲੇਸਟ੍ਰੋਲ ਲੈਵਲ ਕੀ ਆ ਤੁਹਾਡਾ ਬਲੱਡ ਪ੍ਰੈਸ਼ਰ ਲੈਵਲ ਕੀ ਆ ਬਲੱਡ ਸ਼ੂਗਰ ਕੀ ਆ ਤੇ ਜਿਹੜਾ BMI ਜਿਹੜਾ ਬੋਡੀ ਸਾਈਜ਼ ਆ ਉਹ ਕੀ ਆ ਬਹੁਤ ਜ਼ਰੂਰੀ ਆ ਕਿਉਂਕਿ ਜੇ ਤੁਹਾਨੂੰ ਇਹ ਪਤਾ ਹੋਊਗਾ ਤੇ ਤੁਹਾਨੂੰ ਜਿਹੜੇ ਆਪਣੀ ਰਿਸਕ ਦਾ ਵੀ ਪਤਾ ਹੋਊਗਾ ਤੇ ਤੁਸੀਂ ਆਪਣੀ ਕੇਅਰ ਚੰਗੀ ਤਰ੍ਹਾਂ ਕਰ ਸਕਦੇ ਆ ਜਿਹੜਾ ਕੋਲੇਸਟ੍ਰੋਲ ਲੈਵਲਸ ਆ ਇਹ ਜਿਹੜਾ ਟੋਟਲ ਕੋਲੇਸਟ੍ਰੋਲ ਆ ਉਹ ਦੋਨਾਂ ਚੀਜ਼ਾਂ ਤੋਂ ਤਿੰਨਾਂ ਚੀਜ਼ਾਂ ਤੋਂ ਬਣਿਆ ਹੁੰਦਾ ਬੈਡ ਕੋਲੇਸਟ੍ਰੋਲ ਗੁੱਡ ਕੋਲੇਸਟ੍ਰੋਲ ਤੇ ਟ੍ਰਾਈਗਲਿਸਰਾਈਡਸ ਜਿਹੜਾ ਟੋਟਲ ਕੋਲੇਸਟ੍ਰੋਲ ਉਹਦੀ ਰੇਸ਼ੋ ਜਿਹੜੀ ਹੁੰਦੀ ਆ ਉਹ ਵੀ ਆਪਾਂ ਨੂੰ ਦੇਖਣੀ ਪੈਂਦੀ ਆ ਇਟ ਸ਼ੁੱਡ ਬੀ ਲੈਸ ਦੈਨ 4 ਤੇ ਜਿਹੜਾ ਟੋਟਲ ਕੋਲੇਸਟ੍ਰੋਲ ਲੈਵਲ ਤੁਹਾਡਾ 200 ਤੱਕ ਤੋਂ ਥੱਲੇ ਹੋਣਾ ਚਾਹੀਦਾ ਆ ਜੇ 200 ਤੇ 229 ਤੱਕ ਆ ਉਹ ਬਾਰਡਰ ਲਾਈਨ ਬਣ ਜਾਂਦੇ ਆ ਓਕੇ ਜਿਹੜਾ LDL ਜਿਹਨੂੰ ਕਹਿੰਦੇ ਨੇ ਬੈਡ ਕੋਲੇਸਟ੍ਰੋਲ
ਇਹ ਤੁਹਾਡਾ ਲੈਸ ਦੈਨ 100 ਹੋਣਾ ਚਾਹੀਦਾ ਫॉर ਸਾਊਥ ਏਸ਼ੀਅਨ। ਇਹ ਜਿਹੜੀਆਂ ਫਿਗਰਸ ਮੈਂ ਤੁਹਾਨੂੰ ਦਿਖਾ ਰਹੀ ਹਾਂ ਸਪੈਸ਼ਲੀ ਸਾਊਥ ਏਸ਼ੀਅਨ ਆਪਣੇ ਲੋਕਾਂ ਲਈ ਐਡਜਸਟ ਕੀਤੀਆਂ ਗਈਆਂ, ਕਿਉਂਕਿ ਜਿਹੜੇ ਗੋਰੇ ਲੋਕਾਂ ਲਈ ਇਹ ਜਰਾ ਥੋੜਾ ਜਿਹਾ ਡਿਫਰੈਂਟ ਬਣ ਜਾਂਦਾ। ਉਹ ਵੀ ਮੈਂ ਸਲਾਈਡ ਤੁਹਾਨੂੰ ਦਿਖਾ ਲੈਣੀ। ਜੇ ਤੁਹਾਡਾ 100 ਤੋਂ ਲੈ ਕੇ 129 ਤੱਕ ਆ, ਉਹ ਵੀ ਠੀਕ ਹੈ ਸਮਝ ਲਓ, ਪਰ ਤੁਸੀਂ ਬੋਰਡਰ ਲਾਈਨ ਬਣ ਰਹੇ ਆ, ਰਾਈਟ। ਤੇ ਜੇ ਜ਼ਿਆਦਾ ਜਿਹੜਾ ਸਭ ਤੋਂ ਜ਼ਿਆਦਾ ਹਾਈ ਹੁੰਦਾ ਉਹ ਹੈਗਾ 160 to 189। ਸੋ ਇਹ ਵੀ ਜਿਹੜੇ ਫਿਗਰਸ ਹੈ ਇਹ ਅਮਰੀਕਨ ਫਿਗਰਸ ਨੇ, ਇਹ ਵੀ ਮੈਂ ਤੁਹਾਨੂੰ ਦੱਸੂਗੀ ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਕਨਵਰਟ ਕਰ ਸਕਦੇ ਹਾਂ। ਜਿਹੜਾ ਤੁਹਾਡਾ ਟ੍ਰਾਈਗਲਿਸਰਾਈਡ ਹੁੰਦਾ ਉਹ ਲੈਸ ਦੈਨ 150 ਹੋਣਾ ਚਾਹੀਦਾ ਆ। ਜਿਹੜਾ ਗੁੱਡ ਕੋਲੇਸਟ੍ਰੋਲ ਜਿਹਨੂੰ ਕਹਿੰਦੇ ਨੇ HDL ਗੁੱਡ ਕੋਲੇਸਟ੍ਰੋਲ, ਉਹ ਮਰਦਾਂ ਲਈ 40 ਤੋਂ ਉੱਪਰ ਹੋਣਾ ਚਾਹੀਦਾ ਆ ਤੇ ਤੀਵੀਆਂ ਲਈ 50। ਤੇ ਜਿਹੜਾ ਸਭ ਤੋਂ ਵਧੀਆ ਹੁੰਦਾ ਆ ਜੇ 60 ਤੋਂ 60 ਤੋਂ ਉੱਤੇ ਹੋਵੇ ਉਹ ਸਾਰਿਆਂ ਨੂੰ ਅੱਛਾ ਹੁੰਦਾ ਆ। ਆ ਦਿੱਤੀ ਹੋਇਆ ਕੰਪੈਰੀਜ਼ਨ ਕਿ ਜੇ ਜਿਹੜਾ ਤੁਹਾਡਾ ਬਲੱਡ ਲੈਵਲ ਆਪਾਂ ਨਾ ਕਿੰਨਾ ਆ ਤਾਂ ਅਮਰੀਕਨ ਦਾ ਕਿੰਨਾ ਆ, ਅਮਰੀਕਨ ਜਾਂ ਕੈਨੇਡੀਅਨ ਲਾਈਕ ਜੌਨ। ਜੇ ਆ ਹੁਣ ਹੈਗਾ ਮੈਂ ਮਿਲੀਗ੍ਰਾਮ ਚ ਕੀਤਾ, ਜਿਹੜਾ ਹੈਗਾ 120 ਮਿਲੀਗ੍ਰਾਮ ਆਪਣੇ ਇੰਡੀਅਨ ਦੇ ਲਈ ਲੈਵਲ ਰੱਖਿਆ ਉਹ 222 ਗ੍ਰਾਮ ਬਣ ਜਾਂਦਾ ਆ ਅਮਰੀਕਨ ਜਾਂ ਵਾਈਟ ਪੀਪਲ ਲਈ। ਸੋ ਦੇਖ ਲਓ ਕਿੰਨਾ ਫਰਕ ਆ। ਉਹਨੇ ਐਡਜਸਟ ਕਰਤਾ ਕਿਉਂਕਿ ਆਪਾਂ ਜ਼ਿਆਦਾ ਐਟ ਰਿਸਕ ਆ ਇੱਦਾਂ ਦੇ ਹਾਰਟ ਡਿਜ਼ੀਜ਼ ਲਈ, ਇਸ ਕਰਕੇ ਸਾਰਾ ਕੁਝ ਐਡਜਸਟ ਕੀਤਾ ਗਿਆ ਆ। ਜਿਹੜਾ BMI ਉਹ ਵੀ ਆਪਣਾ ਡਿਫਰੈਂਟ ਦਿੱਤਾ ਆ ਕਿ ਉਹ ਜਾਣ ਕੇ ਉਹਨੇ ਥੋੜੇ ਨੰਬਰ ਰੱਖੇ ਹੋਏ, ਘੱਟ ਨੰਬਰ, ਕਿਉਂਕਿ ਆਪਾਂ ਨੂੰ ਪਹਿਲਾਂ ਹੀ ਇਹਦਾ ਕੁਛ ਨਾ ਕੁਛ ਇਲਾਜ ਕਰਨਾ ਚਾਹੀਦਾ। ਜਦੋਂ ਆਪਾਂ ਜੇ ਹੁਣ 120 ਤੇ ਆ, ਆਪਾਂ ਨੂੰ ਸੋਚਣਾ ਪੈਣਾ ਵੀ ਆਪਾਂ ਕੁਛ ਕਰੀਏ ਕਿ ਨਾ। ਜਿਹੜਾ ਗੋਰਾ ਬੰਦਾ ਆ ਉਹਦਾ 220 ਤੇ ਹੋਏਗਾ ਤਾਂ ਫਿਰ ਆਪਾਂ ਉਹ ਸੋਚਣ ਲੱਗਦੇ ਆ। ਫਰਕ ਹੈ ਨਾ। ਆਪਾਂ ਨੂੰ ਡਿਸਕ੍ਰਿਮੀਨੇਸ਼ਨ ਬਹੁਤ ਹੁੰਦਾ, ਰੱਬ ਨੇ ਵੀ ਡਿਸਕ੍ਰਿਮੀਨੇਸ਼ਨ ਕੀਤਾ ਹੈ ਤੇ ਆਪਣਾ ਰੰਗ ਬਰਾਊਨ ਹੋਣ ਕਰਕੇ ਵੀ ਡਿਸਕ੍ਰਿਮੀਨੇਸ਼ਨ ਹੈ। ਜਿਹੜਾ ਬਲੱਡ ਪ੍ਰੈਸ਼ਰ ਆ ਉਹ ਵੀ ਤੁਹਾਨੂੰ ਜਾਣਨ ਦੀ ਲੋੜ ਹੈ ਕਿ ਕਿੰਨਾ ਕਿਹੜਾ ਬਲੱਡ ਪ੍ਰੈਸ਼ਰ ਅੱਛਾ ਹੁੰਦੇ, ਕਿਹੜੇ ਨੰਬਰ। ਇੱਕ ਤਾਂ ਜਦੋਂ ਤੁਸੀਂ ਡਾਕਟਰ ਦੇ ਜਾਂਦੇ ਹੋ ਤੁਹਾਨੂੰ ਕਹਿ ਦਿੰਦੇ 120 80 ਆ ਜਾਂ ਕਿੱਦਾਂ। ਉਹ ਜਿਹੜਾ ਉੱਪਰਲਾ ਨੰਬਰ ਉਹਨੂੰ ਕਹਿੰਦੇ ਸਿਸਟੋਲਿਕ ਨੰਬਰ, ਉਹ ਤੁਹਾਡਾ 130 ਤੋਂ ਥੱਲੇ ਥੱਲੇ ਹੋਣਾ ਚਾਹੀਦਾ। ਜਦੋਂ 130 ਤੋਂ ਉੱਪਰ ਚੱਲਣਾ ਹੋਣਾ ਸ਼ੁਰੂ ਹੋ ਜਾਂਦਾ ਫਿਰ ਆਪਾਂ ਨੂੰ ਫਿਕਰ ਕਰਨ ਦੀ ਲੋੜ ਆ। ਜਿਹੜਾ ਡਾਇਸਟੋਲਿਕ ਜਿਹੜਾ ਥੱਲੇ ਦੀ ਨੰਬਰ ਹੁੰਦੀ ਆ ਉਹ ਕੋਸ਼ਿਸ਼ ਕਰਨੀ ਚਾਹੀਦੀ ਕਿ 80 ਤੱਕ ਰਹੇ ਜਾਂ 80 ਤੋਂ ਥੱਲੇ। ਇਹ ਤੋਂ ਉੱਪਰ ਜਾਣਾ ਸ਼ੁਰੂ ਹੋ ਜਾਵੇ, ਬੋਰਡਰ ਲਾਈਨ ਬਣਨਾ ਸ਼ੁਰੂ ਹੋ ਜਾਂਦਾ, ਫਿਰ ਆਪਾਂ ਨੂੰ ਕੁਝ ਕਰਨਾ ਪੈਂਦਾ ਆ। ਜਿਹੜਾ weight ਆ ਉਹ ਵੀ ਅੱਛਾ ਰੱਖਣਾ ਬਹੁਤ ਚੰਗੀ ਗੱਲ ਆ। ਜਿੰਨਾ ਇਹ ਘੱਟ weight ਹੋਗਾ ਉਨਾ ਹੀ ਚੰਗਾ ਆ। ਜਿਹਨੂੰ ਬੋਡੀ ਮੈਸ ਇੰਡੈਕਸ ਕਹਿੰਦੇ ਨੇ BMI, ਫੋਰ ਆਪਣੇ ਲੋਕਾਂ ਲਈ 23 ਤੇ ਰੱਖਿਆ ਆ, ਜਿਹੜੇ ਗੋਰਿਆਂ ਲਈ ਉਹਨਾਂ ਦੇ 25 ਤੇ ਹੁੰਦਾ। ਸੋ ਇਹ ਅਗੇਨ ਆਪਾਂ ਆਪਣਾ ਭਾਰ ਵੀ ਥੋੜਾ ਹੋਣਾ ਚਾਹੀਦਾ ਆ। ਸੋ ਜੇ ਤੁਹਾਡੀ BMI ਹੈਗਾ 18.5 ਉਹ ਲੈਸ, ਤੁਸੀਂ ਅੰਡਰਵੇਟ ਆ। ਜਿਹੜਾ ਓਵਰਵੇਟ ਬਣ ਜਾਂਦਾ 23.1 ਤੋਂ 25। ਜਿਹੜਾ ਓਬੀਸ ਨੂੰ ਕਹਿੰਦੇ ਉਹ ਜਿਹੜਾ 25 ਤੋਂ ਵੱਧ ਹੋਵੇ। ਜਿਹੜੀ ਰੇਸ਼ੋ ਆਪਣੀ ਆਹ ਕਮਰ ਤੋਂ ਲੈ ਕੇ ਆਪਣੇ ਹਿਪਸ ਤੱਕ ਆ ਉਹ ਵੀ ਬਹੁਤ ਜ਼ਰੂਰੀ ਆ ਕਿ ਕਿੰਨੀ ਹੁੰਦੀ ਆ। ਟਾਰਗੇਟ ਆਪਣੇ ਆਦਮੀਆਂ ਲਈ ਹੁੰਦੀ 0.90 ਤੇ ਤੀਵੀਆਂ ਹੁੰਦੀ ਆ 0.85। ਇਹ ਵੀ ਬਹੁਤ ਜ਼ਰੂਰੀ ਆ ਦੇਖਣੀ ਵੀ ਕਿਹੋ ਜਿਹੀ ਆ। ਜਿਹਨੂੰ ਆਪਾਂ ਬੋਡੀ ਮੈਸ ਇੰਡੈਕਸ ਕਹਿੰਦੇ, ਕਿਸ ਤਰ੍ਹਾਂ ਕੈਲਕੂਲੇਟ ਕਰੀਦਾ ਆ। ਇਹ ਜੇ ਤੁਸੀਂ ਆਪਣਾ ਜਿਹੜਾ weight ਆ ਉਹਨੂੰ ਆਪਣੀ ਹਾਈਟ ਸਕੁਅਰ ਦੇ ਨਾਲ ਕਰੋ ਤੇ ਉਹਦੇ ਨਾਲ ਤੁਹਾਨੂੰ ਪਤਾ ਲੱਗ ਜਾਂਦਾ। ਇਹ ਜੇ ਇੰਟਰਨੈਟ ਤੇ ਜਾਵੋ ਸਾਰੇ ਇਹ ਤੁਹਾਨੂੰ ਚਾਰਟਸ ਮਿਲ ਸਕਦੇ ਆ, ਜਾਂ ਤੁਸੀਂ ਆਪਣੇ ਜਿਹੜੇ ਵੀ ਤੁਹਾਡੇ ਹੈਲਥ ਡਿਪਾਰਟਮੈਂਟ ਦਾ ਨਿਊਟ੍ਰੀਸ਼ਨਿਸਟ ਆ ਉਹਦੇ ਕੋਲ ਜਾ ਕੇ ਤੁਸੀਂ ਪਤਾ ਕਰ ਸਕਦੇ ਆ ਵੀ ਸਾਡਾ ਮੈਜਰ ਕਰ ਦਿਓ। ਬਲੱਡ ਸ਼ੂਗਰ ਬਹੁਤ ਵੱਡਾ ਪ੍ਰੋਬਲਮ ਹੈ ਆਪਣੀ ਕਮਿਊਨਿਟੀ ਦੇ ਵਿੱਚ ਇਸ ਵੇਲੇ। ਆਪਾਂ ਨੂੰ ਡਾਇਬੀਟੀਜ਼ ਬਹੁਤ ਹੁੰਦੀ। ਸੋ ਤੁਸੀਂ ਸੋਚੋਗੇ ਕਿ ਦਿਲ ਦਾ ਤੇ ਡਾਇਬੀਟੀਜ਼ ਦਾ ਕੀ ਆ, ਕਿਉਂ ਕਹਿ ਰਹੇ ਆ। ਇਹ ਸਾਰੇ ਕਨੈਕਟਡ ਆ। ਹਾਈਪਰਟੈਂਸ਼ਨ, ਡਾਇਬੀਟੀਜ਼ ਤੇ ਹਾਰਟ ਡਿਜ਼ੀਜ਼ ਸਾਰੇ ਕਨੈਕਟਡ ਆ। ਜਿਨ੍ਹਾਂ ਨੂੰ ਡਾਇਬੀਟੀਜ਼ ਉਹਨਾਂ ਨੂੰ ਹਾਰਟ ਡਿਜ਼ੀਜ਼ ਹੋਣੇ ਆ, ਨਾਲ ਉਹਨਾਂ ਨੂੰ ਹਾਈਪਰਟੈਂਸ਼ਨ ਵੀ ਹੁੰਦੀ ਆ। ਸੋ ਜੇ ਇਹ ਵੀ ਕਿਸ ਤਰ੍ਹਾਂ ਤੁਸੀਂ ਪਤਾ ਕਰ ਸਕਦੇ ਆ ਤੁਹਾਨੂੰ ਅਗੇਨ ਜੇ ਤੁਸੀਂ ਡਾਕਟਰ ਦੇ ਉੱਦਾਂ ਹੀ ਜਾ ਕੇ ਆਪਣਾ ਬਲੱਡ ਟੈਸਟ ਕਰਾਉਣੇ ਆ, ਹੋ ਸਕਦਾ ਉਹ ਥੋੜਾ ਜਿਹਾ ਹਾਈ ਹੋਵੇ ਜਾਂ ਕੋਈ ਉਹਨਾਂ ਨੂੰ ਸ਼ੱਕ ਪੈਂਦੀ ਹੋਵੇ, ਫਿਰ ਤੁਹਾਡਾ ਫਾਸਟਿੰਗ ਬਲੱਡ ਸ਼ੂਗਰ ਕਰਨੀ ਚਾਹੀਦੀ ਆ ਤੇ ਉਹਦੇ ਨਾਲ ਪਤਾ ਲੱਗ ਜਾਂਦਾ ਕਿ ਤੁਸੀਂ ਪ੍ਰੀ ਡਾਇਬੈਟਿਕ ਆ ਜਾਂ ਕਿ ਡਾਇਬੈਟਿਕ ਆ ਤੇ ਫਿਰ ਉਹਦੇ ਵੀ ਇਲਾਜ ਕਰਨ ਦੀ ਲੋੜ ਆ। ਵੀ ਆਰ ਆਲਮੋਸਟ ਫਿਨਿਸ਼। ਸੋ ਮੇਰਾ ਮੈਸੇਜ ਤੁਹਾਨੂੰ ਕੀ ਆ ਕਿ ਤੁਸੀਂ ਆਪਣੇ ਲਾਈਫ ਦਾ ਆਪ ਕੰਟਰੋਲ ਕਰੋ,
ਕਿ ਸਿੱਖੋ ਜਿਸ ਤਰ੍ਹਾਂ ਤੁਸੀਂ ਸਾਰੇ ਜਣੇ ਆਏ ਆ ਅੱਜ ਤੁਸੀਂ ਸਿੱਖਣ ਆਏ ਆ ਕਿ ਕੀ ਰਿਸਕ ਹੈਗੀ ਆ ਤੇ ਕਿਸ ਤਰ੍ਹਾਂ ਆਪਾਂ ਇਹਦੇ ਨਾਲ ਡੀਲ ਕਰ ਸਕਦੇ ਹਾਂ ਕਿਉਂਕਿ ਸਾਡੇ ਕੋਲ ਇੰਨਾ ਟਾਈਮ ਨਹੀਂ ਹੈ ਤੁਹਾਨੂੰ ਅਸੀਂ ਡਾਈਟ ਬਾਰੇ ਵੀ ਨਹੀਂ ਸਾਰਾ ਕੁਝ ਦੱਸ ਸਕਦੇ ਕਾਫੀ ਕੁਝ ਹੈਗਾ ਜਿਹੜਾ ਕਿ ਦੱਸਣਾ ਚਾਹੀਦਾ ਸੀ ਇੱਕ ਮੈਂ ਗੱਲ ਦੱਸਣੀ ਸੀ ਕਿ ਜਿਹੜਾ ਆਪਾਂ ਕਹਿੰਦੇ ਸੀ ਨਾ ਓਮੇਗਾ 3 ਤੁਸੀਂ ਕਹੋਗੇ ਜਿਹੜਾ ਬਹੁਤ ਜ਼ਰੂਰੀ ਆ ਤਾਂ ਕਿ ਤੁਹਾਨੂੰ ਕੋਈ ਹਾਰਟ ਰਿਸਕ ਨਾ ਹੋ ਜਾਵੇ ਜਿਹੜੀ ਕਿ ਆਪਾਂ ਨੂੰ ਫਿਸ਼ ਤੋਂ ਮਿਲਦੀ ਜੇ ਤੁਸੀਂ ਫਿਸ਼ ਨਹੀਂ ਖਾ ਸਕਦੇ ਫਲੈਕਸ ਸੀਡ ਜਿਹੜੀਆਂ ਹੁੰਦੀਆਂ ਆਪਣੇ ਉਹਨੂੰ ਅਲਸੀ ਕਹਿੰਦੇ ਆ ਨਾ ਅਲਸੀ ਦੀਆਂ ਸੀਡਸ ਉਹਨਾਂ ਤੋਂ ਤੁਹਾਨੂੰ ਇਹ ਮਿਲ ਸਕਦਾ ਓਮੇਗਾ 3 ਸਨਫਲਾਵਰ ਸੀਡਸ ਨਟਸ ਜਿਹੜੇ ਹੁੰਦੇ ਆ ਜਿੱਦਾਂ ਆਲਮੰਡਸ ਐਂਡ ਵਾਲਨਟਸ ਕੈਸ਼ੂ ਨਟਸ ਉਹਨਾਂ ਤੋਂ ਮਿਲ ਜਾਂਦੇ ਪਰ ਜਿਹੜੇ ਆਲਮੰਡਸ ਆ ਜੇ ਤੁਸੀਂ ਬਦਾਮ ਖਾਣੇ ਵੀ ਆ ਬਹੁਤ ਖਿਆਲ ਨਾਲ ਖਾਣੇ ਪੈਂਦੇ ਆ 5 ਦਿਨ ਦੇ 5 ਇਹ ਤੋਂ ਬਾਅਦ ਨਹੀਂ ਖਾਣੇ ਠੀਕ ਹੈ ਤੇ ਜਾਂ ਤੁਸੀਂ ਹਾਂਜੀ ਪੀਨਟਸ ਜੋ ਵੀ ਮਿਲ ਜਾਂਦਾ ਪਰ ਅਗੇਨ ਬਹੁਤ ਥੋੜੇ ਖਾਣੇ ਪੈਂਦੇ ਲਾਈਕ ਲਿਟਲ ਹੈਂਡਫੁਲ ਕਿਉਂਕਿ ਇਹ 'ਚ ਪ੍ਰੋਟੀਨ ਵੀ ਹੁੰਦੀ ਆ ਤੇ ਫੈਟ ਵੀ ਕਾਫੀ ਹੁੰਦਾ ਆ ਜਿਹੜੀ I don't know if this is available to the public. I guess it is. ਆ ਜਿਹੜੀ ਬੁੱਕ ਹੈ ਬਹੁਤ ਅੱਛੀ ਬੁੱਕ ਹੈ ਇਹਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ ਵੀ ਤੁਹਾਨੂੰ ਕਿੱਦਾਂ ਕੀ ਖਾਣਾ ਚਾਹੀਦਾ ਜਿਹੜੇ ਆਲਮੰਡਸ ਆ ਇਹਨਾਂ ਦੇ ਵਿੱਚ ਕੈਲੋਰੀਜ਼ ਬਹੁਤ ਹੁੰਦੀਆਂ ਆ ਜੇ ਤੁਸੀਂ ਬਦਾਮ 100 ਗ੍ਰਾਮ ਬਦਾਮ ਖਾਂਦੇ ਆ ਨਾ ਇਹਦੇ ਵਿੱਚ ਹੈਗੀਆਂ ਨੇ 600 ਕੈਲੋਰੀਜ਼ ਤਾਕਤ ਜਿਹੜੀ ਆਪਾਂ ਮੋਟੇ ਬਣਾਉਂਦੀ ਹੈ ਜਿੰਨੀਆਂ ਜ਼ਿਆਦਾ ਕੈਲੋਰੀ ਆਪਾਂ ਖਾਂਦੇ ਉਹਨੇ ਆਪਾਂ ਮੋਟੇ ਹੁੰਦੇ ਸੋ ਕੈਲੋਰੀਜ਼ 600 ਕੈਲੋਰੀਜ਼ ਇਹਦੇ ਵਿੱਚ ਜਿਹੜਾ ਫੈਟ ਆ ਜਿਹੜਾ ਕਿ ਆਪਾਂ ਨੂੰ ਉਹ ਵੀ ਨਹੀਂ ਬਹੁਤਾ ਖਾਣਾ ਚਾਹੀਦਾ 53 ਗ੍ਰਾਮਸ ਫੈਟ ਬਣ ਜਾਂਦਾ ਇਹਦੇ ਵਿੱਚ ਤੇ ਜੇ ਫਿਰ ਇਹਦੇ ਵਿੱਚ ਜਿਹੜਾ ਫੈਟ ਹੁੰਦਾ ਉਹਨੂੰ ਵੀ ਆਪਾਂ ਸੈਚੂਰੇਟਡ ਫੈਟ ਉਹ ਸਾਰਾ ਕੁਝ ਹੁੰਦਾ ਜਿਹੜੇ ਕੈਸ਼ੂ ਨਟਸ ਆ ਉਹਨਾਂ 'ਚ ਆਲਮੰਡਸ ਨਾਲੋਂ 20 ਕੈਲੋਰੀ ਘੱਟ ਆ ਸਮ ਤੇ ਜਿਹੜੀਆਂ ਫਲੈਕਸ ਸੀਡ ਆ ਉਹਦੇ ਵਿੱਚ ਸੇਮ 100 ਗ੍ਰਾਮ ਫਲੈਕਸ ਸੀਡ ਜਿਹੜੀਆਂ ਉਹਦੇ ਵਿੱਚ 500 ਕੈਲੋਰੀ ਆ ਤੇ ਜਿਹੜਾ ਕੋਕੋਨਟ ਮੀਟ ਜਿਹੜੇ ਲੋਕ ਕੋਕੋਨਟ ਖਾਂਦੇ ਆ ਉਹਦੇ ਵਿੱਚ 700 ਬਣ ਜਾਂਦੀ ਆ ਤੇ ਜਿਹੜਾ ਐਡਵੋਕਾਡੋ ਦੇਖਿਆ ਉਹਨਾਂ ਜਿਹੜਾ ਗ੍ਰੀਨ ਫਰੂਟ ਹੁੰਦਾ ਉਹਦੇ ਵਿੱਚ 177 ਨੇ ਸੋ ਇਦਾਂ ਆ ਜੇ ਤੁਸੀਂ ਕਿਤੇ ਬੁੱਕ ਲੈ ਸਕਦੇ ਬਹੁਤ ਚੰਗੀ ਬੁੱਕ ਆ ਤੇ ਜਿਹੜਾ ਆਪਣਾ ਰੋਇਲ ਕਲੰਬੀਅਨ ਸਰੀ ਰੋਇਲ ਕਲੰਬੀਅਨ ਹਸਪੀਟਲ ਚ ਇੱਕ ਡਾਕਟਰ ਉਹ ਗਏ ਉਹ ਤੋਂ ਲਈਆਂ ਸੀ ਅਸੀਂ ਇਹ ਬਹੁਤ ਅੱਛੀ ਬੁੱਕ ਆ ਤੇ ਇਹ ਸੀਗੀ ਮੇਰੇ ਖਿਆਲ $20 ਪਰ ਇਹਦੇ ਵਿੱਚ ਟਾਈਟਲ ਤੁਸੀਂ ਇੱਕ ਵਾਰ ਕੋਲ ਤੋਂ ਮੈਂ ਵੀ ਲਾਇਬ੍ਰੇਰੀ ਦੇ ਵਿੱਚ ਲਾਇਬ੍ਰੇਰੀ ਤੁਸੀਂ ਲਾਇਬ੍ਰੇਰੀ ਚ ਰਿਕੁਐਸਟ ਕਰ ਸਕਦੇ ਲਾਇਬ੍ਰੇਰੀ ਮੇਬੀ ਦ ਲਾਇਬ੍ਰੇਰੀ ਦੈਟਸ ਅ ਗੁੱਡ ਆਈਡੀਆ ਅਗਰ ਤੁਸੀਂ ਕਹੋਗੇ ਆਪਣੀ ਲਾਇਬ੍ਰੇਰੀ ਵਾਲਿਆਂ ਨੂੰ ਇਸ ਹੈਗਾ ਹਾਊ ਟੂ ਬੀਟ ਦ ਹਾਰਟ ਡਿਜ਼ੀਜ਼ ਐਪੀਡੈਮਿਕ ਅਮੰਗ ਸਾਊਥ ਏਸ਼ੀਅਨ ਇਹ ਬਹੁਤ ਅੱਛੀ ਬੁੱਕ ਆ ਕਿਉਂਕਿ ਅਸੀਂ ਸਾਰੇ ਜਾਣੇ ਬਹੁਤ ਫਿਕਰਮੰਦ ਆ ਇਸ ਬਿਮਾਰੀ ਬਾਰੇ ਲਾਸਟ ਈਅਰ ਇੱਥੇ ਬਹੁਤ ਵੱਡੀ ਕਾਨਫਰੰਸ ਹੋਈ ਸੀ ਕਿ ਸਾਰੀ ਦੁਨੀਆ ਤੋਂ ਆਏ ਸੀਗੇ ਡਾਕਟਰ ਪਰ ਬਹੁਤੇ ਜ਼ਿਆਦਾ ਸੀਗੇ ਇੰਡੀਆ ਤੋਂ ਤਾਂ ਇੱਥੇ ਜਿਹੜੇ ਇੰਡੀਅਨ ਡਾਕਟਰਸ ਆ ਉਹਨੇ ਇਕੱਠੇ ਹੋ ਕੇ ਸਲਾਹ ਕੀਤੀ ਸੀਗੀ ਵੀ ਦੇਖੀਏ ਕੀ ਕੁਛ ਆਪਾਂ ਆਪਣੇ ਇੰਡੀਅਨ ਲਈ ਕਰ ਸਕਦੇ ਹਾਂ ਸਟੱਡੀ ਹੋਈ ਹੈ ਤੇ ਬੈਕ ਇੰਡੀਆ 'ਚ ਵੀ ਇਦਾਂ ਹੀ ਹੁੰਦੀ ਹੈ ਹਾਂਜੀ ਇੰਡੀਆ 'ਚ ਬਹੁਤ ਜ਼ਿਆਦਾ ਕਿਉਂਕਿ ਆਪਣਾ ਲਾਈਫ ਸਟਾਈਲ ਬਹੁਤ ਚੇਂਜ ਹੋ ਗਿਆ ਪਹਿਲੇ ਦਿਨਾਂ 'ਚ ਆਪਾਂ ਸਾਰੇ ਪੰਜਾਬ ਤੋਂ ਆਏ ਕੰਮ ਕਰਦੇ ਸੀਗੇ ਖੇਤਾਂ ਦੇ ਵਿੱਚ ਕੰਮ ਕਰਦੇ ਸੀ ਰੋਜ਼ ਤੁਰ ਕੇ ਜਾਈਦਾ ਸੀ ਹੁਣ ਆਪਾਂ ਤੁਰਨਾ ਬੰਦ ਕਰ ਦਿੱਤਾ ਆ ਤੁਰਦੇ ਨਹੀਂ ਹੈਗੇ ਇੱਥੇ ਕਾਰਾਂ ਦੇ ਵਿੱਚ ਜਾਂਦੇ ਆ 57 ਦੇ ਵਿੱਚ ਬੈਸਟ ਹੈਲਥ ਪੰਜਾਬ ਦੀ ਹੈ ਅੱਛਾ ਨੋਟ ਐਨੀ ਮੋਰ ਪੰਜਾਬ ਦੇ ਵਿੱਚ ਐਡਿਕਸ਼ਨ ਹਾਰਟ ਉਹਨਾਂ ਨੇ ਰੀਜ਼ਨ ਦਿੱਤੇ ਸੀ ਡਿਜ਼ੀਜ਼ ਉਹਦੇ ਕਿ ਕਿਉਂ ਕਿ ਮੈਨੂਅਲ ਕੰਮ ਕਰਦੇ ਆ ਦੇ ਗਟ ਨੋ ਫ੍ਰਿਜ ਦੇ ਈਟ ਫਰੈਸ਼ ਤੇ ਉਹਦਾ ਰੀਜ਼ਨ ਦੱਸਿਆ ਸੀ ਜੇ ਕੰਮ ਕਰਨ ਜਾਣਾ ਤੁਰ ਕੇ ਜਾਣਾ ਇਸ ਆਟੋਮੈਟਿਕਲੀ ਐਕਸਰਸਾਈਜ਼ ਸੋ ਦਾ ਰੀਜ਼ਨ ਦੱਸਿਆ ਇਹ ਤਾਂ ਉੱਥੇ ਇੰਡੀਆ 'ਚ ਪਹਿਲਾਂ ਵੀ ਸਟੱਡੀ ਹੋ ਚੁੱਕੀ ਕਿ ਜਿਹੜੇ ਲੋਕ ਸ਼ਹਿਰਾਂ 'ਚ ਰਹਿੰਦੇ ਆ ਉਹਨਾਂ ਨੂੰ ਜ਼ਿਆਦਾ ਬਿਮਾਰੀਆਂ ਲੱਗਦੀਆਂ ਜਿਹੜੇ ਪਿੰਡਾਂ 'ਚ ਰਹਿੰਦੇ ਉਹਨਾਂ ਨੂੰ ਘੱਟ ਲੇਕਿਨ ਹੁਣ ਇਹ ਸਭ ਕੁਝ ਚੇਂਜ ਹੋ ਰਿਹਾ ਆ ਮੈਂ ਫਰਵਰੀ ਦੇ ਵਿੱਚ ਉੱਥੋਂ ਇੰਡੀਆ ਤੋਂ ਆਈ ਹਾਂ ਹਰ ਇੱਕ ਦੇ ਕੋਲ ਕਾਰ ਆ ਹਰ ਇੱਕ ਕੋਲ ਸਕੂਟਰ ਆ ਕੋਈ ਬੱਚਾ ਕੰਮ ਨੌਜਵਾਨ ਬੱਚੇ ਦਾ ਕੰਮ ਕਰਦੇ ਹੀ ਨਹੀਂ ਹੈਗੇ ਤੇ ਕੋਈ ਤੁਰ ਕੇ ਨਹੀਂ ਰਾਜੀ ਜਿਹੜੀਆਂ ਸਬਜ਼ੀਆਂ ਆਪਾਂ ਘਰਾਂ ਦੇ ਵਿੱਚ ਉਗਾਈ ਦੀਆਂ ਸੀ ਤੇ ਖਾਈ ਦੀਆਂ ਸੀ ਹੁਣ ਸਾਰੇ ਬਾਹਰੋਂ ਖਰੀਦੇ ਉਹ ਜਿਹੜੇ ਪੈਸਟੀਸਾਈਡ ਪਾਏ ਹੁੰਦੇ ਗਰੋ ਕਰਨ ਲਈ ਉਹ ਬੜੇ ਮਾੜੇ ਨੇ
ਹੁਣ ਇੱਥੇ ਤਾਂ ਟ੍ਰੈਂਡ ਆ ਰਿਹਾ ਕਿ ਸਾਰੇ ਲੋਕ ਘਰਾਂ ਦੇ ਵਿੱਚ ਆਪਣੀਆਂ ਸਬਜ਼ੀਆਂ ਬਣਾ ਰਹੇ ਨੇ। ਆਮ ਟ੍ਰਾਈਂਗ ਟੂ ਗਰੋ ਮਾਈ ਓਨ ਵੈਜੀਟੇਬਲਸ ਰਾਈਟ। ਮੈਂ ਇੰਡੀਆ ਤੋਂ ਲੈ ਕੇ ਆਈ ਹਾਂ 20 ਤਾਰੇ ਮੀਰੇ ਦਾ, ਉਹ ਮੇਰਾ ਇੰਨੇ ਬੂਟੇ ਹੋਏ ਹੋ ਆ ਹੁਣ। ਸੋ ਯੂ ਨੋ ਇਟਸ ਗੁੱਡ ਟੂ ਹੈਵ ਅ ਹੈਲਥੀ ਲਾਈਫ ਸਟਾਈਲ। ਤੇ ਮੇਰਾ ਮੈਸੇਜ ਹੈ ਕਿ ਟੇਕ ਕੰਟਰੋਲ ਆਫ ਯੋਰ ਓਨ ਹੈਲਥ, ਕਿ ਤੁਸੀਂ ਨਾ ਆਪਣੀ ਸਿਹਤ ਬਾਰੇ ਲੁੱਕ ਆਫਟਰ ਕਰੋਗੇ, ਕੌਣ ਕਰੂਗਾ। ਤੇ ਬਿਕਮ ਨੌਲੇਜਬਲ, ਕਿ ਆਪ ਲਰਨ ਕਰਕੇ ਬਿਕਮ ਨੌਲੇਜਬਲ ਐਂਡ ਚੇਂਜ ਯੋਰ ਲਾਈਫ ਸਟਾਈਲ। ਓਕੇ, ਥੈਂਕ ਯੂ ਫॉर ਲਿਸਨਿੰਗ ਐਂਡ ਦੈਟਸ ਆਲ ਆਈ ਹੈਵ। ਐਨੀ ਕੁਐਸਚਨਸ? ਹਾਂਜੀ, ਇਹਦੇ ਵਿੱਚ ਤੁਸੀਂ ਇਹ ਦੱਸਿਆ ਇੱਕ ਜਗ੍ਹਾ ਦੇ ਉੱਤੇ ਕਿ ਆਪਣਾ ਜਿਹੜਾ ਨਾ ਮੈਡੀਕਲ ਚੈੱਕਅਪ ਕਰਵਾਉਂਦੇ ਰਿਹਾ ਕਰਨਾ। ਹਾਂਜੀ, ਇਹ ਗੱਲ ਸਹੀ ਹੈ ਵੀ ਕਰਵਾਉਂਦੇ ਰਹਿਣਾ ਚਾਹੀਦਾ। ਹਾਂਜੀ, ਲੇਕਿਨ ਅਸੀਂ ਜਦੋਂ ਆਪਣੇ ਫੈਮਿਲੀ ਫਿਜ਼ੀਸ਼ੀਅਨ ਕੋਲ ਜਾਈਏ, ਉਹ ਕਹਿੰਦਾ ਇੱਕ ਗੱਲ ਇੱਕ ਵੇਲੇ ਇੱਕੋ ਗੱਲ ਹੋਊਗੀ, ਬਸ ਉਸ ਤੋਂ ਬਾਅਦ ਨਹੀਂ ਹੋਊਗੀ। ਇਹ ਮਸਲਾ ਸਾਰਿਆਂ ਨਾਲ ਹੈਗਾ। ਹਾਂਜੀ, ਸਭ ਦੇ ਨਾਲ। ਇੱਥੇ ਜਾਂ ਤਾਂ ਇਹ ਮਸਲਾ ਚੇਂਜ ਕਰਵਾਉਣਾ ਚਾਹੀਦਾ, ਇਹਦਾ ਲਾਈਫ ਸਟਾਈਲ ਵੀ ਚੇਂਜ ਹੋਣਾ ਚਾਹੀਦਾ। ਹਾਂਜੀ, ਮੈਡੀਕਲ ਯਾਨੀ ਜਿਹੜਾ ਨਾ ਪੈਟਰਨ ਸਾਡਾ ਇੱਥੇ ਦਾ ਉਹ ਚੇਂਜ ਹੋਣਾ ਚਾਹੀਦਾ। ਇਹ ਨਵਾਂ ਰਿਵਾਜ ਚੱਲਿਆ ਡਾਕਟਰਾਂ ਦੇ ਵਿੱਚ, ਅੱਗੇ ਨਹੀਂ ਸੀ ਹੁੰਦਾ। ਪਹਿਲੇ ਦਿਨਾਂ ਤੁਸੀਂ ਡਾਕਟਰ ਦੇ ਜਾ ਕੇ ਜਿੰਨੇ ਮਰਜ਼ੀ ਚੈੱਕਅਪ ਕਰ ਲਓ। ਗੱਲ ਇਹ ਹੈ ਕਿ ਜੋ ਵੀ ਹੈ ਨਵਾਂ ਸਟਾਈਲ ਡਾਕਟਰ ਨੇ ਬਣਾ ਲਿਆ ਇਸ ਨੂੰ, ਜਾਂ ਪਹਿਲੇ ਤੋਂ ਬਣਾਇਆ ਸੀ, ਜਿਸ ਤਰ੍ਹਾਂ ਵੀ ਹੈ। ਲੇਕਿਨ ਜਿਹੜੇ ਅਸੀਂ ਮਰੀਜ਼ ਹਾਂ, ਸਾਨੂੰ ਥੋੜੀ ਬਹੁਤ ਬਿਮਾਰੀ ਹੈ ਨਾ, ਹੁਣ ਪਰ ਉਮਰ ਜਿਤਨੀ ਹੋ ਗਈ, ਸੀਨੀਅਰ ਹੋਣ ਨਾਲ ਕੋਈ ਨਾ ਕੋਈ ਬਿਮਾਰੀ ਲੱਗੂਗੀ ਜ਼ਰੂਰ। ਉਹ ਫਿਰ ਡਾਕਟਰ ਕੋਲ ਜਾਈਏ, ਉਹ ਕਹਿੰਦਾ one matter at a time please। ਫਿਰ ਤੁਹਾਨੂੰ ਸਪੀਕ ਅਪ ਕਰਨਾ ਪੈਣਾ, ਕਹਿਣਾ ਮੇਰਾ ਹੱਕ ਆ, ਮੈਂ ਤੇਰਾ ਮਰੀਜ਼ ਆ, ਤੈਨੂੰ ਮੈਨੂੰ ਚੈੱਕ ਕਰਨਾ ਪਊਗਾ। just wait outside and we'll have your time। ਇਹ ਜਿਹੜੇ ਡਾਕਟਰ ਨੇ, ਹਾਂਜੀ, ਜਦੋਂ ਤੁਹਾਨੂੰ ਪ੍ਰੈਸਕ੍ਰਾਈਬ ਕਰਦੇ ਮੈਡੀਸਨ, ਇਹਨਾਂ ਨੂੰ ਕੋਈ ਪਰਸੈਂਟੇਜ ਮਿਲਦੀ ਹੈ? ਨਹੀਂ, Because they prescribe too many medicines. yeah, they do. Every time you go, it's different. They go ਇਹ ਮੇਰਾ ਖਿਆਲ I mean, I was thinking maybe they get greedy. no, they do not get any, rest assured they do not get any commission, okay? Oh. The only way they get paid is a Actually, fee it's for very service. respectable, you know, like- ਉਹ ਹੋ ਸਕਦਾ ਕੋਈ ਉਹਨਾਂ ਨੇ ਕੋਈ ਬਣਾਈ ਵੀ ਹੋਗੀ ਇੱਕ ਦੂਜੇ ਨਾਲ, ਫਾਰਮਾਸਿਸਟ ਦੇ ਨਾਲ ਹੋਊਗਾ ਉਹਨਾਂ ਦਾ ਕੋਈ। ਜਿਹੜੀ ਗੱਲ ਹੈ ਨਾ, ਮੈਡੀਕਲ ਐਗਜ਼ਾਮੀਨੇਸ਼ਨ ਕਰਾਓ, You know, medicine overlap. You know, bad actually. ਆਪਾਂ ਨੂੰ ਚਾਹੀਦਾ ਕਿ ਆਪਣੇ ਜਿਹੜੇ ਕੀ ਆ ਗਵਰਨਮੈਂਟ ਵਾਲੇ ਉਹਨਾਂ ਨਾਲ ਗੱਲ ਕਰਨੀ ਚਾਹੀਦੀ। ਇਟਸ ਟਰੂ। ਜਿਹੜਾ ਓਕੇ, ਜਿਹੜੇ ਡਾਕਟਰ ਆ, ਜਦ ਤੁਸੀਂ ਜਾਣਦੇ ਆ, ਮੈਨੂੰ ਆਹ ਪਹਿਲਾਂ ਆਨਸਰ ਕਰ ਲੈਣ ਦਿਓ ਪਲੀਜ਼। ਜਦੋਂ ਆਪਾਂ ਡਾਕਟਰ ਨੂੰ ਮਿਲਣ ਜਾਈਦਾ ਆ, ਜੇ ਤੁਸੀਂ ਰੂਟੀਨ ਵਿਜ਼ਿਟ ਲਈ ਜਾਂਦੇ ਆ, ਜਿਹੜੀ ਕਿ ਕਹੋ ਮੈਨੂੰ ਕੋਲਡ ਜਾਂ ਕੌਫ ਹੋਇਆ ਹੈ, ਬਹੁਤ ਸਿੰਪਲ ਜਿਹੀ, ਉਹਨਾਂ ਨੂੰ ਡਾਕਟਰਾਂ ਕੋਲ $25 ਮਿਲਦੇ ਇੱਕ ਮਰੀਜ਼ ਪਿੱਛੇ, ਰਾਈਟ? ਅੱਗੇ 17 ਹੁੰਦੇ ਸੀ, ਹੁਣ 25 ਮਿਲਦੇ। ਪਹਿਲਾਂ 7 ਹੁੰਦੇ ਸੀ। ਤੁਹਾਡੇ ਕੋਲ ਜ਼ਿਆਦਾ ਫਿਗਰਸ ਹੈ। ਜੇ ਤੁਸੀਂ ਐਕਸਟੈਂਡਡ ਕਾਉਂਸਲਿੰਗ ਵਿਜ਼ਿਟ ਲਈ ਜਾਂਦੇ, ਜਿਹੜੀ ਕਿ 20 ਮਿੰਟਸ ਦੀ ਹੁੰਦੀ ਆ, ਉਹਦੇ ਲਈ ਥੋੜ੍ਹੇ ਜਿਹਾ ਐਕਸਟਰਾ ਹੁੰਦੇ ਪੈਸੇ ਉਹਨਾਂ ਨੂੰ। ਜਦੋਂ ਤੁਸੀਂ ਫੁੱਲ ਫਿਜ਼ੀਕਲ ਕਰਾਉਣੇ, ਉਹਦਾ ਜਿਹੜਾ ਥੋੜ੍ਹੇ ਜਿਹਾ ਹੋਰ ਐਕਸਟਰਾ ਹੁੰਦੇ। ਪਹਿਲੇ ਦਿਨਾਂ 'ਚ ਡਾਕਟਰਸ ਕਾਲ ਕਰਨ ਤੁਹਾਡੇ ਘਰ ਆ ਜਾਂਦੇ ਹੁੰਦੇ ਸੀ ਉਹਨਾਂ ਨੂੰ। ਜੇ 6 ਵਜੇ ਤੋਂ ਬਾਅਦ ਆਉਂਦੇ ਸੀ, ਥੋੜ੍ਹੇ ਜਿਹੇ ਹੋਰ ਪੈਸੇ ਮਿਲਦੇ ਸੀ। ਜੇ 10 ਵਜੇ ਰਾਤ ਦੇ ਬਾਅਦ ਆਉਂਦੇ ਸੀ, ਉਦੋਂ ਵੀ ਜ਼ਿਆਦਾ ਮਿਲਦੇ ਸੀ। ਹੁਣ ਡਾਕਟਰ ਕਾਲਸ ਕਰਨਾ ਛੋੜ ਦਿੱਤਾ ਉਹਨਾਂ ਨੇ। ਉਹਨਾਂ ਨੂੰ ਕਮਿਸ਼ਨ ਨਹੀਂ ਮਿਲਦੀ ਕਿਸੇ ਤਰ੍ਹਾਂ ਦੀ। ਕਈ ਵਾਰੀ ਹੁੰਦਾ ਕਿ ਕੋਈ ਜਿਹੜੀ ਡਰੱਗ ਕੰਪਨੀ ਉਹ ਟਰਾਇਲ ਕਰ ਰਹੀਆਂ ਹੁੰਦੀਆਂ, ਉਹ ਡਾਕਟਰਾਂ ਨੂੰ ਫ੍ਰੀ ਸੈਂਪਲ ਦੇ ਦਿੰਦੇ ਕਿ ਆਹ ਸਾਡਾ ਟਰਾਈ ਕਰੋ ਤੁਸੀਂ। ਹੋ ਸਕਦਾ ਉੱਥੇ ਪਹਿਲੇ ਦਿਨਾਂ 'ਚ ਇੱਦਾਂ ਹੁੰਦਾ ਸੀ ਕਿ ਕੋਈ ਕਾਨਫਰੰਸ ਤੇ ਡਾਕਟਰ ਨੇ ਜਾਣਾ, ਉਹਦਾ ਉਹ ਕਿਰਾਇਆ ਲਾਉਂਦੇ ਹੁੰਦੇ ਸੀ, ਉਹ ਖਾਣ ਦਾ, ਹੋਟਲ 'ਚ ਰਹਿਣ ਦਾ, ਉਹ ਵੀ ਹੁਣ ਉਹਨੇ ਬੰਦ ਕਰ ਦਿੱਤਾ। ਜਿਹੜੀਆਂ ਫਾਰਮਾਸਿਊਟੀਕਲ ਕੰਪਨੀ, ਜਿਹਨਾਂ ਨੂੰ ਕਹਿੰਦੇ ਡਰੱਗ ਜਿਹੜੀਆਂ ਵੇਚਦੀਆਂ, ਉਹ ਕਰਦੇ ਕੋਸ਼ਿਸ਼ ਜ਼ਰੂਰ ਸੀਗੇ ਡਾਕਟਰਾਂ ਨੂੰ ਕੋਈ ਗਿਫਟ ਦੇ ਦੇਣਾ, ਕਿਸੇ ਥਾਂ ਤੇ ਲੈ ਜਾਣਾ, ਲੇਕਿਨ ਉਹਨਾਂ ਨੇ ਉਹ ਬੰਦ ਕੀਤਾ। ਇਸ ਵੇਲੇ ਉਹ ਬੜੇ ਸਟ੍ਰਿਕਟ ਨੇ। ਜਿਹੜੇ ਫਾਰਮਾਸਿਸਟ ਆ, ਉਹਨਾਂ ਨੂੰ ਜਿਹੜੇ ਡਰੱਗ ਕੰਪਨੀਆਂ ਤੋਂ ਕਾਫੀ ਪਰਕਸ ਮਿਲਦੇ ਆ, ਕਾਫੀ ਕੁਝ ਮਿਲਦਾ। ਮੇਰਾ ਰਿਸ਼ਤੇਦਾਰ ਉੱਥੇ ਹੈਗਾ, ਸਕਾਟ ਰੋਡ ਤੇ ਲੱਗਾ ਫਾਰਮਾਸਿਸਟ। ਉਹਨਾਂ ਨੂੰ ਜ਼ਰੂਰ ਮਿਲਦੇ, ਕਿਉਂਕਿ ਉਹ ਇੰਨੇ ਡਰੱਗਸ ਵੇਚਦੇ ਨੇ। ਹੋ ਸਕਦਾ, I don't know. I don't know, but he's actually district manager. Is it? Yeah, in North Sri Lanka. ਨਹੀਂ, ਇਹਦੀ ਗੱਲ ਦਾ ਜਵਾਬ ਤਾਂ ਤੁਸੀਂ ਦਿੱਤਾ ਹਾਂਜੀ, ਹੀ ਨਹੀਂ। ਦੱਸੋ ਹੁਣ ਤੁਹਾਡੀ ਗੱਲ ਕਿਹੜੀ ਸੀ, ਦੱਸੋ। ਮੇਰੀ ਵਾਰੀ ਆ ਗਈ। ਹਾਂਜੀ, ਹੁਣ ਤੁਹਾਡੀ ਗੱਲ। ਇਹ ਗੱਲ ਦਾ ਜਵਾਬ ਹੀ ਨਹੀਂ ਤੁਸੀਂ ਦਿੱਤਾ ਕਿ ਡਾਕਟਰ ਵੇਖਦੇ ਨਹੀਂ, ਉਹ ਕਹਿੰਦੇ ਇੱਕ ਵੇਲੇ ਇੱਕੋ ਗੱਲ ਕਰਾਂਗੇ, ਬਸ ਜੋ ਮਰਜ਼ੀ ਕਰ। ਹਾਂਜੀ, ਹਾਂ, ਕਈ ਜਾਂ ਤਾਂ ਉਹਦੇ ਨਾਲ ਲੜ ਪਓ, ਜਾਂ ਲੜ ਪਾਓ, ਜਾਂ ਤੁਸੀਂ ਆਪਣਾ ਡਾਕਟਰ ਚੇਂਜ ਕਰ ਲਓ। ਡਾਕਟਰ ਜਿੱਥੇ ਮਰਜ਼ੀ ਚੇਂਜ ਕਰ ਲਓ। ਨਹੀਂ ਜੀ, ਸਾਰੇ ਡਾਕਟਰ ਇਦਾਂ ਨਹੀਂ ਪੀਸੀ ਹੈਗੇ। ਦੇ ਵਿੱਚ ਤੇ ਇਹੋ ਜਿਹੀ ਕੋਈ ਇੱਕ ਅੱਧਾ ਲੱਭਦਾ ਹੋਏਗਾ, ਉਹ ਕਹਿੰਦਾ ਅਸੀਂ ਨਵਾਂ ਲੈਣੇ ਨਹੀਂ ਮਰੀਜ਼। ਉਹ ਇਹ ਕਹਿੰਦੇ ਅੱਜ ਕੱਲ ਆਪਣੇ ਡਾਕਟਰਾਂ ਦੀ ਸ਼ੋਰਟੇਜ ਆ। ਸਰੀਰ ਤਾਂ ਕੋਈ ਫਾਈਲ ਹੀ ਨਹੀਂ ਲੈ ਰਿਹਾ।
हाँ जी, because we are short of doctors right now, very short of doctors. ਇਹ ਨਹੀਂ ਤੁਸੀਂ ਦੱਸਿਆ ਵੀ ਇਹ ਸ਼ਾਰਟ ਆਫ ਡਾਕਟਰ ਕੀ ਹੈ, ਕਿਉਂਕਿ ਅਸੀਂ ਡਾਕਟਰਾਂ ਬਾਰੇ ਨੇ ਇੱਥੇ ਗੱਲ ਕਰ ਰਹੇ, ਆਪਾਂ ਗੱਲ ਕਰ ਰਹੇ ਹਾਰਟ ਡਿਜ਼ੀਜ਼ਸ ਤੇ ਰਿਸਕ ਜਿਹੜੀ ਕਿ ਆਪਣੇ ਸਾਊਥ ਏਸ਼ੀਅਨ ਨੂੰ। ਸਾਡਾ ਅੱਜ ਫੋਕਸ, ਕਿਉਂਕਿ ਅਸੀਂ ਜਿਹੜੀ ਸਟੱਡੀ ਕੀਤੀ ਆ UBC ਦੇ ਨਾਲ। ਦੂਸਰਾ ਸਵਾਲ ਇਹ ਹੈ ਕਿ ਮੈਂ ਇੱਥੇ ਨੋਟ ਕੀਤਾ ਵੀ ਤੁਸੀਂ ਦੱਸਿਆ ਉਹ ਓਵਰਵਰਕ ਹੋਣਾ। ਓਵਰ ਕੇ ਓਵਰਵਰਕਿੰਗ, ਹਾਂਜੀ ਓਵਰਵਰਕਿੰਗ ਹੋਣਾ एक स्ट्रेसफुल है। हाँ जी, ये मजबूरी है लोगों की ओवरवर्क होना। 8 घंटे लाजमी उन्होंने काम करनी है, मजबूरी है उन्होंने अगर नौकरी करनी है तो 8 घंटे। हाँ जी, मजबूरी हैगी आ। ये किस तरह सॉल्व किया गया है जेड़ा मसला? ओके, मजबूरी हैगी आ। मजबूरी जे मैनू मैं नहीं कार रखनी, मैं नहीं बहुता बड़ा घर रहना, मैं नहीं मूवियां देखने जाना, मैं जरूर, मैनू जरूरी नहीं है कि मैं काम करा। मैं कीता आ, मेरे बच्चे छोटे छोटे सी, मैनू ना सी लालच कि मेरे को बड़ा सारा घर होवे, कारा होण, क्योंकि मैनू बहुत जरूरी सीगा कि मेरे बच्चों नू पालना, मैं पालना। इस करके मैं अपनी चॉइस बनाई। ये अपनी चॉइसिस आ। जे आप चॉइस बनाने कि हाँ साडे कोल बड़े बड़े शानदार घर होण, साडे कोल बड़ियां बड़ियां कारां होण, क्योंकि साडे नेबर दे कोल 2-3 कारां, yes then I have to work at 2-3 jobs। जे मैं बड़ी सैटिस्फाइड हाँ कि सिंपल लाइफ है मेरे को, मैनू खाण नू मिलदा, मेरे रूफ हैगी है सिर दे उत्ते, then I'm going to be happy। So yeah, there is a solution for it, for overwork। It's a choice you make। ये थोड़ी अपनी choice है कि मैं किहो जी लाइफ लीड करनी, कि मैं हेल्थी रहना, हार्ट अटैक तो बगैर रहना, कि मैं बड़े बड़े घरां दे विच लोकां नू शो ऑफ करा। So it's your own choice to overwork। यस आपां नू मजबूरी, आप अपना देश छड्ड के आए, इत्थे आपां नू जॉब नहीं मिलदी, करनी पैंदी आ। सो क्योंकि तुहाडी ਜਿਹੜੇ वर्कर्स है क्लीनिंग वगैरह करते, उन्होंने की मिलता है $8-9 घंटे दे, हाँ उदों करनी पैंदी। अगेन यू हैव टू बिकम वेरी वोकल, अपना बोल लो कि हाँ अपने MLAs नू मिलो कि साडे भी हक है ने, साडियां जॉब्स चंगी तरह करो। वो तो पोलिटिकल थिंग बन जाती। आप इत्थे दिल की बीमारी बारे गल करना है। एनी अदर क्वेश्चन? हाँ जी, हाँ जी, नॉर्मल आउंदी है जी एवरीवन ECG फ्रीक्वेंट नॉर्मल आउंदी है। हाँ जी, ਜਿਹੜਾ ਇਹ ਹਾਰਟ ਅਟੈਕ ਦਾ ਹੈਗਾ ਰੇਟ, ਉਹ ਕੁਛ ਮਨ ਤੁਹਾਡਾ ਲਿਮਟ ਦੇ ਅੰਦਰ ਹੀ ਆ ਜਾਂਦਾ ਹੈ ਜਾਂ ਕੋਈ? ਨਹੀਂ ਜੀ, ਤੁਸੀਂ ਕੱਲੇ ECG ਨੂੰ ਦੇਖ ਕੇ ਨਹੀਂ ਕਹਿ ਸਕਦੇ ਕਿ ਸਾਡੇ ਰਿਸਕ ਫੈਕਟਰਸ ਨਹੀਂ ਹੈਗੇ, ਕਿਉਂਕਿ ਇਹ ਤਾਂ ਇੱਕਦਮ ਚੇਂਜ ਹੋ ਸਕਦਾ ਹੈ, ਰਾਈਟ। ਜੇ ਦੂਜਾ ਆਪਾਂ ਮੰਨ ਲਓ ਬਲੱਡ ਡਾਇਲੂਟ ਕਰਨ ਵਾਸਤੇ ਜਿਸ ਤਰ੍ਹਾਂ ਐਸਪਰੀਨ ਜਾਂ ਡਿਸਪਰੀਨ, ਹਾਂ ਦੈਟ ਇਜ਼ ਫੇਵਰੇਬਲ ਟੂ ਟੇਕ ਦੈਟ। हाँ जी, पर वो हैगी है टू स्टॉप हार्ट अटैक भी स्टॉप, पर ਜਿਹੜਾ ਜ਼ਿਆਦਾ ਹੈਗਾ ਆ ਸਟ੍ਰੋਕ, ਉਹ ਜਿਹੜੀ ਆਪਾਂ ਐਸਪਰੀਨ ਲੈਂਦੇ ਆ, ਕਿਉਂਕਿ ਉਹ ਆਪਾਂ ਤਾਂ ਲੈਂਦੇ ਕਿ ਜਦੋਂ ਆਪਣੀਆਂ ਨਾੜੀਆਂ ਦੇ ਵਿੱਚ ਆ ਫੈਟ ਜਮਾ ਹੋਣਾ ਸ਼ੁਰੂ ਹੋ ਜਾਂਦਾ ਆ ਨਾ, ਜਿਹੜਾ ਕਿ ਬਲੌਕ ਕਰੂਗਾ ਆਪਣੀ ਨਾੜੀ ਨੂੰ, ਛੋਟੀ ਨੈਰੋ ਕਰ ਦਿੰਦਾ, ਤਾਂ ਕਿ ਜਿਹੜਾ ਬਲੱਡ ਫਲੋ ਚੰਗੀ ਤਰ੍ਹਾਂ ਨਹੀਂ ਕਰ ਸਕਦਾ, ਤੇ ਉਦੋਂ ਫਿਰ ਜਦੋਂ ਤੁਹਾਡੇ ਬਲੱਡ ਕਲੌਟ ਹੋਣਾ, ਉਹਦੇ ਵਿੱਚ ਉਹ ਜਮਾ ਹੋ ਜਾਣਾ, ਤੇ ਉਹਦੇ ਨਾਲ ਤੁਹਾਡੇ ਹਾਰਟ ਅਟੈਕ ਹੋ ਜਾਂਦਾ। हाँ जी, लसन खाओ। तो जी बेबी एस्पिरिन आ, कई तो लोग जिन्होंने ज़्यादा हाई रिस्क फैक्टर होंगे वो रोज़ खाते हैं, किसी हफ्ते एक बार भी खा लो बेबी एस्पिरिन, ठीक है। जस्ट टू गिव यू एग्जाम्पल, मेरे बेटे के रिश्तेदार आ, वो बेचारे सरदार नू वो बैठे बैठे कोई वो रिस्क फैक्टर है ना सी, उन कदे अपना पता नहीं चेक कराया कि नहीं, मैनू नहीं पता, तो वो बैठे बैठे का हथ सुन्न हो गया, तो चंगी तरह तो बोलने उन्होंने अपनी नौं नूं कहा मैनू हॉस्पिटल लै जाओ, उन्होंने हॉस्पिटल लै गए, उसका ब्लड प्रेशर बड़ा हाई सी उस वेले, दिस इज मैनू नहीं ये दस्या। हुण जे तुहाडे हथ तुहाडा वीकनेस हो रही है, तो बोलना सी चंगी तरह हुंदा, ते तुहाडा ब्लड प्रेशर हाई है, कुछ करना चाहिए सी। वो बेचारे नूं घर भेज दिता, कुछ उन्होंने कहा ने भी एस्पिरिन खा ला जां कुछ होर कर ला। वो दूए दिन उन्हें इन्ना वड्डा स्ट्रोक होया, होम दे विच पिया, 72 ईयर ओल्ड इन नर्सिंग होम। हुण जे वो मेरे घर दा हुंदा बंदा, मैनू पता कि मैं उस वेले उन्होंने एस्पिरिन देनी सीगी, ते मेक श्योर करना सी कि ओहदा होवे ना स्ट्रोक। यू नो ये नॉलेज जिहड़ी है बहुत पावरफुल चीज़ है, जे तुहानू पता है इदां दी चीज़ां दा की सिम्पटम्स आ। हाँ जी, हाँ जी, 4 तो जदों उपर जाना चल जाता। हुण जिद्दां मैं अपने डॉक्टर नूं कल मिलण गई सी, मेरा हैगा 5.9, वो कहंदी वो मैनू कहंदी हुण कहंदी तू अपना कुछ कर लिया थल्ले नूं। मैं तो सोचा मैं ठीक है, बॉर्डर लाइन है, आई बी ओके, सो आई एम गोइंग टू हैव टू डू समथिंग, क्योंकि मेरे फादर की डेथ हार्ट अटैक तो हुई है।
4.5 ਤੋਂ ਗਾਹਾਂ ਚ ਜ਼ਿਆਦਾ ਡੇਂਜਰਸ 5 6 ਤੋਂ ਉੱਤੇ ਹੋ ਜਾਵੇ ਫਿਰ ਜ਼ਿਆਦਾ ਡੇਂਜਰ ਸ਼ੁਰੂ ਹੋ ਜਾਂਦਾ ਤੇ ਸ਼ੂਗਰ ਬਿਟਵੀਨ ਜਦੋਂ ਆਪਾਂ ਨਾ ਖਾਣਾ ਖਾਦਾ ਹੋਵੇ below 6 below 7 ਤੇ ਜਦੋਂ ਖਾਣਾ ਖਾਦਾ 7 ਤੋਂ 10 ਦੇ ਵਿਚਕਾਰ हो गया 3 सप्लीमेंट जो नॉन बेस लेनी होंगे ओमेगा 3 सप्लीमेंट लिया जा सकता है ਹਾਂਜੀ ਤੁਸੀਂ ਗੋਲੀਆਂ ਲੈ ਸਕਦੇ ਸਪਲੀਮੈਂਟ ਮਿਲ ਜਾਂਦੀਆਂ ਉਹ ਫਿਸ਼ ਆਇਲ ਤੋਂ ਬਣੀਆਂ ਹੁੰਦੀਆਂ ਤੁਸੀਂ ਲੈ ਸਕਦੇ ਹੋ ਓਕੇ ਜੀ ਥੈਂਕ ਯੂ ਹਾਂਜੀ ਥੋੜਾ ਜਿਹਾ as long as ਉੱਥੇ ਪਈਆਂ ਨੇ ਪੈਂਫਲੇਟ ਤੁਸੀਂ ਲੈ ਜਾਣੀਆਂ ਅੱਗੇ ਹੁੰਦਾ ਸੀ 130 180 ਤੱਕ ਕਹਿੰਦੇ ਸੀ ਠੀਕ ਆ ਹਾਂ ਤੇ ਹੁਣ ਉਹ ਕਹਿ ਰਹੇ ਨੇ ਵੀ ਇੰਨਾ ਇੱਥੋਂ ਜਦ 180 ਤੱਕ ਵੀ ਹੁੰਦਾ ਫਿਰ ਵੀ ਖਿਆਲ ਰੱਖਣ ਦੀ ਲੋੜ ਆ 85 ਥੱਲੇ ਦਾ ਹੋ ਜਾਵੇ ਤੇ ਉੱਪਰਲਾ 130 ਆ ਫਿਰ ਤੁਹਾਨੂੰ ਡਾਕਟਰ ਦੇ ਕੋਲ ਜਾਣਾ ਚਾਹੀਦਾ ਤੇ ਨਹੀਂ ਜੇ ਨਹੀਂ ਬੋਲਣਾ ਮੈਂ ਤਾਂ ਫਿਨਿਸ਼ ਕਰਨ ਲੱਗੀ ਆ I'm stopping now it's John's turn now so we're going to do it in English come on get up so मैं finish मैं गल्लां बहुत करदी मैं finish है ना go ਚਾਹ ਤੇ ਹੈਗੀ ਹੈ ਜੀ ਕਿਸੇ ਚਾਹ ਪੀਣੀ ਹੈ ਜਿਹੜੇ ਬ੍ਰੋਸ਼ਰਸ ਤੁਸੀਂ ਪੁੱਛਣਾ ਕੁਐਸਚਨ ਕਿੰਨਾ ਕਲਸਟਰ ਹੋਣਾ ਚਾਹੀਦਾ ਕੁਝ ਬ੍ਰੋਸ਼ਰ ਇੱਥੇ ਲੈ ਆਏ ਨੇ ਬੜੇ ਹੈਲਪਫੁਲ ਨੇ ਤੁਸੀਂ ਲੈ ਜਾ ਕੇ ਸਰਚ ਇਹਦੇ ਚ ਲਿਖਿਆ ਹੋਇਆ ਕਿ ਲੈਵਲ ਚਾਹੀਦਾ ਕਿਵੇਂ ਫਿਰ ਵਾਸ਼ਰੂਮ ਜਿਹੜੇ ਸੇ ਯੂਜ਼ ਕਰਨਾ ਜਸਟ ਮੀਡੀਅਮ So I hope you've asked all your hard questions and I should be okay with the easier stuff. I do appreciate the questions, so as I talk, please feel free to ask and make comments as we go. Part of the work that I do relates to gender and health, and so I look at mostly at men's health and masculinities. Now, oftentimes when I talk about men's health, people go, well, why not women's health? And I believe they're absolutely intricately connected. So while I might talk about men, women's health is actually very closely involved. In British Columbia, men live 4.4 years less than women. And 30 years ago, the gap was greater, it was 7.7 years. So over the last 30 years, men still don't live as long as women, but that gap has decreased. I wonder about why that is. You know, I think that's an important question to ask. But when we adjust and we look at the causes of why that is currently in British Columbia, the top reason is cardiovascular disease. The second one is suicide. The third one is motor vehicle accidents. The fourth one is infectious diseases, most often HIV. And the fifth one is liver failure, most often alcohol induced. So what I'm struck by when I think about men's health in British Columbia is that each of those 5 things we should be able to make a difference. We should be able to help with some of the risk factors to reduce some of that loss, because it feels like it's preventable. So while we focus on cardiovascular disease today as a broad one, those other issues are very important as well. And when I talk about those 5 different pieces as being the reason why men don't live as long, if I was able to get all of the data that talked about South Asian men, then I think we might find a reordering of those 5. I still think we'd find cardiovascular disease on the top of the list, but I think if we looked at young men, we might find different causes, we might find a different reordering of those. So when we clump men together, sometimes it doesn't help us with some subgroups of men. And in some ways, we don't have the data to specifically talk about South Asian men or middle-aged and young men. So it's a hard one to talk about, but I think that it's worthwhile thinking about. So cardiovascular disease, we do know in middle age and older age amongst South Asian men continues to be a problem. One of the other things that we talk about in men's health, we talk about activities related
to risk. So we say that men typically risk their health more than promote their health. And so one of the things we think about when we talk about that is alcohol consumption in conjunction with driving cars, in consumption with violence. And so we do see this bear out in the statistics, or a lot of the statistics. Men often deny illness as well. Illness is often seen as a weakness, and so there's some stigma around certain diseases. We know that when we talk to men about depression, oftentimes they're reticent to talk about how they feel in terms of their emotional and mental health. And so we find that men are diagnosed with depression at half the rate of women. But we believe that there's probably quite a lot of depression amongst men. And utilisation of healthcare services. So men go to the doctor less than women. It is true. But the major times are between the ages of 20 and 44 years of age. So when we look at all the general practitioner statistics, it shows that during those 24 years we lose men. Men don't go to the doctor. Where they do go is to the emergency room. So in every emergency room across Canada, we see more men than women. And so that bears out because oftentimes what men do is they'll think about their symptoms, they might eventually talk to a partner and then go to the doctor, or they might wait until they've got some pain and some function problems around physical or sexual prowess or performance, and then they'll go, and usually to the emergency room. So it's men's health is really quite interesting in these ways. And the performance-based models of health, men often feel like if they're able to work and they're able to physically move around without pain, then their health is good. And so don't necessarily see the need to go to a doctor in terms of highlighting things that might be emergent or might evolve over time. So it's an interesting area, and we know that it bears out with men. South Asian men and heart disease is also a fascinating area. If we look at hypertension, so high blood pressure, as Suki was talking about blood pressures, and diabetes and smoking, if we put those risk factors for cardiovascular disease all together, we still find that South Asian men have increased incidence of cardiovascular disease at an earlier age, and it's more severe in nature. And the main part that we tend to talk about, as Suki has done, is in relation to diet and exercise as being the main kind of things that we might want to adjust for or might want to think about. There's a couple of studies we've done, and I've done this work with Suki and Bindy, so it's important to know that there is no way that I can come into a community such as South Asian Canadian community and collect data and find out about issues without the help of these people, because we're not able to do it. It's very important work because we don't have the population data to be able to talk to it. So oftentimes coming into a community to talk to people about their issues is a really important way of understanding what the problems might be, what the challenges are around health. So we've done two studies. The first study, just very briefly, the first study we went to, it was 6 South Asian temples, and we went and we observed men's groups, and we interviewed men who attended those groups. Tended to be older men, often family-sponsored in their immigration, so they come through and might not necessarily have English as a language. And we talked to them about their health and illness beliefs. The second study, which is still ongoing in terms of getting the results out from that study, related to men who have had cardiovascular disease or a heart attack. And what we did with that particular study was to talk to those men about going to cardiac rehabilitation, which is a particular program out at Surrey that would help men with recovery. And then we also talked to men who'd experienced a heart attack but hadn't gone to cardiac
rehabilitation, and the idea of getting a sense of how that works, what the challenges, the barriers are, and also the facilitators. So, very briefly, our findings in relation to cardiovascular disease amongst South Asian Canadian men very much mirrors a lot of the content that Suki put forward today. One of the things was around diet, and so the preparation of food often, according to the men that we spoke to, resided with the women within the family. And so when we were talking to men about changes they might want to make in terms of preparation, like less oil, less fat in their foods, less butter, those types of things, less salt, the men said, well, oftentimes we don't have control of how the food is prepared. So that's part of what the women do. And so that was helpful. That's not always the case with Western men. And so that helps to think about, well, okay, so in messaging around diet change, we really do need to be talking to women as well as men. We need to be trying to involve men a little bit closer in their diets as well. Part of what was mentioned to us as well by the fellows that we spoke to is that the affordability of dairy in particular, that might have been considered luxury item in the Punjab area, that it was available, that you could use it freely. Oftentimes that would kind of influence how things were prepared in terms of food at home. And so again, being generous with portions of butter and full cream milk and those sorts of things was seen as a good way of celebrating that there was some purchasing power. So again, thinking about those sorts of things. The other thing in the first study, many of the men spoke to us about alcohol and the fact that it was available, and some of the hard liquor prestigious brands were so much cheaper and so much affordable to buy. And so many men would engage with alcohol as a way of sharing and bonding with other people. And that again is just, it's interesting to know, because then it helps us to think about how to message people about some of those things. And overwhelmingly we found that amongst many South Asian men, no matter how much information they had about particular food groups, that a particular celebration that might be aligned to sharing sweets, for example, would always sort of trump that information eventually in some way, so that oftentimes culturally connecting with people. So we found those things in relation to diet. In relation to exercise, I was intrigued by the conversation with Suki around exercise, and there's a couple of the participants here have mentioned things like the weather did stop people from being able to get outside. This notion that exercise needed to be, it could be about strength, and many of the men talked about strength in terms of being able to do their farming work back in the Punjab and then here not necessarily working. So exercise wasn't always equated with running or going to a gym or the things that we as Westerners might think, that's exercise. So that was useful as well to think about that, because it has implications for how we talk about cardiac rehabilitation. One of the other things in relation to the men after they'd had a heart attack, many men were uncertain about how much exercise they could safely do. So when you're trying to recover from a heart attack, how much can I do that is safe? And so at the cardiac rehabilitation programs, there was someone there kind of monitoring how much exercise someone did and could kind of guide people. But of course those programs don't go on forever. You're usually in and out to 6 to 8 weeks. And so then how much exercise can I do? How much walking can I do? How much can I exert myself, on a regular basis, given that I've had a change in my heart function with the other things. And then faith and religion. So there's a quote that I particularly like, and it's, if I don't take medicine, if I only do prayer, I can become better.
And I think it's an important piece, certainly around heart health. There's a very long history of positive attitude, of faith, being deeply involved in recovery. And then part of what we were grappling with was how to combine that with good elements of Western medicine or medications that might help people to work through. Yeah. Is there a study on the faith? Pardon me? On the faith, like in the religion, it saves the heart attack? How it affects? So the sympathetic nervous system, like your body works around your emotions as well, and oftentimes the strain and the stress that Suki's talking about as well, it goes to your heart. It will kick your heart along to make it work a little bit harder. So the positive things makes it better. Yeah. So in some ways, having faith, people would position that as having faith in recovery could only aid the recovery, could help you, in your recovery, to settle you, to give you that. And I guess what we're saying is that, yeah, it's a good thing, but when it gets set up as either having faith or medications, then it can become potentially not so effective. I think it's a combination. I think it's about having faith, but I think it's also about having a willingness to and an openness to some of the medications that are proven that can actually help people. So I think that was one of the things that we grappled with. So we're very good at describing problems. As researchers, it's kind of what we do. I think about 90% of our work is describing problems, and of course you have to think about solutions as well. And so I'm heavily reliant on people within the community for solutions, and I think it's key to thinking about how to make a difference with what you find out as being the issues. So a couple of things, and I do invite discussion around this, these ideas. In one of the papers that Suki and I first wrote, Suki was running this lovely little medical check clinic out at Ross Street Temple and doing blood pressures and blood sugar levels, and we went out and I spent a little bit of time out there and interviewed a few fellows and watched this clinic, and it occurred to me and us as we were kind of writing this paper that this idea of spiritual marketing. So within the temples, because there's such a critical mass of people who go to the temples on a regular basis, about whether there was a way of engaging people with their heart health in that particular forum. So we did think about that as a possible solution. The idea of doing health for someone else, the notion of seva and community service and doing good things for other people. When we talk to many Western men, we talk to them about their own health. We talk to them on an individual basis, and so we felt that there might be some sort of advantage in talking to people about doing health for someone else. And it's interesting, we've got a long history with men doing health for other people. We find, we've done some studies that show that men, when they become fathers, often will do health in a different way because they want to be there for their children over the long period of time. And they start to make adjustments. So, we're sort of thinking about, this idea of doing health for someone else. And women often are the primary health advisors for men in families, so they'll often advise them and guide them toward the doctor and things like that. So we're playing with that idea to think about, how we could possibly message men about doing health for the betterment of the entire community. And healthcare services. So most of the evidence that we have so far suggests that there is advantage in ethnic matching, and I don't like the term, but the notion being that if you go to a South Asian doctor, then you would have, hopefully, you may have language and you may have cultural things that would be implicitly understood. And then there's a counterpoint of view that suggests that sometimes you can be disadvantaged by that as well. So there's assumptions that people know things and they don't actually know things, or it might be a different generation.
South Asian men who's the practitioner or who's the patient. So it might not work. But I do think we need to think about those barriers with language, because when I think about medicine and I think about how it's all derived from Latin, it's another language in and of itself. And then if you're also battling in terms of translating between English and Punjab, it can be quite, it's just another level at which it creates a difficult way. Finally, I think that one of the other things that we have kind of thought about, this notion that it's not all about Western medicine and tablets and the idea that you have to be on medications and you have to exercise in a certain way and you have to eat certain foods, but more a notion that the services could take in some of the traditional things that we know resonate with people from the Punjab region or from South Asia, and integrate it into the things that we know are acceptable and work well with the healthcare services that are available. Finally, I just say that I don't want to in any way pitch the traditional South Asian diets as the problem. I think that part of what happens when people immigrate and come into Canada, there's a lot of fast food here. There's a lot of other things available, and I think that it's a combination of the two. I think that there's strong evidence for that it's not one is creating all the problems. I think it's about a combination of the two. So, fast fatty foods, and then also some of the more traditional preparations of some of the foods from South Asia. We have a website. It's called menshealthresearch.ubc.ca. We have a section there that is, we try to make available all of the publications that we write, all of the articles and the findings that we write. We try to make them available on that website, and there's a special section for immigrant men's health. So if you were ever looking for some more detailed kind of synopsis of what I've talked about very briefly today, that would be a good place to access. Hi John, I have a question from the internet for you. Yeah. Question is from Ksenia, and it's about online researches for South Asian Canadians, and she is wondering whether there is any online resources to inform and provide support for the South Asian Canadians in regards to heart health. That's one of her questions. That's a good question. So I'm not aware of any that are designated or particularly pitched towards South Asian. There's actually a really good one for the South Asian community, but it's out It's of from the US. USA, yeah. It's And USA. all completely dedicated to the US, to South Asians, and talks about risk factors, talks about what you can do about it, so it's quite thorough. I don't know what it is off the top of my head, but if you send me an email, or send an email through John's link there, then we can send you that information. And also the Heart and Stroke Foundation, they have special resources for the South Asian people. So there is just that available. The men's health research. Is the women's health research in there too? In this particular, yeah. So yes, so what we do is the publications do relate to men's health, but the way that we share those findings, we talk about how partners and wives are involved as well, and that's one of the things, talk about men's health and we talk about intervening with men, but as I said at the front end, very much about women's involvement as well, because it's also health is shared very much, I think. So the findings might talk a little bit to men, but certainly we do discuss women's roles in there as well. So yeah. I have heard from a person that Koreans have developed a technique where we can anticipate in a person that he is going to have a heart stroke or heart disease, heart attack or heart stroke. We can anticipate by testing his blood or something. Okay. Is there also here? Okay, so some of the prevention things,
I think, and I'm sure that Suki was talking to some of this, a regular visit to the doctor that looks at some of the plumbing, if you like, you know, the blood pressure, the pulse, getting an ECG or an EKG that looks at the electronics of the heart. Those are really good ways to think about looking for changes over time that might suggest that you're headed in a certain direction around heart disease or an impending problem. So it's that notion of prevention. And I know that it's not easy to go to the doctor if you don't have a problem. You know, you arrive and you go, I don't have a problem, I just thought I'd come and see you. It's, you know, they're so busy, they've only got 10 minutes. But I think if you initiate the conversation saying, I want to check my blood pressure, I'd like to check my pulse, I'd be interested to know how the electronics of my heart are going at the moment, I think they're really good things to establish a pattern over time that can help, you know, head off some of those problems that can emerge. Yeah. How often we should get ourselves checked? Well, I think, you know, so it does vary. I think that it's completely reasonable to be going for an annual checkup, you know, after age 45. I do. I think it's completely real. I'm probably 40. Annual checkup? Yeah, and an annual checkup, and just to sort of have that baseline. This annual check is mostly for the people who live in North America. For the South Asians, it is the same annual check. Yeah, I think that would be fine. But if you established a problem, if you felt that maybe some of the blood tests showed a particular problem with cholesterol, for example, then you might want to adjust it and be going back in 6 months' time to check that more closely as you were trying to adjust it. Doctor, one question. This troponin test, what is troponin test? Troponin test. Troponin test. T-R-O-P-N. Troponin? T-R-O-P-O-N-I-N. Trotonian test. T-R-O-T-U-N-I-N. Yeah, I don't know. It sounds to me a little bit like sometimes there's a blood test that you can take that will show damage to heart muscle, and it'll show if there's been an insult, even if you don't have chest pain or all of those other signs that can accompany a heart problem. Sometimes you can take blood and you can see a little measure, a little number that will give you an idea that there has been an insult potentially to the heart. And I think that's the one you're mentioning. So sometimes people talk about silent heart attacks. So they don't arrive clutching their middle chest and sweaty. They kind of arrive, you know, just feeling a little off colour, or they don't arrive, you know, they find out later after the fact. And so that troponin, or I think you can get a level on that and it will give you an idea around that. So it can show it. Just like with an EKG, we can look at that and we can actually say, oh, there looks like there's a change there, and the person themselves might still be feeling okay. So there's a few other ways to highlight that there might be a problem or might have been a problem with heart. Yeah. Simple question. Good. Heart health and wine. What is the relationship? Okay, so my understanding is most people talk about one glass, and the pitch is that it has antioxidant value at one glass per day. That's what I've heard. But red wine. That's what I've heard. You know, and I stop at one as well. I know title number 2 and 3. Religion and faith, and was something third. Exercise and first on the side. Religion and faith. Now our religion says wine is a poison. Yes. Any drink is a poison, we should not take it. Yeah. But of course not applies to me, because I started my career with the Indian Air Force, and first posting was in Kashmir. And it was compulsory, even if you have to take one peg in your mug. I hear you. Yeah, it's interesting. So I think some of those things can be flexible, I guess. You know, in terms of
thinking about alcohol. Because we read articles on health, and I have not read any article which says it is harmful. Most of them said it is useful. Yeah, so I think there is a consensus. Harmful in excess, if you take too much, yes. Yeah. One glass is 6. They say 1 glass of red wine is okay. And it's fifth of a bottle. When somebody is taking one bottle. yeah. Well, a standard not- glass, no, you know, a standard glass as well. So there is a pitch around it having some health enhancing effects around heart at a small amount. Yeah, there is. I don't know whether that's the wine industry doing that or not. Yeah. Is there anything else compared to wine, like a wine made of grape juice? Grape juice is the same effect on the body. Oh, grapes? I think there's a difference. I think wine goes through. Yeah, what it does, it definitely goes to the head, but it also goes through a bunch of processes that a grape off a vine doesn't. So I think there's a few changes that happen between the grape and the bottle. Yeah. Russians sing vodka. That's right, Russians do. It's true. Okay. Right, so thank you very much. ਪੰਜਾਬੀ ਦੇ ਵਿੱਚ ਗੱਲ ਕਰਨੀ ਹੈ ਕਿਉਂਕਿ ਮੇਰੇ ਖਿਆਲ ਜ਼ਿਆਦਾ ਪੰਜਾਬੀ ਬੋਲਣ ਵਾਲੇ ਹੈਗੇ ਆ So I'm going to be speaking in Punjabi more or less, and I know you're the only one here that probably can't speak Punjabi. Some of my slides do have some English stuff in them, but it's really dedicated to women's health and then some stuff on cardiac rehab. So if you need to leave, I totally understand. Okay. So मेरा नाम बिंदी है तो मैं सुकी ते जॉन दे ना दोनों ना काम कर दी हैं पर मैं UBC दे काम कर दी हैं मैं research ਵਿੱਚ ਕੰਮ ਕਰਦੀ ਹਾਂ 10 ਸਾਲ ਤੋਂ ਉੱਤੇ ਮੈਂ ਕੰਮ ਕਰਦੀ ਹਾਂ research ਦੇ ਵਿੱਚ ਜਾਰੀ ਆਪਣੀ community ਦੇ ਨਾਲ ਤਾਂ ਅਸਲ ਮੈਂ ਇੱਕ ਸਾਲ off ਲਿਆ ਕਰਕੇ ਮੇਰੀ ਬੇਬੀ ਹੋਈ ਸੀ ਅਕਤੂਬਰ ਦੇ ਵਿੱਚ ਸੋ ਮੈਂ ਅੱਜ ਹਾਲੇ ਵੀ maternity leave ਤੇ ਆ ਤਾਂ ਮੈਂ ਵਾਪਸ ਜਾਣਾ ਸਤੰਬਰ ਦੇ ਵਿੱਚ ਜਦੋਂ ਮੈਂ ਆਪਣੀ PhD start ਕਰਨੀ ਆ ਤਾਂ ਉਹਦੇ ਵਿੱਚ ਮੈਂ ਜਿਹੜੀ ਔਰਤ ਦੀ ਸਿਹਤ ਉਹਦੇ ਬਾਰੇ ਦੇਖਣਾ ਆ ਸਾਰੇ ਜਿਹੜੀ ਦਿਲ ਦੀ ਸਿਹਤ ਬਾਰੇ ਉਹਦੀ ਪਹਿਲੀ ਫੋਕਸ ਹੋਣੀ ਆ ਸੋ ਤਾਂ ਕਰਕੇ ਮੈਂ ਅੱਜ ਗੱਲ ਕਰਨੀ ਹੈ ਕਿ ਔਰਤ ਤੇ ਬੰਦਿਆਂ ਦੇ ਵਿੱਚ ਕੀ ਫਰਕ ਹੁੰਦਾ ਜਦੋਂ ਉਹਨਾਂ ਦੀ ਦਿਲ ਦੀ ਬਿਮਾਰੀ ਹੁੰਦੀ ਹੈ ਤੇ ਦੂਸਰੀ ਚੀਜ਼ ਮੈਂ ਗੱਲ ਕਰਨੀ ਹੈ ਕਿ ਕਿਸੇ ਕੋਲ ਇੱਥੇ ਦਿਲ ਦੀ ਬਿਮਾਰੀ ਹੈਗੀ ਆ ਓਕੇ ਤੁਸੀਂ cardiac rehab ਦਾ ਸੁਣਿਆ cardiac rehabilitation yeah okay so ਉਹ ਸਿਹਤ ਬਣਾਉਣ ਨੂੰ ਹੁੰਦਾ ਆ ਜਿਹੜਾ ਪ੍ਰੋਗਰਾਮ so ਉਹਦੇ ਬਾਰੇ ਮੈਂ ਥੋੜਾ ਜਿਹਾ ਗੱਲ ਕਰਨਾ ਤੁਸੀਂ Surrey Memorial Hospital ਵਿੱਚ ਗਏ ਸੀ yeah good okay ਫਿਰ ਤੁਸੀਂ ਥੋੜੀ ਜਿਹੀ ਇੱਕ ਬਾਅਦ ਗੱਲ ਕਰ ਸਕਦੇ ਹੋ ਦੱਸ ਸਕਦੇ ਹੋ ਕਿ ਤੁਹਾਨੂੰ ਕਿਦਾਂ ਪ੍ਰੋਗਰਾਮ ਲੱਗਾ so ਪਹਿਲੀ ਗੱਲ ਹੈ ਕਿ ਜਦੋਂ ਅਸੀਂ ਔਰਤ ਬੰਦਿਆਂ ਦੇ ਵਿੱਚ ਅਸੀਂ ਸੋਚਦੇ ਹਾਂ ਜਦ ਦਿਲ ਦੀ ਬਿਮਾਰੀ ਹੁੰਦੀ ਹੈ ਆਮ ਲੋਕ ਸੋਚਦੇ ਆ ਕਿ ਜਿਹੜੀ ਔਰਤ ਆ ਉਹਨੂੰ ਦਿਲ ਦੀ ਬਿਮਾਰੀ ਇੰਨੀ ਨਹੀਂ ਹੁੰਦੀ ਜਿੰਨੀ ਮਰਦਾਂ ਨੂੰ ਹੁੰਦੀ ਆ ਸੋ ਇਹ ਕਾਫੀ ਗਲਤ ਫਹਿਮੀ ਹੈ ਕਿ ਇਹ ਪ੍ਰੋਬਲਮ ਇਹ ਸਾਰਿਆਂ ਨੂੰ ਹੁੰਦਾ ਸੋ ਔਰਤ ਨੂੰ ਹੁੰਦਾ ਮਰਦਾਂ ਨੂੰ ਹੁੰਦਾ ਸਾਰਿਆਂ ਨੂੰ ਹੁੰਦਾ ਆ ਤਾਂ ਸਾਡੀ ਕਮਿਊਨਿਟੀ ਵਿੱਚ ਕਾਫੀ ਪ੍ਰੋਬਲਮ ਆ ਔਰਤ ਲਈ ਸੋ ਈਵਨ ਜਦੋਂ ਹੁਣ ਇਹ ਡਾਕਟਰਾਂ ਨਾਲ ਗੱਲਾਂ ਬਾਤਾਂ ਕਰਦੇ ਆ ਤਾਂ ਇੱਕ ਰਿਸਰਚ ਸਟੱਡੀ ਕੀਤੀ ਹੈ ਉਹ 2004 ਦੇ ਵਿੱਚ USA ਦੇ ਵਿੱਚ ਉਹਨੇ 500 ਡਾਕਟਰਾਂ ਨਾਲ ਗੱਲਬਾਤ ਕੀਤੀ ਆ ਤਾਂ ਉਹਨਾਂ ਨੂੰ ਫਾਈਲਾਂ ਦਿੱਤੀਆਂ ਸੋ ਇੱਕ ਫਾਈਲ ਸੀ ਔਰਤ ਦੀ ਫਾਈਲ ਇੱਕ ਫਾਈਲ ਸੀ ਮਰਦ ਦੀ ਫਾਈਲ ਸੋ ਅਲੱਗ ਸਭ ਕੁਛ ਸੀ ਕੋਲੈਸਟਰੋਲ ਬਲੱਡ ਪ੍ਰੈਸ਼ਰ ਸਭ ਕੁਛ ਸੇਮ ਸੀ ਪਰ ਇੱਕ ਫਰਕ ਸੀ ਕਿ ਇੱਕ ਸੀ ਔਰਤ ਦੀ ਫਾਈਲ ਇੱਕ ਸੀ ਮਰਦ ਦੀ ਫਾਈਲ ਤਾਂ ਜਿਹੜਾ ਮਰਦ ਸੀ ਉਹਨੂੰ ਟੈਸਟਿੰਗ ਲਈ ਭੇਜ ਦਿੰਦੇ ਸੀ ਜਿਹੜੀ ਔਰਤ ਸੀ ਕਹਿੰਦੇ ਸੀ ਉਹ ਮੇਬੀ ਤੁਹਾਨੂੰ ਨਹੀਂ ਟੈਸਟਿੰਗ ਚਾਹੀਦੀ ਸੋ ਇਹ ਡਾਕਟਰਾਂ ਦੇ ਵਿੱਚ ਵੀ ਇਹ ਪ੍ਰੋਬਲਮ ਹਲੇ ਹੈਗਾ ਆ ਪਰ ਇਹ ਦੋਨਾਂ ਨੂੰ ਮਾਰਦਾ ਆ ਜਿਹੜੀ ਦਿਲ ਦੀ ਬਿਮਾਰੀ ਇਹ ਨਹੀਂ ਦੇਖਦਾ ਕਿ ਇਹ ਔਰਤ ਹੈ ਅਸੀਂ ਇਹਨੂੰ ਨਹੀਂ ਛੇੜਨਾ ਰਾਈਟ ਸੋ ਉਮਰ ਬਾਰੇ ਜਦੋਂ ਮਰਦ ਨੂੰ ਹੁੰਦੀ ਆ ਆਮ ਤੌਰ ਤੇ ਕਿ ਮੇਬੀ ਪਹਿਲਾਂ ਹੋ ਜਾਂਦੀ ਆ ਪਰ ਔਰਤ ਨੂੰ 10-15 ਸਾਲ ਬਾਅਦ ਹੁੰਦੀ ਆ ਸੋ ਜਦੋਂ ਨਾ ਬੱਚਾ ਪੈਦਾ ਕਰਨ ਵਾਲਾ ਜਿਹੜਾ ਟਾਈਮ ਹੁੰਦਾ ਫਿਰ ਉਸ ਤੋਂ ਬਾਅਦ ਜਦੋਂ ਪਾਸ ਹੋ ਜਾਂਦਾ ਮੈਨੋਪਾਜ਼ ਸਟਾਰਟ ਹੋ ਜਾਂਦੀ ਆ ਉਦੋਂ ਪ੍ਰੋਬਲਮ ਕਹਿੰਦੇ ਆ ਔਰਤ ਲਈ ਜ਼ਿਆਦਾ ਸੋ ਜੇ ਮਰਦ ਨੂੰ ਮੇਬੀ
ਦਿਲ ਦੀ ਬਿਮਾਰੀ 50 ਸਾਲਾਂ ਦੀ ਹੋ ਗਈ ਤੇ ਔਰਤ ਨੂੰ ਜਾ ਕੇ ਮੇਬੀ 17 ਸਾਲਾਂ ਦੀ ਹੋ ਗਈ ਸੋ ਪਰ ਜਦ ਅਸੀਂ ਸਾਰੇ 80 ਸਾਲਾਂ ਦੇ ਹੋ ਜਾਂਦੇ ਆ ਤੇ ਕੋਈ ਫਰਕ ਨਹੀਂ ਸੋ ਦੋਨਾਂ ਨੂੰ ਉਹੀ ਪ੍ਰੋਬਲਮ ਪੈਂਦੇ ਆ ਹਾਂਜੀ ਜੋ ਤੁਸੀਂ ਸਵਾਲ ਪੁੱਛ ਸਕਦੇ ਹੋ ਤੁਸੀਂ ਪੁੱਛ ਵੀ ਸਕਦੇ ਹੋ ਸੋ ਇਹ ਗੱਲ ਠੀਕ ਹੈ ਕਿ ਜਿਹੜੇ ਨਾ ਮਰਦ ਆ ਉਹਨਾਂ ਦੀ ਹਾਰਟ ਅਟੈਕ ਜ਼ਿਆਦਾ ਹੁੰਦੇ ਸੋ ਜ਼ਿਆਦਾ ਉਹਨਾਂ ਨੂੰ ਦਿਲ ਦਾ ਦੌਰਾ ਪੈਂਦਾ ਆ ਉਹ ਜ਼ਿਆਦਾ ਪੈਂਦਾ ਹੁੰਦਾ ਪਰ ਜਿਹੜੀ ਔਰਤ ਹੁੰਦੀ ਹੈ ਜ਼ਿਆਦਾ ਉਹਨੂੰ ਦਿਲ ਦਾ ਦੌਰਾ ਪੈਂਦਾ ਉਹਦੀ ਮੌਤ ਜ਼ਿਆਦਾ ਹੁੰਦੀ ਆ ਉਸ ਪ੍ਰੋਬਲਮ ਤੋਂ ਸੋ ਅਸੀਂ ਇੱਕ ਬੰਦੇ ਨਾਲ ਗੱਲ ਕੀਤੀ ਜਦੋਂ ਅਸੀਂ ਆਪਣਾ ਰਿਸਰਚ ਕੀਤਾ ਸੀ ਉਹਦੇ ਕੋਲ 10 ਦਿਲ ਦੇ ਦੌਰੇ ਸੀ ਪਰ ਹਾਲੇ ਵੀ ਉਹ ਠੀਕ ਸੀ ਪਰ ਜੇ ਉਹ ਔਰਤ ਨੂੰ ਅਸੀਂ ਇੰਨੀਆਂ ਨਹੀਂ ਦੇਖਦੀਆਂ ਕਿ ਔਰਤਾਂ ਨੂੰ ਇੰਨੀਆਂ ਦਿਲ ਦੇ ਦੌਰੇ ਹੋਵੇ ਰਾਈਟ ਕਿਉਂਕਿ ਉਹ ਬਹੁਤ ਖਤਰਨਾਕ ਹੁੰਦੇ ਆ ਔਰਤ ਲਈ ਜਦੋਂ ਉਹ ਆਉਂਦੀਆਂ ਹੁੰਦੀਆਂ ਹਸਪੀਟਲ ਦੇ ਵਿੱਚ ਜਦ ਇੱਕ ਵੀ ਦਿਲ ਦਾ ਦੌਰਾ ਪਿਆ ਹੁੰਦਾ ਉਹਦਾ ਪ੍ਰੋਬਲਮ ਬਹੁਤ ਵਧਿਆ ਹੁੰਦਾ ਉਸ ਬਾਰੇ ਪਰ ਫਿਰ ਅਸੀਂ ਸੋਚਿਆ ਕਿ ਔਰਤ ਮਰਦਾਂ ਨਾਲ ਉਹਨਾਂ ਦੀ ਉਮਰ ਵੱਧ ਗਿਆ ਸੋ ਤੁਸੀਂ ਆਮ ਤੌਰ 'ਤੇ ਦੇਖਦੇ ਹੁੰਦੇ ਆ ਕਿ ਕੋਈ ਵਾਰੀ ਮਰਦ ਦਾ ਡੈਥ ਹੋ ਜਾਂਦਾ ਪਰ ਔਰਤ ਹੁੰਦੀ ਆ ਤੇ ਇਹ ਕਿਉਂ ਹੁੰਦਾ ਆ ਕਿਉਂਕਿ ਜਿਹੜਾ ਨਾ ਆਪਣਾ ਦਿਲ ਹੁੰਦਾ ਉਹ ਇੱਕ ਕਿਸਮ ਦਾ ਪੰਪ ਹੁੰਦਾ ਆ ਸੋ ਜਿਹੜਾ ਜਦੋਂ ਉਹਨੇ ਰਿਸਰਚ ਕੀਤਾ ਉਹਨੇ ਦੇਖਿਆ ਜਦੋਂ ਨਾ ਬੰਦਿਆਂ ਦਾ ਜਿਹੜਾ ਹਾਰਟ ਹੁੰਦਾ ਜਿਹੜਾ ਉਹਦਾ ਪੰਪ ਆ 18 ਸਾਲ ਤੋਂ 17 ਸਾਲਾਂ ਤੱਕ ਉਹ ਜਿਹੜਾ ਪੰਪ ਘੱਟ ਕੰਮ ਕਰਨਾ ਪੈਂਦਾ ਪਰ ਔਰਤ ਦਾ ਇੰਨਾ ਨਹੀਂ ਪ੍ਰੋਬਲਮ ਘੱਟ ਕਰਦਾ ਸੋ ਉਹਦਾ ਸਾਡਾ ਪੰਪ ਠੀਕ ਰਹਿੰਦਾ ਆਮ ਤੌਰ 'ਤੇ ਇੱਕ ਚੀਜ਼ ਹੈ ਜਿਹੜੀ ਬਹੁਤ ਚੰਗੀ ਸਾਡੇ ਲਈ ਉਹ ਦੋ ਚੀਜ਼ਾਂ ਕਰਕੇ ਮੈਨੋਪੌਜ਼ ਤੋਂ ਪਹਿਲਾਂ ਸੋ ਸਾਡੀ ਸਿਹਤ ਬਹੁਤ ਠੀਕ ਰਹਿੰਦੀ ਆ ਸੋ ਕਰਕੇ ਡਾਕਟਰ ਵੀ ਸੋਚਦੇ ਆ ਕਿ ਔਰਤ ਲਈ ਇੰਨਾ ਨਹੀਂ ਪ੍ਰੋਬਲਮ ਹੁੰਦਾ ਕਿ ਉਹਦੀ ਦਿਲ ਦੀ ਬਿਮਾਰੀ ਹੋਣੀ ਔਰ ਨਹੀਂ ਹੋਣੀ ਆ ਉਹਨੂੰ ਫਿਰ ਇੰਨਾ ਨਹੀਂ ਉਹਨੇ ਡਾਕਟਰਾਂ ਨੂੰ ਜੇ ਟੈਸਟਿੰਗ ਲਈ ਨਹੀਂ ਭੇਜਦੇ ਖੈਰ ਜੇ ਤੁਹਾਡਾ ਕੋਲੈਸਟਰੋਲ ਬੋਰਡਰ ਲਾਈਨ 'ਤੇ ਆ ਕਿ ਮੇਬੀ ਤੁਹਾਡੇ ਕੋਲ ਪ੍ਰੋਬਲਮ ਹੈ ਪਰ ਮੇਬੀ ਇੰਨਾ ਨਹੀਂ ਪ੍ਰੋਬਲਮ ਖੈਰ ਉਹਨੇ ਔਰਤ ਨੂੰ ਨਹੀਂ ਭੇਜਣਾ ਹੋਰ ਟੈਸਟ ਕਰਨ ਪਰ ਮਰਦ ਨੂੰ ਜ਼ਰੂਰ ਭੇਜੂਗੇ ਰਾਈਟ ਅਤੇ ਤਾਂ ਕਰਕੇ ਜਿੱਦਾਂ ਸੁਖੀ ਨੇ ਕਿਹਾ ਆ ਕਿ ਤੁਸੀਂ ਜ਼ਰੂਰ ਆਪਣੇ ਡਾਕਟਰ ਨੂੰ ਛੇੜਿਆ ਕਰੋ ਕਹਿ ਦਿਆ ਕਰੋ ਕਿ ਨਹੀਂ ਮੈਨੂੰ ਟੈਸਟ ਚਾਹੀਦਾ ਹੈ ਜ਼ਰੂਰੀ ਹੈ ਰਾਈਟ ਕਿ ਸਾਨੂੰ ਵੀ ਦਿਲ ਦਾ ਦੌਰਾ ਹੁੰਦਾ ਅਤੇ ਸਾਡੀ ਵੀ ਕਾਫੀ ਮੌਤ ਹੁੰਦੀ ਹੈ ਇਸ ਤੋਂ ਅਤੇ ਜਦੋਂ ਹੁਣ ਦਿਲ ਦਾ ਦੌਰਾ ਵੀ ਹੁੰਦਾ ਆ ਉਸ ਤੋਂ ਬਾਅਦ ਜਿਹੜੀਆਂ ਦਵਾਈਆਂ ਦਿੰਦੇ ਆ ਜੇ ਤੁਸੀਂ ਕਹਿੰਦੇ ਆ ਕਿ ਡਾਕਟਰ ਨਾ ਪਰਚੀਆਂ ਲਿਖ ਕੇ ਦਿੰਦੇ ਆ ਉਹ ਔਰਤ ਨੂੰ ਘੱਟ ਮਿਲਦੀਆਂ ਉਹ ਜਿਹੜੀਆਂ ਨਾ ਜ਼ਰੂਰੀ ਦਵਾਈਆਂ ਹੁੰਦੀਆਂ ਜਿੱਦਾਂ ਐਸਪਿਰਿਨ ਉਹ ਘੱਟ ਉਹਨਾਂ ਨੂੰ ਦਿੰਦੇ ਆ ਸੋ ਇਹਦੇ ਵਿੱਚ ਵੀ ਕਾਫੀ ਪ੍ਰੋਬਲਮ ਹੋ ਜਾਂਦਾ ਰਾਈਟ ਸੋ ਜਦੋਂ 2005 ਦੇ ਵਿੱਚ ਉਹਨੇ ਇੱਕ ਸਟੱਡੀ ਕੀਤੀ ਹੈ ਕਿ ਜਦੋਂ ਨਾ ਔਰਤ ਹਸਪੀਟਲ ਨੂੰ ਜਾਂਦੀ ਸੀ ਕਿ ਨਹੀਂ ਮੇਰੀ ਛਾਤੀ ਦੇ ਵਿੱਚ ਦਰਦ ਹੁੰਦਾ ਕਿ ਤੁਸੀਂ ਆਮ ਤੌਰ 'ਤੇ ਤੁਹਾਨੂੰ ਪਤਾ ਕਿ ਦਿਲ ਦੀ ਬਿਮਾਰੀ ਹੈ ਕੋਈ ਨਾ ਕੋਈ ਪ੍ਰੋਬਲਮ ਹੈਗਾ ਆ ਤਾਂ ਛਾਤੀ ਦੇ ਵਿੱਚ ਕੁਛ ਹੁੰਦਾ ਆ ਪਰ ਉਹਨੂੰ 7 ਗੁਣ ਜ਼ਿਆਦਾ ਟਾਈਮ ਉਹਨੂੰ ਘਰ ਭੇਜ ਦਿੰਦੇ ਸੀ ਪਰ ਇਹ ਪ੍ਰੋਬਲਮ ਹੈ ਕਿ ਜਦੋਂ ਔਰਤ ਨੂੰ ਦਿਲ ਦਾ ਦੌਰਾ ਪੈਂਦਾ ਹੁੰਦਾ ਉਹ ਆਮ ਤੌਰ 'ਤੇ ਹਸਪੀਟਲ ਤੋਂ ਬਾਹਰ ਪੈਂਦਾ ਹੁੰਦਾ ਸੋ ਉਹਨਾਂ ਨਾਲ ਮੌਤ ਹੋ ਜਾਂਦੀ ਹੈ ਸੋ ਇਹ ਬਹੁਤ ਕਾਫੀ ਪ੍ਰੋਬਲਮ ਹੈ ਸੋ ਕਿਉਂ ਇਹ ਇੰਨਾ ਪ੍ਰੋਬਲਮ ਹੁੰਦਾ ਹੈ ਕਿ ਜਦੋਂ ਨਾ ਔਰਤ ਹਸਪੀਟਲ ਵੀ ਜਾਂਦੀ ਹੈ ਡਾਕਟਰ ਨੂੰ ਵੀ ਜਾਂਦੀ ਹੈ ਕੋਈ ਸੁਣਦਾ ਨਹੀਂ ਇੱਕ ਪ੍ਰੋਬਲਮ ਹੈ ਕਿ ਜਿਹੜੇ ਲੱਛਣ ਹੁੰਦੇ ਆ ਜਿਹੜੇ ਦਿਲ ਦੇ ਦੌਰੇ ਦੇ ਉਹ ਆਮ ਤੌਰ 'ਤੇ ਛਾਤੀ ਵਿੱਚ ਦਰਦ ਹੁੰਦਾ ਤਾਂ ਜਦੋਂ ਛਾਤੀ ਦੇ ਵਿੱਚ ਹੁੰਦਾ ਫਿਰ ਬਾਹਾਂ ਦੇ ਵਿੱਚ ਹੁੰਦਾ ਮੋਢਿਆਂ ਦੇ ਵਿੱਚ ਗਰਦਨ ਦੇ ਵਿੱਚ ਨਾਲੇ ਪਸੀਨਾ ਕਾਫੀ ਆਉਣ ਲੱਗ ਪੈਂਦਾ ਹੁੰਦਾ ਪਰ ਕੋਈ ਵਾਰੀ ਜਦੋਂ ਔਰਤ ਨੂੰ ਦਿਲ ਦਾ ਦੌਰਾ ਪੈਂਦਾ ਪਸੀਨਾ ਨਹੀਂ ਇੰਨਾ ਆਉਂਦਾ ਨਾਲੇ ਕੋਈ ਵਾਰੀ ਉਹਦੀ ਜਿਹੜੀ ਜਿੱਥੇ ਉਹਦਾ ਦਰਦ ਹੁੰਦਾ ਉਹ ਉੱਥੇ ਪਿੱਠ ਦੇ ਵਿੱਚ ਹੁੰਦਾ ਇੱਥੇ ਸੋ ਬਾਹਾਂ ਦੇ ਵਿੱਚ ਨਹੀਂ ਹੁੰਦੀ ਛਾਤੀ ਦੇ ਵਿੱਚ ਨਹੀਂ ਹੁੰਦੀ ਸੋ ਤਾਂ ਕਰਕੇ ਥੋੜ੍ਹਾ ਜਿਹਾ ਔਖਾ ਹੁੰਦਾ ਡਾਕਟਰ ਨੂੰ ਵੀ ਪਤਾ ਕਰਨ ਨੂੰ ਕਿ ਹਾਂ ਇਹ ਇੱਥੇ ਪ੍ਰੋਬਲਮ ਹੋਇਆ ਆ ਅਤੇ ਜਦੋਂ ਦਿਲ ਦਾ ਦੌਰਾ ਪੈਂਦਾ ਹੁੰਦਾ ਔਰਤ ਵਿੱਚ ਜੇ ਉਹਨੂੰ ਪਹਿਲਾਂ ਛਾਤੀ ਦੇ ਵਿੱਚ ਦਰਦ ਹੁੰਦਾ ਇਹ ਨਹੀਂ ਉਹਦਾ ਮਤਲਬ ਹੁੰਦਾ ਕਿ ਦਿਲ ਦਾ ਦੌਰਾ ਜ਼ਰੂਰ ਪੈਣਾ ਜਦੋਂ ਬੰਦਿਆਂ ਨੂੰ ਹੁੰਦਾ ਆ ਆਮ ਤੌਰ 'ਤੇ ਜ਼ਿਆਦਾ ਪ੍ਰੋਬਲਮ ਹੁੰਦਾ ਆ ਕਿ ਦੌਰਾ ਪੈ ਜਾਣਾ ਸੋ ਜਦੋਂ ਹਾਰਟ ਅਟੈਕ ਵੀ ਹੋ ਗਿਆ ਜੇ ਔਰਤ ਨੇ ਬਚ ਗਏ ਉਹ ਪਹਿਲੇ ਸਾਲ ਜਦੋਂ ਦੌਰਾ ਪਿਆ ਆ 40% ਉਹ ਮਰਦੀਆਂ ਆ ਉਸ ਸਾਲ ਦੇ ਵਿੱਚ ਪਰ ਜਿਹੜੇ ਬੰਦੇ ਆ ਉਹ 25% ਮਰਦੇ ਆ ਅਤੇ ਜਦੋਂ ਅਸੀਂ ਕਹਿੰਦੇ ਹੁੰਦੇ ਕਿ ਕੋਈ ਵਾਰੀ ਸਟ੍ਰੋਕ ਹੋ ਜਾਂਦਾ ਕੋਈ ਵਾਰੀ ਦਿਲ ਦੀ ਬਿਮਾਰੀ ਹੁੰਦੀ ਆ ਕੋਈ ਵਾਰੀ ਲੋਕ ਕਹਿੰਦਾ ਜਿੱਦਾਂ ਹੱਥ ਪੈਰ ਕੰਮ ਨਹੀਂ ਕਰਦੇ
ਇਹ ਔਰਤ ਦੇ ਵਿੱਚ ਜ਼ਿਆਦਾ ਪ੍ਰੋਬਲਮ ਹੁੰਦਾ ਆ ਮਰਦਾਂ ਦੇ ਨਾਲ। ਸੋ ਜਦੋਂ ਅਸੀਂ ਜਿਹੜਾ ਬਾਈਪਾਸ ਸਰਜਰੀ ਹੁੰਦੀ ਆ, ਜਿਹੜੀ ਔਰਤ ਆ ਉਹਦੇ ਦੁੱਗਣਾ ਚਾਂਸ ਆ ਮਰਨ ਦਾ ਮਰਦ ਦੇ ਨਾਲੋਂ। ਜੇ ਸਟੈਂਟ ਪਾਓ ਔਰ ਐਂਜੀਓਪਲਾਸਟੀ ਕਰੋ 3 ਗੁਣ ਜ਼ਿਆਦਾ ਚਾਂਸ ਹੁੰਦਾ ਉਹਦੀ ਮੌਤ ਹੋਣ ਤੋਂ। ਸੋ ਇਹਦਾ ਫਿਰ ਵੀ ਇਹਦਾ ਕਾਰਨ ਕੀ ਆ? ਸੋ ਜੇ ਤੁਸੀਂ ਇੱਥੇ ਦੇਖੋ ਜਿਹੜੀ ਨਾ ਅਸੀਂ ਕਹਿੰਦੇ ਹੁੰਦੇ ਜਿਹੜੀ ਪਲੈਕ ਹੁੰਦੀ ਆ ਜਿਹੜੀ ਜੰਮਦੀ ਹੁੰਦੀ ਆ ਨਾੜੀਆਂ ਦੇ ਵਿੱਚ, ਸੋ ਆ ਜਿਹੜੀ ਹੁੰਦੀ ਹੈ ਇੱਥੇ, ਤਾਂ ਆ ਜੇ ਅਸੀਂ ਇੱਦਾਂ ਕੱਟ ਲਈਏ ਨਾੜੀ ਫਿਰ ਇੱਦਾਂ ਦੱਸਦੀ ਆ। ਸੋ ਜਦੋਂ ਔਰਤ ਦੇ ਵਿੱਚ ਨਾ ਜਿਹੜੀ ਜੰਮਦੀ ਆ ਇਹ ਪੋਲੀ ਜਿਹੀ ਹੁੰਦੀ ਆ, ਨਾਲੇ ਨਾ ਛੇਤੀ ਨਹੀਂ ਟੁੱਟ ਜਾਂਦੀ ਆ। ਸੋ ਜੇ ਆ ਟੁੱਟ ਗਈ ਇੱਥੋਂ ਪੂਰੀ ਦੀ ਪੂਰੀ ਤਾਂ ਇੱਥੇ ਜਾ ਕੇ ਫਸ ਗਈ ਤੇ ਇੱਕਦਮ ਉਹ ਜਿਹੜੀ ਨਾੜੀ ਬੰਦ ਹੋ ਜਾਂਦੀ ਆ ਤੇ ਇੱਕਦਮ ਦੌਰਾ ਪੈ ਸਕਦਾ। ਤੇ ਜਿਹੜੇ ਮਰਦ ਹੁੰਦੇ ਆ ਉਹਨਾਂ ਦਾ ਜਦੋਂ ਆ ਜਿਹੜਾ ਪਲੈਕ ਹੁੰਦਾ ਆ ਸਖਤ ਜਿਹਾ ਹੁੰਦਾ ਆ, ਸੋ ਇੱਥੇ ਰਹਿੰਦਾ, ਉਹ ਆਮ ਤੌਰ ਤੇ ਟੁੱਟਦਾ ਨਹੀਂ ਹੁੰਦਾ। ਪਰ ਜਦੋਂ ਨਾੜੀਆਂ ਪਤਲੀਆਂ ਹੋਣ ਲੱਗ ਪੈਂਦੀਆਂ ਹੁੰਦੀਆਂ ਕਰਕੇ ਪਲੈਕ ਹੁੰਦਾ ਆ, ਫਿਰ ਛਾਤੀ ਵਿੱਚ ਦਰਦ ਹੁੰਦਾ। ਫਿਰ ਤੁਸੀਂ ਆਪਣੇ ਡਾਕਟਰ ਨੂੰ ਜਾਂਦੇ ਆ, ਕਹਿੰਦੇ ਕਿ ਮੇਰੇ ਛਾਤੀ ਵਿੱਚ ਦਰਦ ਹੁੰਦਾ। ਡਾਕਟਰ ਨੂੰ ਫਿਰ ਪਤਾ ਆ ਕਿ ਇਹਦੇ ਵਿੱਚ ਕੋਈ ਪ੍ਰੋਬਲਮ ਹੈਗਾ, ਫਿਰ ਤੁਹਾਨੂੰ ਐਂਜੀਓਗ੍ਰਾਮ ਨੂੰ ਭੇਜਦੇ ਆ। ਐਂਜੀਓਗ੍ਰਾਮ ਦੇ ਵਿੱਚ ਆ ਦੱਸ ਪੈਂਦਾ ਜਿਹੜਾ ਉਹ ਸਖਤ ਪਲੈਕ ਹੁੰਦਾ ਆ, ਪਰ ਜਿਹੜਾ ਉਹ ਪੋਲਾ ਪਲੈਕ ਹੁੰਦਾ ਉਹ ਨਹੀਂ ਇੰਨਾ ਦੱਸਦਾ। ਸੋ ਤਾਂ ਕਰਕੇ ਕੋਈ ਵਾਰੀ ਜਦੋਂ ਔਰਤ ਦਾ ਨਾ ਟੈਸਟ ਕਰਦੇ ਹੁੰਦੇ ਐਂਜੀਓਗ੍ਰਾਮ ਤਾਂ ਉਹ ਕਹਿੰਦੇ ਕਿ ਨਹੀਂ ਹੈ ਨਹੀਂ ਕੋਈ ਪ੍ਰੋਬਲਮ, ਇਹ ਤਾਂ ਨੋਰਮਲ ਲੱਗਦਾ। ਪਰ ਫਿਰ ਮੇਬੀ 1 ਹਫ਼ਤੇ ਬਾਅਦ ਕਿ ਉਹਦਾ ਪ੍ਰੋਬਲਮ ਹੋਇਆ। ਸੋ ਤਾਂ ਕਰਕੇ ਕੋਈ ਵਾਰੀ ਇਹ ਵੀ ਪ੍ਰੋਬਲਮ ਹੁੰਦਾ। ਸੋ ਜਦ ਤੁਸੀਂ ਵਿਆਹ ਕਰਦੇ ਆ ਇਹ ਵੀ ਪ੍ਰੋਬਲਮ ਆ। ਸੋ ਜਿਹੜੀਆਂ ਵਿਆਹੀਆਂ ਔਰਤਾਂ ਆ, ਜੇ ਉਹਨਾਂ ਦਾ ਪਾਰਟਨਰ, ਜੇ ਉਹਨਾਂ ਦਾ ਹਸਬੈਂਡ ਕੋਲ ਦਿਲ ਦੀ ਬਿਮਾਰੀ ਆ, ਉਹਦੇ ਚਾਂਸ ਵੱਧਦੇ ਆ ਕਿ ਉਹਨੂੰ ਵੀ ਦਿਲ ਦੀ ਬਿਮਾਰੀ ਹੋਗੀ। ਸੋ ਇਹਦਾ ਕੀ ਉਹ ਕਾਰਨ ਹੋਗਾ ਦੱਸ ਸਕਦੇ? ਹਾਂਜੀ, ਸਟ੍ਰੈਸਫੁਲ ਹੈ। ਹਾਂਜੀ, ਸਟ੍ਰੈਸ ਵੀ ਵੱਧ ਜਾਂਦੀ ਹੈ। ਪਰ ਜਿਹੜਾ ਖਾਣਾ ਵੀ ਹੈ ਤੁਸੀਂ ਉਹੀ ਖਾਣਾ ਖਾਂਦੇ ਹੋ। ਹਾਂਜੀ, ਐਕਸਰਸਾਈਜ਼ ਵੀ ਮੇਬੀ ਤੁਸੀਂ ਉਨੀ ਕਰਦੇ ਆ। ਸੋ ਤਾਂ ਕਰਕੇ ਜਿਹੜੇ ਉਹ ਲਾਈਫ ਸਟਾਈਲ ਜਿਹੜੇ ਅਸੀਂ ਕਹਿੰਦੇ ਆ ਕਿ ਫੈਕਟਰਸ ਹੁੰਦੇ ਆ ਉਹ ਵੀ ਹੈ ਨਾ ਸੇਮ ਹੁੰਦੇ ਆ। ਸੋ ਅਸੀਂ ਕਹਿੰਦੇ ਹੁੰਦੇ ਆ ਜਦੋਂ ਹੈ ਨਾ ਇੱਕ ਨੂੰ ਕੋਈ ਹੈ ਨਾ ਬਿਮਾਰੀ ਪੈਂਦੀ ਹੈ ਘਰ ਦੇ ਵਿੱਚ, ਸਾਰਿਆਂ ਨੂੰ ਆਪਣਾ ਖਾਣਾ ਦੇਖਣਾ ਚਾਹੀਦਾ, ਸਾਰਿਆਂ ਨੂੰ ਆਪਣੀ ਐਕਸਰਸਾਈਜ਼ ਦੇਖਣੀ ਚਾਹੀਦੀ ਹੈ। ਸੋ ਤੁਸੀਂ ਆਪਣੇ ਬੱਚਿਆਂ ਦੇ ਵੀ ਸੋਚੋ, ਰਾਈਟ? ਕਿਉਂਕਿ ਜੇ ਤੁਹਾਡੇ ਕੋਲ ਹੁਣ ਦਿਲ ਦੀ ਬਿਮਾਰੀ ਆ, ਸੋ ਮੇਰੇ ਡੈਡੀ ਕੋਲ ਸੀ, ਉਹਦੀ ਮੌਤ ਹੋਈ ਸੀ ਦਿਲ ਦੀ ਬਿਮਾਰੀ ਤੋਂ। ਸੋ ਸਾਡੇ ਪੂਰੇ ਘਰ ਦੇ ਵਿੱਚ ਸਕਿਮ ਮਿਲਕ ਪੀਣੇ ਸਭ ਕੁਛ ਸਾਰਾ ਚੇਂਜ ਕੀਤਾ ਸੀ ਪਹਿਲਾਂ ਤੋਂ ਪਹਿਲਾਂ। ਸੋ ਇਹ ਨਾ ਹੁਣ ਵੀ ਅਸੀਂ ਸਾਡਾ ਕੋਲੈਸਟਰੋਲ ਚੈੱਕ ਕਰਦੇ ਆ, ਡਾਇਬੀਟੀਜ਼ ਦਾ ਪ੍ਰੋਬਲਮ ਹੈ ਸਾਡੀ ਫੈਮਿਲੀ ਵਿੱਚ, ਹਰੇਕ ਸਾਲ ਸਾਡੀ ਸ਼ੂਗਰ ਟੈਸਟ ਕਰਦੇ ਆ। ਸੋ ਅਸੀਂ ਸਾਰੇ ਠੀਕ ਹਾਂ, ਪਰ ਅਸੀਂ ਆਪਣਾ ਖਿਆਲ ਵੀ ਕਰਦੇ ਹਾਂ ਜ਼ਿਆਦਾ। ਇਹਦੀ ਮੈਨੂੰ ਆਪਣੇ ਨੋਟਸ ਚਾਹੀਦੇ ਆ। ਸਡਨ ਡੈਥ ਹੁੰਦਾ ਹੈ ਕਿ ਪੰਜਾਬੀ ਦੇ ਵਿੱਚ ਅਸੀਂ ਟ੍ਰਾਂਸਲੇਟ ਕਰੀਏ ਕਿ ਇੱਕਦਮ ਜੇ ਮੌਤ ਆ ਜਾਵੇ। ਇਹ ਨਾ ਹੁੰਦੀ ਹੈ ਜਦ 24 ਘੰਟਿਆਂ ਦੇ ਵਿੱਚ ਕੋਈ ਲੱਛਣ ਆ ਜਾਏ ਤਾਂ ਤੁਸੀਂ 24 ਘੰਟਿਆਂ ਦੇ ਵਿੱਚ ਸਾਡੀ ਮੌਤ ਆ ਜਾਂਦੀ ਹੈ। ਆਮ ਤੌਰ 'ਤੇ 6 ਘੰਟਿਆਂ ਦੇ ਵਿੱਚ ਹੁੰਦੀ ਹੈ। ਹਾਂਜੀ, ਨਹੀਂ ਤੁਸੀਂ ਆਪਣੇ ਨੂੰ ਬਚਾ ਸਕਦੇ ਆ। ਇਹ ਨਾ ਹੋਵੇ ਕਿ ਤੁਸੀਂ ਇੱਕਦਮ ਚਲੇ ਜਾਓ, ਇਹ ਨਹੀਂ ਚੰਗਾ। ਸੋ ਜਦੋਂ ਹੈ ਨਾ ਔਰਤ ਨੂੰ ਹੈ ਨਾ ਹੁੰਦਾ ਆ ਸਡਨ ਡੈਥ ਕਿ ਇੱਕਦਮ ਮੌਤ ਆ ਸਕਦੀ ਆ, ਉਹਦੇ ਵਿੱਚ ਜ਼ਿਆਦਾ ਪ੍ਰੋਬਲਮ ਆ ਔਰਤ ਨੂੰ ਹੋਣ ਨੂੰ ਬੰਦਿਆਂ ਦੇ ਨਾਲ। ਬੰਦਿਆਂ ਨੂੰ ਘੱਟ ਹੁੰਦੀ ਆ। ਹੈਗੀ ਆ ਕੋਈ ਕਹਿੰਦੇ ਕਿ ਨਾੜੀਆਂ ਸਾਡੀਆਂ ਡਿਫਰੈਂਟ ਆ, ਜੇ ਸਾਡੀਆਂ ਨਾੜੀਆਂ ਛੋਟੀਆਂ, ਪਰ ਹਾਲੇ ਤੱਕ ਹੀ ਪੂਰਾ ਨਹੀਂ ਪਤਾ ਕੀਤਾ। You have a good idea? No. The differences between the anatomy between a woman's heart and a man's heart as to why women end up having more problems. Part of it was when in here they talk about smaller arteries as a possibility, but smaller artery for South Asian people. Yeah, the not so shorty anadiyan, but ahi oni kya hai, ਪਰ ਪੂਰਾ ਨਹੀਂ ਐਕਸਪਲੇਨੇਸ਼ਨ। ਜਿੱਦਾਂ ਹੁਣ ਸਾਨੂੰ ਹੈ ਨਾ ਜਿਹੜਾ ਸਾਡੀ ਕਮਿਊਨਿਟੀ ਵਿੱਚ ਜ਼ਿਆਦਾ ਹੁੰਦਾ ਆ, ਇਹਨਾਂ ਨੂੰ ਕੋਈ ਵਾਰੀ ਪਤਾ ਨਹੀਂ ਲੱਗਦਾ ਕਿਉਂ ਹੁੰਦਾ ਆ। ਇਹਨਾਂ ਨੂੰ ਸੋਚਦੇ ਆ ਕਿ
ਜਿਹੜਾ ਸਾਡਾ ਹੁਣ ਖਾਣਾ ਵੀ ਬਦਲਿਆ ਆ ਸਭ ਕੁਝ ਇੱਕਦਮ ਬਦਲਿਆ ਆ ਵਾਈਟ ਪੀਪਲ ਦੇ ਵਿੱਚ ਵੀ ਜੈਂਡਰ ਡਿਫਰੈਂਸ ਹੈਗੇ ਆ ਜੈਂਡਰ ਡਿਫਰੈਂਸ ਹਾਂਜੀ ਪਰ ਸਾਡੀ ਕਮਿਊਨਿਟੀ ਦੇ ਵਿੱਚ ਜੇ ਅਸੀਂ ਹਾਂ ਸਾਰੀ ਦੁਨੀਆ ਦੀ ਔਰਤਾਂ ਨੂੰ ਦੇਖੀਏ ਚੀਨ ਤੋਂ ਇਟਲੀ ਤੋਂ ਸਾਰਿਆਂ ਤੋਂ ਸਾਡੀ ਕਮਿਊਨਿਟੀ ਦੀ ਔਰਤਾਂ ਨੂੰ ਜ਼ਿਆਦਾ ਦਿਲ ਦੀ ਬਿਮਾਰੀ ਹੁੰਦੀ ਹੈ ਸਾਰਿਆਂ ਤੋਂ ਸੋ ਅਸੀਂ ਨੰਬਰ 1 ਆ ਇਸ ਵਿੱਚ ਇਹ ਬਹੁਤ ਮਾੜੀ ਚੀਜ਼ ਹੈ ਕਿ ਅਸੀਂ ਨੰਬਰ 1 ਆ ਸੋ ਹਾਂ ਮੈਂ ਇਹਦੇ ਬਾਰੇ ਕਹਿਣਾ ਸੀ ਸੋ ਹੁਣ ਮੈਂ ਚੰਗੀ ਤਰ੍ਹਾਂ ਡਰਾਤਾ ਸਾਰੇ ਨਾ ਪਰ ਹੁਣ ਮੈਂ ਕਹਿਣਾ ਸੀ ਕਿ ਫਾਇਦੇ ਵਾਲੀ ਚੀਜ਼ਾਂ ਹੈਗੀਆਂ ਸੋ ਜਿਹੜਾ ਕਾਰਡੀਅਕ ਰੀਹੈਬਿਲਿਟੇਸ਼ਨ ਜਿਹੜਾ ਮੈਂ ਗੱਲ ਕੀਤੀ ਸੀ ਪਹਿਲਾਂ ਅੰਕਲ ਜੀ ਤੁਸੀਂ ਗਏ ਸੀ ਉੱਥੇ ਸ਼ਾਮਲ ਸੀ ਤਾਂ ਤੁਸੀਂ ਵੀ ਅੰਕਲ ਜੀ ਓਕੇ ਤੁਸੀਂ ਦੱਸ ਸਕਦੇ ਤੁਹਾਨੂੰ ਕਿੱਦਾਂ ਲੱਗਿਆ ਤੁਸੀਂ ਦੱਸ ਸਕਦੇ ਤੁਹਾਨੂੰ ਕਿੱਦਾਂ ਲੱਗਿਆ ਸੀ ਉਹ ਪ੍ਰੋਗਰਾਮ ਤੁਸੀਂ ਉੱਤੇ ਗਏ ਸਿਵਲ ਸੈਂਟਰ ਗਏ ਸੀ ਨਾ ਕੋਈ ਮੈਨੂੰ ਪਹਿਲਾਂ ਅਪਾਇੰਟਮੈਂਟ ਕੀਤਾ ਸੀ ਜਾਣੇ ਦੀ ਉੱਥੇ ਫਿਰ ਮੈਂ ਕਾਊਂਟਰ ਕੀ ਉੱਥੇ ਕਰਨਾ ਮੈਨੂੰ ਪਤਾ ਹੀ ਹੈ ਮੈਂ ਖਾਣਾ ਚੇਂਜ ਕਰਨਾ ਹੈ ਤੇ ਤੁਸੀਂ ਇੱਥੇ ਆਏ ਤਾਂ ਫਿਰ ਕਿ ਜ਼ਰੂਰ ਜਾਣਾ ਚਾਹੀਦਾ ਅੱਗੇ ਕੁਝ ਨਾ ਕਰੋ ਤੇ ਮੈਂ ਕਿਹਾ ਬਹੁਤ ਕੀਤਾ ਕਿਉਂਕਿ ਮੈਂ ਲਾਈਫ ਬਹੁਤ ਚੇਂਜ ਹੋ ਗਿਆ ਚੇਂਜ ਹੋ ਗਿਆ ਹਾਂ ਮੇਰਾ ਭਾਰ ਦੇ ਕੋਈ ਇੱਕ ਸਾਲ 20 ਪਾਉਂਡ ਘੱਟ ਗਿਆ ਤੇ ਫਿਰ ਮਚ ਬੈਟਰ ਸਪੈਸ਼ਲਿਸਟ ਤੇ ਗਿਆ ਸੀ ਉਹਨੂੰ ਸਾਰਾ ਦੱਸਿਆ ਮੈਂ ਕਿਹਾ ਉਹ ਕਹਿੰਦਾ ਮੇਰੇ ਕੋਲ ਫਿਕਰ ਨਾ ਕਰ ਜਿਹੜੀ ਮੈਂ ਐਕਸਰਸਾਈਜ਼ ਕਰਦਾ ਕਹਿੰਦਾ ਉਹਨੇ ਹੈਲਥ ਦੀ ਉਹ ਜਿਹੀ ਐਕਸਰਸਾਈਜ਼ ਕਰੂੰਗਾ ਮੈਂ ਕੋਲ ਵਰਤਦਾ ਉਹਦੇ ਕੋਲ ਫਿਰ ਉਹ ਵਰਕ ਹੋ ਗਈ ਜੇ ਟਾਈਮ ਹੋਇਆ ਹੋਵੇ ਇੰਨੇ ਕਿ ਜਿੰਨਾ ਵਾਰੀ ਕਹਿੰਦਾ ਕਰ ਦਿੰਦਾ ਤੇ ਵੈਰੀ ਗੁੱਡ ਕਿ ਮੈਂ ਬਾਰੀਆ ਤੁਸੀਂ ਗਏ ਸੋ ਤੁਹਾਨੂੰ ਕਿੱਦਾਂ ਲੱਗਿਆ ਵਧੀਆ ਲੱਗਿਆ ਸੀ ਓਕੇ ਸੋ ਕਾਫੀ ਇਨਫੋਰਮੇਸ਼ਨ ਦਿੰਦੇ ਨੇ ਓਕੇ ਸੋ ਉਹ 8 ਹਫ਼ਤਿਆਂ ਦਾ ਪ੍ਰੋਗਰਾਮ ਪਹਿਲਾਂ ਮੈਂ ਕਾਰਡੀਅਕ ਰੀਹੈਬਿਲਿਟੇਸ਼ਨ ਬਾਰੇ ਥੋੜ੍ਹੀ ਜਿਹੀ ਗੱਲ ਕਰੂੰਗੀ ਫਿਰ ਹਾਂਜੀ ਡਾਇਟ ਬਾਰੇ ਸਭ ਕੁਝ ਦੱਸ ਰਿਹਾ ਹਾਂਜੀ ਉਹ ਕਹਿੰਦੇ ਕਿ ਜਿਹੜੀ ਹੈ ਨਾ ਤੁਹਾਡੀ ਨਾ ਜ਼ਿੰਦਗੀ ਆ ਕਾਫੀ ਬਦਲ ਜਾਂਦੀ ਹੈ ਜਦ ਤੁਹਾਡੇ ਹੈ ਨਾ ਦਿਲ ਦੀ ਬਿਮਾਰੀ ਹੁੰਦੀ ਹੈ ਕਿ ਕਾਫੀ ਕਮਜ਼ੋਰੀ ਪੈ ਜਾਂਦੀ ਹੈ ਇਹ ਜਿਹੜੀਆਂ ਚੀਜ਼ਾਂ ਉਹ ਗੱਲ ਕਰਦੇ ਉਹਦੇ ਵਿੱਚ ਨਾਲੇ ਕੋਈ ਵਾਰੀ ਲੋਕੀ ਕਿਚਨ ਕਰਦੇ ਕਿ ਦਵਾਈਆਂ ਨਹੀਂ ਖਾਣੀਆਂ ਕਿ ਨਹੀਂ ਮੈਂ ਅੱਜ ਨਹੀਂ ਖਾਣੀ ਔਰ ਮੈਂ 2 ਹਫ਼ਤਿਆਂ ਦੇ ਖਾ ਲਈਆਂ ਬਸ ਮੈਂ ਨਹੀਂ ਹੁਣ ਕਰਨਾ ਸੋ ਇਹ ਜਿਹੜੀਆਂ ਚੀਜ਼ਾਂ ਇਹ ਕਾਫੀ ਫਾਇਦੇ ਵਾਲੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਉਹ ਤੁਹਾਨੂੰ ਦੱਸਦੇ ਹੁੰਦੇ ਆ ਉਹਦੇ ਵਿੱਚ ਜੇ ਤੁਹਾਨੂੰ ਜੇ ਖੈਰ ਮੇ ਵੀ ਤੁਹਾਡੀ ਜਿਹੜੀ ਦਵਾਈ ਹੁੰਦੀ ਆ ਉਹਦੇ ਵਿੱਚ ਸਾਈਡ ਇਫੈਕਟ ਬਹੁਤ ਮਾੜੇ ਹੁੰਦੇ ਆ ਤੁਹਾਡੇ ਲਈ ਪਰ ਤੁਸੀਂ ਆਪਣੇ ਡਾਕਟਰ ਨੂੰ ਗਏ ਆ ਤਾਂ ਡਾਕਟਰ ਤੁਹਾਡਾ ਮੇਬੀ ਸੁਣਦਾ ਨਹੀਂ ਫਿਰ ਉੱਥੇ ਹੈਗੇ ਆ ਜਿਹੜੇ ਨਰਸ ਨਾਲੇ ਆਕਿਊਪੇਸ਼ਨਲ ਥੈਰੇਪਿਸਟ ਫਿਜ਼ੀਓਥੈਰੇਪਿਸਟ ਡਾਇਟੀਸ਼ੀਅਨ ਉਹ ਤੁਹਾਡੇ ਨਾਲ ਗੱਲਬਾਤ ਕਰ ਸਕਦੇ ਆ ਸੋ ਕਾਫੀ ਫਾਇਦੇ ਵਾਲੀ ਚੀਜ਼ ਹੁੰਦੀ ਆ ਨਾਲੇ ਸਾਰਿਆਂ ਤੋਂ ਵੱਡਾ ਮਕਸਦ ਹੈ ਕਿ ਫਿਰ ਨਾ ਦਿਲ ਦੀ ਬਿਮਾਰੀ ਹੋਵੇ ਸੋ ਇੱਕ ਵਾਰੀ ਹੋ ਗਈ ਪਰ ਹੁਣ ਅਸੀਂ ਦੂਸਰੀ ਵਾਰੀ ਅਸੀਂ ਘਟਾਉਣ ਦਾ ਚਾਂਸ ਕਰੀਏ ਸੋ ਇਹ ਹੈ ਸਾਰਿਆਂ ਤੋਂ ਵੱਡਾ ਫਾਇਦਾ ਜੇ ਤੁਸੀਂ ਇੱਦਾਂ ਦੇ ਪ੍ਰੋਗਰਾਮਾਂ ਵਿੱਚ ਸ਼ਾਮਲ ਹੋ ਸੋ Surrey Memorial Hospital ਦੇ ਵਿੱਚ ਉਹਨੇ ਪ੍ਰੋਗਰਾਮ ਇੱਦਾਂ ਦਾ ਸ਼ੁਰੂ ਕੀਤਾ ਪੰਜਾਬੀ ਬੋਲਣ ਲਈ ਸੋ ਜਿਹੜੇ ਪੰਜਾਬੀ ਬੋਲਦੇ ਆ ਉਹਨਾਂ ਦੇ ਸੋ ਜਿਹੜੇ ਡਾਇਟੀਸ਼ੀਅਨ ਸਾਰੇ ਪੰਜਾਬੀ ਬੋਲਦੇ ਆ ਤਾਂ ਉਹ 8 ਹਫ਼ਤਿਆਂ ਦਾ ਪ੍ਰੋਗਰਾਮ ਆ ਜੇ ਤੁਹਾਡੇ ਕੋਲ ਤੁਸੀਂ ਸੋਚਦੇ ਆ ਕਿ ਤੁਹਾਡੇ ਕੋਲ ਪ੍ਰੋਬਲਮ ਹੋ ਸਕਦਾ ਆ ਇਸ ਪ੍ਰੋਗਰਾਮ ਵਿੱਚ ਤੁਸੀਂ ਸ਼ਾਮਲ ਹੋ ਸਕਦੇ ਆ ਜਿਹੜੀ ਦੂਸਰੇ ਹਸਪਤਾਲ ਦੇ ਵਿੱਚ ਕੋਈ ਵਾਰੀ ਉਹ ਕਹਿੰਦੇ ਹੁੰਦੇ ਕਿ ਤੁਸੀਂ ਮਰੀਜ਼ ਪਹਿਲਾਂ ਹੁੰਦੇ ਆ ਫਿਰ ਤੁਸੀਂ ਆ ਸਕਦੇ ਆ ਨਾਲੇ ਕੋਈ ਹੋਰ ਹਸਪਤਾਲ ਦੇ ਵਿੱਚ ਉਹ ਪੈਸੇ ਚਾਰਜ ਕਰਦੇ ਆ ਇਹ ਪ੍ਰੋਗਰਾਮ ਜਿਹੜਾ Surrey Memorial Hospital ਵਿੱਚ ਫ੍ਰੀ ਆ ਤੇ 8 ਹਫ਼ਤੇ ਤੁਸੀਂ ਉੱਥੇ ਲਾ ਸਕਦੇ ਆ ਪਰ ਇਹਨੇ ਸ਼ੁਰੂ ਕੀਤਾ ਕਰਕੇ ਹੁਣ ਆ ਜਿਹੜਾ ਸਟੈਟਿਸਟਿਕ ਹੈ ਪ੍ਰੋਬਲੀ ਪੁਰਾਣਾ ਹੋਗਾ ਪਰ ਹੁਣ 30% ਹੈ ਜਿਹੜੇ Surrey ਵਾਲੇ ਜਿਹੜੇ ਰਹਿੰਦੇ ਆ ਉਹ ਪੰਜਾਬੀ ਆ ਹਫ਼ਤੇ ਦੇ ਵਿੱਚ ਇੱਕ ਵਾਰੀ ਹਾਂਜੀ ਮੰਡੇ ਦੇ ਵਿੱਚ ਹੁੰਦਾ 2 ਤੋਂ 4 ਸੋ ਫਿਰ ਮੈਂ ਬਾਅਦ ਉਹਦੇ ਬਾਰੇ ਥੋੜ੍ਹੇ ਜਿਹੇ ਜ਼ਿਆਦਾ ਗੱਲ ਕਰੂੰਗੀ ਪਰ ਹੁਣ 40% ਜਿਹੜੇ ਨਾ ਆਉਂਦੇ ਹੁੰਦੇ Surrey Memorial Hospital ਨੂੰ ਉਹ ਪੰਜਾਬੀ ਹੁੰਦੇ ਆ ਸੋ ਜਿਹੜੇ ਮਰੀਜ਼ ਹੁੰਦੇ ਆ ਸੋ ਤਾਂ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਬੀ ਦੇ ਵਿੱਚ ਨਾ ਜੇ ਉਹ ਇਨਫੋਰਮੇਸ਼ਨ ਦੇ ਸਕਦੇ ਆ ਕਾਫੀ ਫਾਇਦਾ ਹੋਗਾ ਸੋ ਜਿਹੜਾ ਇੰਗਲਿਸ਼ ਵਾਲਾ ਨਾਲ ਅਸੀਂ ਜਿਹੜੇ ਲੋਕ ਇੰਗਲਿਸ਼ ਵਾਲੇ ਪ੍ਰੋਗਰਾਮ ਦੇ ਵਿੱਚ ਉਹ ਇੰਗਲਿਸ਼ ਵਾਲੇ ਪ੍ਰੋਗਰਾਮ ਨੂੰ ਗਏ ਸੀ ਅਸੀਂ ਉਹਨਾਂ ਦੇ ਨਾਲ ਵੀ ਗੱਲਾਂ ਬਾਤਾਂ ਕੀਤੀਆਂ ਪੁੱਛਿਆ ਤੁਸੀਂ ਕਿੰਨਾ ਉਹਦੇ ਵਿੱਚ ਸਿੱਖੇ ਤਾਂ ਉਹ ਕਹਿੰਦੇ ਕਿ ਅਸੀਂ ਪਹਿਲਾਂ ਇੰਗਲਿਸ਼ ਪ੍ਰੋਗਰਾਮ ਦੇ ਵਿੱਚ ਗਏ ਸੀ ਫਿਰ ਬਾਅਦ 'ਚ ਅਸੀਂ ਪੰਜਾਬੀ ਪ੍ਰੋਗਰਾਮ ਦੇ ਵਿੱਚ ਗਏ ਫਿਰ ਸਾਨੂੰ ਪਤਾ ਲੱਗਾ ਕਿ ਕਿੰਨਾ ਇਨਫੋਰਮੇਸ਼ਨ ਸਾਨੂੰ ਨਹੀਂ ਆਉਂਦੀ ਸੀ
ਸੋ ਕੋਈ ਵਾਰੀ ਸਾਨੂੰ ਥੋੜ੍ਹਾ ਜਿਹਾ ਆਉਂਦਾ ਆ ਇੱਕ ਜ਼ਬਾਨ ਦੇ ਵਿੱਚ, ਪਰ ਦੂਸਰੀ ਜ਼ਬਾਨ ਦੇ ਵਿੱਚ ਜਿਹੜੀ ਸਾਡੀ ਮਾਂ ਜ਼ਬਾਨ ਆ ਉਹਦੇ ਵਿੱਚ ਅਸੀਂ ਖੂਬ ਗੱਲ ਕਰ ਸਕਦੇ ਹਾਂ, ਖੋਲ ਕੇ ਗੱਲ ਕਰ ਸਕਦੇ, ਖੋਲ ਕੇ ਗੱਲਾਂ ਬਾਤਾਂ ਪੁੱਛ ਸਕਦੇ ਹਾਂ। ਸੋ ਜਿਹੜੀਆਂ 8 ਹਫ਼ਤੇ ਦੀਆਂ ਜਿਹੜੀਆਂ ਕਲਾਸਾਂ ਲੱਗਦੀਆਂ ਉਹ ਤੁਹਾਨੂੰ ਆਪਣੇ ਜਿੱਦਾਂ ਦਿਲ ਬਾਰੇ ਦੱਸੂਗੀਆਂ, ਤੁਹਾਡਾ ਦਿਲ ਕਿੱਥੇ ਹੁੰਦਾ, ਕੀ ਕਰਦਾ ਤੁਹਾਡਾ ਦਿਲ, ਜਿੱਦਾਂ ਪੰਪ ਆ, ਇੱਦਾਂ ਦੀਆਂ ਚੀਜ਼ਾਂ ਸਮਝਾਊਗੀ। ਜਿਹੜੇ ਉਹ ਟੈਸਟ ਹੁੰਦੇ ਜਿੱਦਾਂ ਐਂਜੀਓਗ੍ਰਾਮ, ਸਟੈਂਟ, ਇੱਦਾਂ ਦੀਆਂ ਚੀਜ਼ਾਂ ਉਹ ਵੀ ਸਮਝਾਓਗੇ ਕਿ ਖੈਰ ਮੇ ਵੀ ਤੁਹਾਡਾ ਡਾਕਟਰ ਤੁਹਾਡਾ ਚੰਗੀ ਤਰ੍ਹਾਂ ਸੁਣਦਾ ਨਹੀਂ, ਪਰ ਜੇ ਤੁਹਾਨੂੰ ਪਤਾ ਹੁੰਦਾ ਕਿ ਹੁਣ ਤੁਹਾਡਾ ਨਾ ਬਲੱਡ ਪ੍ਰੈਸ਼ਰ ਆਇਆ ਔਰ ਇੱਦਾਂ ਹੋਇਆ ਆ, ਫਿਰ ਤੁਸੀਂ ਉਹਨੂੰ ਕਹਿ ਵੀ ਸਕਦੇ ਆ ਕਿ ਨਹੀਂ ਤੁਹਾਨੂੰ ਆਹ ਜਿਹੜੀ ਦਵਾਈ ਮੈਨੂੰ ਚਾਹੀਦੀ ਹੈ ਔਰ ਮੇਰੀ ਦਵਾਈ ਤੁਸੀਂ ਵਧਾਓ ਔਰ ਘਟਾਓ। ਸੋ ਜਿਹੜੀਆਂ ਦਵਾਈਆਂ ਬਾਰੇ ਦੱਸਦੇ ਆ, ਖਾਣਾ ਕਿਹੜਾ ਖਾਣਾ ਚਾਹੀਦਾ ਆ ਜਦ ਤੁਸੀਂ ਆਪਣੀ ਦਿਲ ਦੀ ਬਿਮਾਰੀ ਔਰ ਸੂਤ ਕਰਨੀ ਔਰ ਆਪਣੀ ਸਿਹਤ ਬਣਾਉਣ ਨੂੰ। ਜਿਹੜੀ ਸੁੱਕੀ ਨੇ ਗੱਲ ਕੀਤੀ ਸੀ ਜਿਹੜੀ ਸਟ੍ਰੈਸ ਦੀ, ਉੱਥੇ ਉਹਨਾਂ ਕੋਲ ਇੱਕ ਆਕਿਊਪੇਸ਼ਨਲ ਥੈਰੇਪਿਸਟ ਆ, ਉਹ ਇੱਕ ਕਿਸਮ ਦਾ ਮੈਡੀਟੇਸ਼ਨ ਕਰਦੀ ਆ, ਪਰ ਜਿੱਦਾਂ ਨਾ ਅਸੀਂ ਪਾਠ ਕਰਦੇ ਹਾਂ ਉਹ ਵੀ ਮੈਡੀਟੇਸ਼ਨ ਹੁੰਦੀ ਆ, ਜਿੱਦਾਂ ਲੰਮੇ ਸਾਹ ਲੈਣ ਨੂੰ ਉਹ ਵੀ ਮੈਡੀਟੇਸ਼ਨ, ਉਹ ਵੀ ਉੱਥੇ ਸਿਖਾਉਂਦੀ ਆ। ਜੇ ਕੋਲੈਸਟਰੋਲ ਬਾਰੇ, ਐਕਸਰਸਾਈਜ਼ ਬਾਰੇ ਦੱਸਦੇ ਆ, ਰਿਸ਼ਤੇ ਤੀਵੀਂ ਆਦਮੀ ਦੇ ਜਿਹੜੇ ਰਿਸ਼ਤੇ ਆ, ਨਾਲੇ ਜਦੋਂ ਹੁਣ ਦਿਲ ਦੀ ਬਿਮਾਰੀ ਹੁੰਦੀ ਆ ਸਿਰਫ ਇੱਕ ਬੰਦੇ ਨੂੰ ਨਹੀਂ ਹੁੰਦੀ, ਪੂਰੀ ਫੈਮਿਲੀ ਨੂੰ, ਪੂਰੀ ਫੈਮਿਲੀ 'ਤੇ ਅਸਰ ਪੈਂਦਾ ਹੁੰਦਾ, ਰਾਈਟ। ਕਿ ਕਾਫੀ ਲੋਕਾਂ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਉਹਨਾਂ ਦੇ ਨਾ ਨਿਆਣੇ ਵੀ ਡਰੇ ਪਏ ਆ, ਉਹਨਾਂ ਦੀ ਸਾਰੀ ਫੈਮਿਲੀ ਡਰੀ ਪਈ ਆ, ਤਾਂ ਇਹ ਸਾਰਿਆਂ ਨੂੰ ਪਤਾ ਹੈ ਕਿ ਇੱਕ ਖਤਰਨਾਕ ਡਿਜ਼ੀਜ਼ ਆ ਅਤੇ ਸਾਡੀ ਕਮਿਊਨਿਟੀ ਦੇ ਵਿੱਚ ਕਾਫੀ ਆ। ਸੋ ਮੈਂ ਦੱਸਿਆ ਕਿ ਇਹਦੇ ਵਿੱਚ ਉੱਥੇ ਨਰਸ ਹੁੰਦੀ ਹੈ, ਫਿਜ਼ੀਓਥੈਰੇਪਿਸਟ। ਸੋ ਇਹਦੇ ਬਾਰੇ ਸੋ ਜਦੋਂ ਤੁਸੀਂ ਉੱਥੇ ਸ਼ਾਮਲ ਹੁੰਦੇ ਆ 2 ਤੋਂ 4 ਵਜੇ ਹੁੰਦੀ ਆ ਮੰਡੇ ਪ੍ਰੋਗਰਾਮ 'ਤੇ, ਤਾਂ ਉਹਨਾਂ ਦਾ ਫੋਨ ਨੰਬਰ ਹੈਗਾ, ਮੈਂ ਬਾਅਦ 'ਚ ਦੇਖ ਲੂੰਗੀ ਜੇ ਮੈਨੂੰ ਲੱਭਦਾ ਉਹਨਾਂ ਦਾ ਫੋਨ ਨੰਬਰ, ਪਰ ਜੇ ਨਹੀਂ ਤੁਸੀਂ ਸਰੇ ਮੈਮੋਰੀਅਲ ਹਸਪੀਟਲ ਨੂੰ ਫੋਨ ਕਰਕੇ ਪੁੱਛ ਸਕਦੇ ਆ ਜਿਹੜਾ ਉਹਨਾਂ ਦਾ ਐਜੂਕੇਸ਼ਨ ਪ੍ਰੋਗਰਾਮ ਪੰਜਾਬੀ ਲੈਂਗੁਏਜ ਵਿੱਚ ਕਿੱਥੇ ਹੁੰਦਾ, ਤਾਂ ਉਹ ਫੋਨ ਨੰਬਰ ਦੇ ਦੋਗੇ। ਤਾਂ ਉਹਨੇ ਆਪਣੀ ਬਿਲਡਿੰਗ ਚੇਂਜ ਕੀਤੀ ਆ, ਹੁਣ ਨਵੀਂ ਬਿਲਡਿੰਗ ਵਿੱਚ ਜਾ ਰਿਹਾ ਆ ਮੇਰਾ ਖਿਆਲ ਇਸ ਹਫ਼ਤੇ। ਸੋ 2 ਤੋਂ 4 ਵਜੇ ਹੁੰਦਾ ਆਮ ਤੌਰ 'ਤੇ, ਮੰਡੇ ਲੱਗਦਾ ਹੁੰਦਾ, ਪਰ ਜੇ ਤੁਸੀਂ 1 ਵਜੇ ਪਹਿਲੀ ਕਲਾਸ ਨੂੰ 1 ਵਜੇ ਜਾਇਆ ਕਰੋ, ਸੋ ਫਿਰ ਉਹ ਤੁਹਾਡੀ ਇਨਫੋਰਮੇਸ਼ਨ ਲੈ ਲੈਂਦੇ ਆ। ਸੋ ਖੈਰ ਜੇ ਮੇਰੀ ਪਹਿਲੀ ਕਲਾਸ ਹੋਵੇ, ਸੋ ਉਹਨੇ ਪੁੱਛਣਾ ਤੁਹਾਡਾ ਦਿਲ ਦੀ ਬਿਮਾਰੀ ਕਦੋਂ ਹੋਈ ਸੀ, ਕੀ ਹੋਇਆ ਸੀ, ਹੁਣ ਕਿਹੜੀਆਂ ਦਵਾਈਆਂ ਨੂੰ ਤੁਹਾਨੂੰ ਲਾਇਆ ਆ, ਸੋ ਉਹ ਸਾਰੀ ਇਨਫੋਰਮੇਸ਼ਨ ਉਹ ਪਹਿਲਾਂ ਲਾ ਲੈਂਦੇ ਆ। ਫਿਰ 2 ਤੋਂ 3 ਵਜੇ ਤੁਸੀਂ ਗੱਲ ਕਰ ਸਕਦੇ ਆ ਫਿਜ਼ੀਓਥੈਰੇਪਿਸਟ ਦੇ ਨਾਲ, ਜਿਹੜੇ ਫਾਰਮਾਸਿਸਟ ਦੇ ਨਾਲ, ਆਕਿਊਪੇਸ਼ਨਲ ਥੈਰੇਪਿਸਟ, ਸਾਰਿਆਂ ਦੇ ਨਾਲ। ਤੁਹਾਨੂੰ ਵੇਲ ਮਿਲਦਾ ਹੁੰਦਾ ਮੇਬੀ 5-10 ਮਿੰਟ, ਪਰ ਉਹਨਾਂ ਨਾਲ ਤੁਸੀਂ ਇੱਕ ਅਲੱਗ ਹੋ ਕੇ ਤੁਸੀਂ ਗੱਲ ਕਰ ਸਕਦੇ ਆ। ਫਿਰ 3 ਤੋਂ 4 ਵਜੇ ਉਹ ਕਲਾਸ ਲਾਉਂਦੇ ਹੁੰਦੇ ਆ। ਸੋ ਇਹ ਕਾਫੀ ਫਾਇਦੇ ਵਾਲੀਆਂ ਚੀਜ਼ਾਂ ਹੁੰਦੀਆਂ। ਸੋ ਇਹ ਦੋਨੋਂ ਅੰਕਲ ਜੀ ਨੇ ਦੱਸਿਆ ਕਿ ਫਾਇਦਾ ਸੀ ਇਹਨਾਂ ਦੇ। ਸੋ ਜਦੋਂ ਇਹਨੇ ਨਾ ਹੁਣ ਪ੍ਰੋਗਰਾਮ ਤੋਂ ਜਦੋਂ ਤੁਸੀਂ ਪ੍ਰੋਗਰਾਮ ਦੇ ਵਿੱਚ ਜਾਂਦੇ ਹੁੰਦੇ ਆ, ਉਹ ਤੁਹਾਨੂੰ ਪੁੱਛਦੇ ਹੁੰਦੇ ਤਾਂ ਕਿੰਨਾ ਪਤਾ ਹੁੰਦਾ ਦਿਲ ਦੀ ਬਿਮਾਰੀ ਬਾਰੇ। ਸੋ ਬਾਅਦ 'ਚ ਜਦੋਂ ਤੁਸੀਂ ਪ੍ਰੋਗਰਾਮ ਫਿਨਿਸ਼ ਕਰਦੇ ਜਿਹੜੇ 8 ਹਫ਼ਤੇ, ਫਿਰ ਵੀ ਉਹ ਤੁਹਾਨੂੰ ਪੁੱਛਦੇ ਹੁੰਦੇ ਤੁਸੀਂ ਕਿੰਨਾ ਸਿੱਖਿਆ, ਕੀ ਤੁਹਾਨੂੰ ਕੀ ਚੰਗਾ ਲੱਗਾ। ਸੋ ਇੱਕ ਚੀਜ਼ ਉਹਨਾਂ ਨੂੰ ਪਤਾ ਲੱਗਿਆ ਕਿ ਜਦੋਂ ਨਾ ਮਰੀਜ਼ ਹਸਪਤਾਲ ਤੋਂ ਉਹ ਛੁੱਟੀ ਦੇ ਦਿੰਦੇ ਆ, ਉਹਨੂੰ ਇੰਨਾ ਨਹੀਂ ਪਤਾ ਹੁੰਦਾ ਆਪਣੀ ਦਿਲ ਦੀ ਬਿਮਾਰੀ ਬਾਰੇ, ਪਰ ਜਦੋਂ 8 ਹਫ਼ਤਿਆਂ ਦੀਆਂ ਕਲਾਸਾਂ ਲੈ ਲੈਂਦੇ ਆ ਫਿਰ ਕਾਫੀ ਉਹਨਾਂ ਨੂੰ ਪਤਾ ਲੱਗਦਾ। ਤਾਂ ਜੇ ਤੁਸੀਂ ਆਪਣੀ ਸੋ ਅਸੀਂ ਵੀ ਕਰਦੇ ਹਾਂ ਕਿ ਜੇ ਅਸੀਂ ਮੰਮੀ ਦੇ ਨਾਲ ਜਾਓ, ਅਸੀਂ ਡਾਕਟਰ ਦੇ ਵਿੱਚ, ਉਹਨੂੰ ਆਮ ਤੌਰ 'ਤੇ ਸਮਝ ਆਉਂਦੀ ਹੁੰਦੀ ਹੈ ਸਾਡਾ ਡਾਕਟਰ ਵੀ ਚਾਈਨਾ ਤੋਂ ਆਇਆ ਆ, ਪਰ ਉਹ ਪੰਜਾਬੀ ਬੋਲਦਾ, ਸੋ ਉਹ ਠੀਕ ਹੈ ਉਹ ਬੋਲਣ ਦੇ ਨਾਲ। ਪਰ ਜੇ ਅਸੀਂ ਖਿਆਲ ਮੇ ਵੀ ਸਪੈਸ਼ਲਿਸਟ ਨਾਲ ਉਹਨਾਂ ਜਾਓ, ਡਾਕਟਰ ਨੇ ਆ ਕੇ ਆਉਣਾ, ਪਰ ਅਸੀਂ ਥੋੜ੍ਹਾ ਜਿਹਾ ਜਦੋਂ ਅਸੀਂ ਟਰਾਂਸਲੇਟ ਕਰਦੇ ਹਾਂ ਅਸੀਂ ਥੋੜ੍ਹਾ ਜਿਹਾ ਬਦਲ ਦਿੰਦੇ ਹਾਂ। ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਉਹੀ ਦੱਸਣ ਨੂੰ, ਪਰ ਕੋਈ ਵਾਰੀ ਨਾ ਟਾਈਮ ਨਹੀਂ ਇੰਨਾ ਹੁੰਦਾ ਡਾਕਟਰ ਦੇ ਅਪਾਇੰਟਮੈਂਟ ਵਿੱਚ, ਸੋ ਅਸੀਂ ਇੱਕਦਮ ਛੇਤੀ ਕੋਸ਼ਿਸ਼ ਕਰਦੇ ਹੁੰਦੇ ਦੱਸਣ ਨੂੰ। ਸੋ ਆ ਵੀ ਉਹਨਾਂ ਨੂੰ ਪਤਾ ਲੱਗਦਾ ਕਿ ਜਦੋਂ ਫੈਮਿਲੀ ਦੇ ਤੁਸੀਂ ਆਪਣੇ ਫੈਮਿਲੀ ਮੈਂਬਰ ਨੂੰ ਨਾਲ ਲੈ ਕੇ ਜਾਂਦੇ ਹੁੰਦੇ ਆ, ਪੂਰੀ ਗੱਲ ਨਹੀਂ ਹੁੰਦੀ ਉੱਥੇ ਜਿਹੜੀ ਟਰਾਂਸਲੇਟ। ਜਦੋਂ ਤੁਸੀਂ ਪੰਜਾਬੀ ਦੇ ਵਿੱਚ ਸਾਰਾ ਸਿੱਖਦੇ ਆ, ਤੁਹਾਨੂੰ ਪੂਰੀ ਗੱਲ ਤੁਸੀਂ ਸੁਣਦੇ ਆ, ਰਾਈਟ। ਤੁਹਾਨੂੰ ਕੋਈ ਟਰਾਂਸਲੇਸ਼ਨ ਦੀ ਲੋੜ ਨਹੀਂ, ਤੁਹਾਨੂੰ ਕੋਈ ਚੀਜ਼ ਤੁਹਾਨੂੰ ਮਿਸਿੰਗ ਨਹੀਂ ਹੁੰਦੀ, ਤੁਹਾਨੂੰ ਸਾਰੀ ਤੁਹਾਨੂੰ ਮਿਲਦੀ ਆ। ਤਾਂ ਜਿਹੜੀ ਸਟ੍ਰੈਸ ਆ ਉਹ ਵੀ ਉਹਨਾਂ ਨੂੰ ਪਤਾ ਲੱਗ ਗਿਆ ਕਿ
ਜਦੋਂ ਬਾਅਦ 'ਚ ਦਿਲ ਦੀ ਬਿਮਾਰੀ ਤੋਂ ਜਦੋਂ ਤੁਸੀਂ ਆਪਣਾ ਸਿਹਤ ਬਣਾਉਂਦੇ ਆ ਫਿਰ ਵੀ ਸਟ੍ਰੈਸ ਕਾਫੀ ਹੁੰਦੀ ਆ ਸੋ ਉਹ ਵੀ ਤੁਸੀਂ ਸਟ੍ਰੈਸ ਆਪਣੀ ਦੇਖਣੀ ਪੈਂਦੀ ਆ ਤੇ ਜਿਹੜੇ ਉੱਥੇ ਸਰੀ ਮੈਮੋਰੀਅਲ ਹਸਪੀਟਲ ਜਿਹੜੇ ਜਾਂਦੇ ਆ ਉਹਨਾਂ ਨੂੰ ਜਿਹੜੀ ਪੰਜਾਬੀ ਲੈਂਗੁਏਜ ਦੇ ਜਿਹੜਾ ਪ੍ਰੋਗਰਾਮ ਬਹੁਤ ਵਧੀਆ ਲੱਗਦਾ ਆ ਕਿ ਉਹ ਕਹਿੰਦੇ ਕਿ ਸਾਰੇ ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ ਤੇ ਇੱਕ ਹੀ ਚੀਜ਼ ਉਹਨਾਂ ਕੋਲ ਹੈ ਨਹੀਂ ਹਾਲੇ ਸੋ ਆਹ ਜਿਹੜਾ ਪ੍ਰੋਗਰਾਮ ਹੈ ਇਹ ਸਿਰਫ ਐਜੂਕੇਸ਼ਨ ਹੁੰਦਾ ਸੋ ਇਹ ਗੱਲਾਂ ਬਾਤਾਂ ਕਰਦੇ ਆ ਤੁਹਾਨੂੰ ਜਿਹੜਾ ਐਕਸਰਸਾਈਜ਼ ਵਾਲਾ ਇੱਕ ਹੋਰ ਪ੍ਰੋਗਰਾਮ ਹੁੰਦਾ ਸੋ ਉਹ ਤੁਹਾਨੂੰ ਮਸ਼ੀਨਾਂ ਲਾ ਕੇ ਐਕਸਰਸਾਈਜ਼ ਕਰਾਉਂਦੇ ਆ ਫਿਰ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਤੁਹਾਡਾ ਦਿਲ ਕਿੱਦਾਂ ਕੰਮ ਕਰਦਾ ਕਿ ਤੁਸੀਂ ਜ਼ਿਆਦਾ ਜ਼ੋਰ ਨਹੀਂ ਪਾਉਣੇ ਪਰ ਉਹ ਜਿਹੜੀਆਂ ਕਲਾਸਾਂ ਹਾਲੇ ਪੰਜਾਬੀ ਦੇ ਵਿੱਚ ਹੈ ਨਹੀਂ ਪਰ ਉਹ ਕੋਸ਼ਿਸ਼ ਕਰਦੇ ਹੁੰਦੇ ਆ ਕਿ ਜੇ ਉਹਨਾਂ ਨੂੰ ਪਤਾ ਹੁੰਦਾ ਕਿ ਆਹ ਜਿਹੜੇ ਪੰਜਾਬੀ ਲੋਕ ਆ 5 ਕਿਆ ਇਹਨਾਂ ਨੂੰ ਇੱਕ ਕਲਾਸ ਦੇ ਵਿੱਚ ਇਕੱਠੇ ਪਾਉਂਦੇ ਹੁੰਦੇ ਆ ਸੋ ਜੇ ਇੱਕ ਨੂੰ ਥੋੜ੍ਹੀ ਜਿਹੀ ਇੰਗਲਿਸ਼ ਜ਼ਿਆਦਾ ਆਉਂਦੀ ਹੈ ਫਿਰ ਉਹ ਟ੍ਰਾਂਸਲੇਟ ਥੋੜ੍ਹੀ ਜਿਹੀ ਕਰ ਸਕਦੇ ਆ ਉਹ ਜਿਹੜੀਆਂ ਕਲਾਸਾਂ ਤੁਹਾਨੂੰ ਪੇ ਕਰਨੀਆਂ ਪੈਂਦੀਆਂ ਪਰ ਉਹ ਵੀ ਕਾਫੀ ਫਾਇਦੇ ਵਾਲੀਆਂ ਹੁੰਦੀਆਂ ਉਹ ਤੁਹਾਨੂੰ ਹਸਪੀਟਲ ਦੇ ਵਿੱਚ ਨਾ ਤੁਸੀਂ ਫੋਨ ਕਰਕੇ ਪੁੱਛ ਲਓ ਪਰ ਤੁਹਾਡੇ ਜਿਹੜੇ ਡਾਕਟਰ ਆ ਉਹਨੂੰ ਰੈਕਮੈਂਡ ਕਰਨੀ ਪੈਂਦੀ ਆ ਸੋ ਪਰ on Wednesdays ਅੰਕਲ ਜੀ ਓਕੇ ਹਾਂਜੀ Wednesdays ਪਰ ਉਹ ਫਿਰ ਡਾਕਟਰ ਰਾਹੀਂ ਤੁਹਾਨੂੰ ਪਰ ਤੁਸੀਂ ਫੋਨ ਕਰ ਸਕਦੇ ਆ ਤੁਸੀਂ ਉਹਨਾਂ ਨੂੰ ਕਹਿ ਦਿਓ ਕਿ ਤੁਹਾਡੇ ਜਿਹੜਾ ਡਾਕਟਰ ਆ ਉਹਨੂੰ ਰੈਫਰਲ ਫਾਰਮ ਉਹ ਭੇਜ ਸਕਦੇ ਆ ਤਾਂ ਡਾਕਟਰ ਤੁਹਾਡਾ ਫਿਲ ਕਰਕੇ ਉਹਨੂੰ ਵਾਪਸ ਉਹਨਾਂ ਨੂੰ ਭੇਜ ਸਕਦਾ ਬਸ ਹੁਣ ਆਹੀ ਮੈਂ ਕਹਿਣਾ ਮੇਰੇ ਕੋਲ ਉਹਨਾਂ ਦਾ ਨੰਬਰ ਨਹੀਂ No, it's a Surrey Memorial Hospital. I can probably. ਨਹੀਂ ਇਹਦੇ ਚ ਨਹੀਂ ਸੋ ਮੈਂ ਲੱਭ ਸਕਦੀ ਹਾਂ ਇੰਟਰਨੈਟ ਤੇ ਮੇਰੇ ਕੋਲ ਹੈਗਾ ਇੱਥੇ ਸੋ ਜੇ ਕੋਈ ਹੋਰ ਸਵਾਲ ਹੈਗਾ ਜਦ ਤੱਕ ਮੈਂ ਲੱਭਦੀ ਹਾਂ ਤੁਸੀਂ ਮੈਨੂੰ ਪੁੱਛ ਸਕਦੇ ਹਾਂ ਔਰ ਸੁਕੀ ਨੂੰ ਔਰ ਜੌਨ ਨੂੰ ਜੇ ਤੁਹਾਡੇ ਕੋਲ ਕੋਈ ਹੋਰ ਸਵਾਲ ਹੈ ਹਾਂਜੀ ਟਾਈਮ ਥੋੜਾ ਹੋਣਾ ਪ੍ਰੋਗਰਾਮ ਤੋਂ ਬਾਅਦ Okay, मैं हाले ਲੱਭਦੀ ਹਾਂ ਥੋੜਾ ਜਿਹਾ ਚੱਲ ਲੱਗਣਾ ਇੱਥੇ ਛੋਟਾ ਜਿਹਾ ਆਇਆ ਕੰਪਿਊਟਰ ਪੰਜਾਬੀ cardiac rehab program Let's see. Oh, here it is. Just only watch them. Only 2 hours. 2 hours every week. ਮੈਨੂੰ ਕਾਫੀ ਓਕੇ ਪੁੱਛ ਕੇ ਪਤਾ ਕਰ ਲੈਂਦੇ ਹਾਂ ਅੰਕ ਜੀ ਤੁਹਾਨੂੰ ਚੇਤਾ ਹੈ ਨੰਬਰ ਕੀ ਸੀ ਓਕੇ ਉਹਨੇ ਬਿਲਡਿੰਗ ਚੇਂਜ ਕਰ ਲਈ ਨਾ ਉਹਨਾਂ ਦਾ ਸਰੀ ਮੈਮੋਰੀਅਲ ਹਸਪੀਟਲ ਦਾ ਉਹਨਾਂ ਦਾ ਆਪਣਾ ਪ੍ਰੋਗਰਾਮ ਹੈ ਇਹ ਜਿਹੜੀ ਤਸਵੀਰ ਹੈ ਇੱਥੇ ਐਕਸਰਸਾਈਜ਼ ਕਰ ਰਹੇ ਹਾਂਜੀ ਪੈਦਲ ਚੱਲ ਰਹੇ ਹਾਂਜੀ ਗੋਡੇ 'ਚ ਅਗਰ ਦਰਦ ਹੋਵੇ ਜਾਂ ਗਿੱਟੇ 'ਚ ਜਾਂ ਗੋਡੇ 'ਚ ਤਾਂ ਇਹ ਨਹੀਂ ਜਾਂਦਾ ਸੋ ਜੇ ਤੁਸੀਂ ਨਾ ਆਪਣੇ ਡਾਕਟਰ ਨੂੰ ਪੁੱਛੋ ਤਾਂ ਜਿੱਦਾਂ ਇਹਦਾ ਪ੍ਰੋਗਰਾਮ ਦੇ ਵਿੱਚ ਜਿਹੜਾ ਇੱਥੇ ਆ ਜੇ ਤੁਸੀਂ ਇੱਥੇ ਸ਼ਾਮਲ ਹੋ ਉੱਥੇ ਫਿਜ਼ੀਓਥੈਰੇਪਿਸਟ ਹੈ ਉਹ ਫਿਜ਼ੀਓਥੈਰੇਪਿਸਟ ਸਿਰਫ ਐਕਸਰਸਾਈਜ਼ ਬਾਰੇ ਗੱਲਬਾਤ ਕਰਦੇ ਆ ਤਾਂ ਉਹ ਤੁਹਾਨੂੰ ਦੱਸ ਸਕਦੇ ਹਾਂਜੀ ਤੇ ਕਿੰਨੀ ਤੁਸੀਂ ਕਰ ਸਕਦੇ ਆ ਸੋ ਇਹ ਜਿਹੜੇ ਬਜ਼ੁਰਗ ਆ ਜਿਹੜਾ ਇਹ ਫੌਜਾ ਸਿੰਘ ਆ ਇਹਨੇ ਮੇਰੇ ਖਿਆਲ ਇੰਗਲੈਂਡ ਹੈ ਹਾਂਜੀ ਆਲਮੋਸਟ 17 ਸਾਲਾਂ ਤੋਂ ਉਹਨੇ ਸਟਾਰਟ ਕੀਤਾ ਦੌੜਨ ਦਾ ਹਾਂਜੀ ਹਾਲੇ ਵੀ ਦੌੜੀ ਜਾਂਦਾ ਤੁਸੀਂ ਵੀ ਦੌੜਦੇ ਅੰਕਲ ਜੀ ਤੁਸੀਂ ਵੀ ਦੌੜਦੇ ਮੈਂ ਦੌੜਦਾ ਮੈਂ ਕਬੱਡੀ ਵੀ ਖੇਡਦਾ ਗੁੱਡ ਪਰ ਇਹ ਜ਼ਰੂਰੀ ਹੈ ਕਿ ਨਾ ਸਾਡੇ ਨਾ ਕਮਿਊਨਿਟੀ ਵਿੱਚ ਨਾ ਲੋਕੀ ਹੋਣ ਰਾਈਟ ਤੇ ਇਹਨੇ ਆ ਵੀ ਕੀਤਾ ਕਿ ਜਦੋਂ 9/11 ਹੋਇਆ ਸੀ ਰਾਈਟ ਤੇ ਬਾਅਦ 'ਚ ਨਾ ਸਿੱਖਾਂ ਨੂੰ ਕਾਫੀ ਨਾ ਉਹਨਾਂ ਦੀਆਂ ਵੀ ਮੌਤਾਂ ਹੋਈਆਂ ਸੀ ਰਾਈਟ ਕਰਕੇ ਉਹ ਸੋਚਦੇ ਸੀ ਕਿ ਉਸਾਮਾ ਬਿਨ ਲਾਡਨ ਸੱਚੀ ਸਿੱਖ ਹੈ ਰਾਈਟ
ਸੋ ਇਹ ਜਾ ਕੇ ਦੌੜ ਕੇ ਆਇਆ ਸੀ ਉਹ ਨਿਊਯਾਰਕ ਦੇ ਵਿੱਚ ਜਿਹੜਾ ਉਹਨਾਂ ਦੀ ਮੈਰਾਥਨ ਦੇ ਵਿੱਚ ਸੀ ਸੋ ਫਿਰ ਵੀ ਉਹਦੇ ਟਮਾਟੇ ਉਹਨੇ ਸਿੱਟੇ ਐਂਡ ਸਟਫ ਪਰ ਫਿਰ ਵੀ ਇਹ ਕਾਫੀ ਚੰਗੀ ਚੀਜ਼ ਕਰਦਾ ਹੈ ਰਾਈਟ ਸੋ ਸਾਨੂੰ ਹੈਗਾ ਹੈ ਕਿ ਇਹ ਹੈਗਾ ਹੈ ਇੱਕ ਬੰਦਾ ਕਿ ਜੇ ਇਹ ਕਰ ਸਕਦਾ ਹੈ ਇਸ ਉਮਰ ਦੇ ਵਿੱਚ ਫਿਰ ਜਦੋਂ ਮੈਂ ਵੀ ਕਰ ਸਕਦੀ ਹਾਂ ਸਾਰੇ ਕਰ ਸਕਦੇ ਹਾਂ ਰਾਈਟ She doesn't have that number. Okay. This is their main karaoke number. Oh, that's perfect. So, je tusi 604 588 Hanji 588 3303 3303 ਹਾਂਜੀ ਉੱਥੇ ਫੋਨ ਕਰੋ ਤਾਂ ਉਹਨਾਂ ਨੂੰ ਦੱਸਿਓ ਕਿ ਤੁਸੀਂ ਪੰਜਾਬੀ ਪ੍ਰੋਗਰਾਮ ਬਾਰੇ ਤੁਸੀਂ ਪਤਾ ਕਰਨਾ ਆ ਤੇ ਜੇ ਤੁਸੀਂ ਪੰਜਾਬੀ ਬੋਲਣੀ ਮੰਗਦੇ ਆ ਤੁਸੀਂ ਉਹਨਾਂ ਨੂੰ ਦੱਸਿਓ ਕਿ ਤੁਸੀਂ ਪੰਜਾਬੀ ਬੋਲਣੀ ਮੰਗਦੇ ਤੇ ਜਿਹੜੀ ਉਹ ਨਰਸ ਪ੍ਰੈਕਟੀਸ਼ਨਰ ਆ ਉਹਦਾ ਨਾਂ ਕੁਲਵਿੰਦਰ ਆ ਉਹਨੇ ਤੁਹਾਨੂੰ ਵਾਪਸ ਫੋਨ ਕਰ ਦੂਗੀ हॉस्पिटल का नंबर कैसे है एक cardiac rehab ਦਾ Hi, Bindy. I have another question from the internet. The question is involving women, and the question is, how can wives and mothers be better involved in learning and disseminating this information to men in their families? And are there any workshops or classes offered to them? Is the person in Vancouver or in Surrey or? Just gives a letter K. Might be Ksenia again. Okay. So Surrey Memorial Hospital, that program, that 8-week program, they encourage family members to come. So if you have, if you want to go, you should definitely go. And even if you don't have a heart disease or your family member doesn't have it yet, they will let you come in. So there's an auntie in the front that asked about this, and she can go attend even though she is maybe thinking that she might have a problem, but not quite. So hope that answers the question. And it's at Surrey Memorial Hospital again, and it was 588-3303. Okay. Okay. कोई और सवाल तो नहीं है क्या? Okay. Thank you. Sorry. We would like to thank Dr. Oliffe, Suki and Bindy for providing us valuable information. ਮੈਨੂੰ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਕੁਛ ਨਾ ਕੁਛ ਜ਼ਰੂਰ ਨਵੀਂ ਜਾਣਕਾਰੀ ਮਿਲੀ ਹੋਊਗੀ ਤੇ ਤੁਸੀਂ ਇਹਦਾ ਫਾਇਦਾ ਉਠਾਓਗੇ. So here is some token from the library, and this is from Alan. Thank you. Thank you. Here's for that side of the over. Available as it's